ਜਪਜੀ ਸਾਹਿਬ ਦੀਆਂ ਇਹਨਾਂ 3 ਪੌੜੀਆਂ ਦੇ ਡੂੰਘੇ ਭੇਦ ਸਿਰਫ 1% ਨੂੰ ਹੀ ਪਤਾ ਹੋਣਗੇ, ਜੋ ਤੁਸੀਂ ਅੱਜ ਦੀ ਇਸ ਕਥਾ ਦੇ ਵਿੱਚ ਸਰਵਣ ਕਰੋਗੇ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ 25ਵੀਂ ਪੌੜੀ, 26ਵੀਂ ਪੌੜੀ ਤੇ 27ਵੀਂ ਪੌੜੀ ਦੇ ਵਿੱਚ ਬੜੇ ਕਮਾਲ ਦੇ ਬਚਨ ਕੀਤੇ ਹਨ। ਜਿਹੜੀ 27ਵੀਂ ਪੌੜੀ ਹੈ ਉਹ ਬਾਕੀਆਂ ਪੌੜੀਆਂ ਦੇ ਨਾਲੋਂ ਕਿਉਂ ਖਾਸ ਹੈ, ਤੇ ਉਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਾਹਿਗੁਰੂ ਦੇ ਘਰ ਦਾ, ਉਹਦੇ ਦਰ ਦਾ ਵਰਣਨ ਕਿਵੇਂ ਦਾ ਕੀਤਾ ਹੈ ਕਿ ਉਹਦਾ ਘਰ ਕਿਸ ਤਰ੍ਹਾਂ ਦਾ ਹੈ, ਉਹਦਾ ਦਰ ਕਿਸ ਤਰ੍ਹਾਂ ਦਾ ਹੈ। ਸੋ ਅੱਜ ਦੀ ਇਸ ਕਥਾ ਦੇ ਨਾਲ ਐਂਡ ਤੱਕ ਜੁੜੇ ਰਹੋ, ਬੇਚੈਨ ਮਨ ਵੀ ਸ਼ਾਂਤ ਹੋ ਜਾਏਗਾ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜਪਜੀ ਸਾਹਿਬ ਦੀ ਇਹ ਵਿਆਖਿਆ ਸਰਵਣ ਕਰਕੇ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ 25ਵੀਂ ਪੌੜੀ ਦੇ ਵਿੱਚ ਬੜੇ ਕਮਾਲ ਦੇ ਬਚਨ ਕਰ ਰਹੇ ਹਨ। ਸੋ ਆਓ ਬੜੇ ਪਿਆਰ ਸਤਿਕਾਰ ਦੇ ਨਾਲ ਜਪਜੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ। ਸੋ ਆਪੋ ਆਪਣੀ ਸੁਰਤ ਜਿਹੜੀ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਟਿਕਾਓ ਤੇ ਜਪਜੀ ਸਾਹਿਬ ਦੀ ਇਸ ਬਾਣੀ ਦੀ ਵਿਚਾਰ ਨੂੰ, ਵਿਆਖਿਆ ਨੂੰ ਬੜਾ ਇਕਾਗਰ ਹੋ ਕੇ ਸੁਰਤ ਟਿਕਾ ਕੇ ਸਰਵਣ ਕਰਨ ਦਾ ਯਤਨ ਕਰੋ ਜੀ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਇਹ 25ਵੀਂ ਪੌੜੀ ਹੈ ਜਪਜੀ ਸਾਹਿਬ ਦੀ। ਇਹਨਾਂ ਪੰਕਤੀਆਂ ਦੇ ਨਾਲ ਗੁਰੂ ਨਾਨਕ ਦੇਵ ਸਾਹਿਬ ਜੀ ਇਸ ਪੌੜੀ ਦੀ ਆਰੰਭਤਾ ਕਰਦੇ ਹਨ। ਬਹੁਤਾ ਕਰਮ, ਕਰਮ ਫਾਰਸੀ ਦਾ ਸ਼ਬਦ ਹੈ, ਕਰਮ ਦਾ ਭਾਵ ਹੈ ਬਖਸ਼ਿਸ਼, ਤੇ ਬਹੁਤ ਵਾਰੀ ਕਰਮ ਲਫ਼ਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੀ ਆਇਆ ਹੈ, ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਵੀ ਆਇਆ ਹੈ। ਸਤਿਗੁਰੂ ਜੀ ਕਹਿੰਦੇ ਹਨ ਬਹੁਤਾ ਕਰਮ, ਉਸ ਵਾਹਿਗੁਰੂ ਦੀ ਬਖਸ਼ਿਸ਼ ਬੜੀ ਵੱਡੀ ਹੈ, ਬੜੀ ਵੱਡੀ ਹੈ, ਲਿਖਿਆ ਨਾ ਜਾਏ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਉਹ ਵਾਹਿਗੁਰੂ ਏਡਾ ਵੱਡਾ ਦਤਾਰ ਹੈ ਜਿਹੜਾ ਤਿਲ ਜਿੰਨਾ ਵੀ ਲਾਲਚ ਨਹੀਂ ਕਰਦਾ। ਜੋ ਕੁਝ ਹੈ ਉਹਦੇ ਕੋਲ ਉਹ ਵੰਡ ਦਿੰਦਾ ਹੈ, ਗਰੀਬਾਂ ਨੂੰ ਦੇ ਦਿੰਦਾ ਹੈ। ਕਿਸੇ ਵੀ ਚੀਜ਼ ਨੂੰ ਆਪਣੇ ਕੋਲ ਰੱਖਣ ਦਾ ਲਾਲਚ ਨਹੀਂ ਕਰਦਾ। ਉਹ ਏਡਾ ਕਮਾਲ ਦਾ ਦਾਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕ ਹੋਰ ਵੀ ਬਚਨ ਹੈ, ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬੈਠਾਵੈ, ਏਤੇ ਗੁਣ ਏਤਿਆਂ ਚੰਗਿਆਈਆਂ, ਦੇ ਨਾ ਪਛੋਤਾਵੈ। ਸਤਿਗੁਰੂ ਕਹਿੰਦੇ ਨੇ ਵੀ ਜੇ ਕੋਈ ਬੰਦਾ ਕਿਸੇ ਤੇ ਇੱਕ ਅਹਿਸਾਨ ਕਰ ਲਵੇ, ਕੋਈ ਇੱਕ ਚੀਜ਼ ਕਿਸੇ ਦੂਜੇ ਲੋੜਵੰਦ ਬੰਦੇ ਨੂੰ ਕੋਈ ਬੰਦਾ ਦੇ ਦੇਵੇ, ਸਤਿਗੁਰੂ ਦੀ ਬਾਣੀ ਕਹਿੰਦੀ ਹੈ ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬੈਠਾਵੈ। ਉਹ ਕਦੇ ਨਹੀਂ ਭੁੱਲਦਾ, ਲੋਕਾਂ ਨੂੰ ਵੀ ਦੱਸਦਾ ਵੀ ਮੈਂ ਫਲਾਣੇ ਤੇ ਇਹ ਅਹਿਸਾਨ ਕੀਤਾ, ਜਾਂ ਜਿਹਦੇ ਤੇ ਅਹਿਸਾਨ ਕਰਦਾ ਉਹਨੂੰ ਵੀ ਕਹਿੰਦਾ ਵੀ ਮੇਰਾ ਅਹਿਸਾਨ ਕਦੇ ਨਾ ਭੁੱਲੀ, ਸਦਾ ਯਾਦ ਰੱਖੀ। ਸਤਿਗੁਰੂ ਕਹਿੰਦੇ ਐ ਇੱਕ ਪਾਸੇ ਬੰਦਾ ਇੱਕ ਕਿਸੇ ਤੇ ਅਹਿਸਾਨ ਕਰਦੇ ਤੇ ਸਾਰੀ ਜ਼ਿੰਦਗੀ ਜਤਾਉਂਦਾ ਰਹਿੰਦਾ, ਦੁਨੀਆ ਨੂੰ ਦੱਸਦਾ ਰਹਿੰਦਾ, ਹੰਕਾਰ ਕਰਦਾ ਰਹਿੰਦਾ ਹੈ, ਪਰ ਉਹ ਵਾਹਿਗੁਰੂ ਏਡਾ ਵੱਡਾ ਦਾਤਾ ਹੈ, ਏਤੇ ਗੁਣ ਏਤੀਆਂ ਚੰਗਿਆਈਆਂ, ਦੇ ਨਾ ਪਛੋਤਾਵੈ। ਉਹ ਪਤਾ ਨਹੀਂ ਕਿੰਨੇ ਕੁ ਗੁਣਾਂ ਦਾ ਮਾਲਕ ਹੈ, ਕਿੰਨੀਆਂ ਕੁ ਦਾਤਾਂ ਰੋਜ਼ ਵੰਡ ਦਿੰਦਾ, ਕਿੰਨੀਆਂ ਕੁ ਬਖਸ਼ਿਸ਼ਾਂ ਰੋਜ਼ ਕਰ ਦਿੰਦਾ ਹੈ। ਨਾ ਕਦੇ ਦੇ ਕੇ ਪਛਤਾਉਂਦਾ ਹੈ, ਨਾ ਕਦੇ ਦੇ ਕੇ ਦਾਵਾ ਕਰਦਾ ਹੈ, ਨਾ ਕਦੇ ਦੇ ਕੇ ਵਿਖਾਵਾ ਕਰਦਾ ਹੈ, ਨਾ ਕਿਸੇ ਦੂਜੇ ਨਾਲ ਜ਼ਿਕਰ ਕਰਦਾ ਹੈ। ਇਸ ਕਰਕੇ ਵਾਹਿਗੁਰੂ ਜਿੱਡਾ ਦਾਤਾ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦਾ। ਹੁਣ ਅਸੀਂ ਆਪਣੇ ਜੀਵਨ ਵੱਲ ਹੀ ਵੇਖ ਲਈਏ ਵੀ ਅਸੀਂ ਗੁਰੂ ਘਰਾਂ 'ਚ ਜਾ ਕੇ ਰੋਜ਼ ਅਰਦਾਸਾਂ ਕਰਕੇ ਮੰਗਦੇ ਵੀ ਹਾਂ ਵੀ ਵਾਹਿਗੁਰੂ ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ, ਮੈਨੂੰ ਪੁੱਤਰ ਦੇ ਦਿਓ, ਮੈਨੂੰ ਧੀ ਦੇ ਦਿਓ, ਮੈਨੂੰ ਧਨ ਦੇ ਦਿਓ, ਮੈਨੂੰ ਜ਼ਮੀਨ ਦੇ ਦਿਓ। ਕਿੱਡੀਆਂ ਵੱਡੀਆਂ ਵੱਡੀਆਂ ਲਿਸਟਾਂ ਲੈ ਕੇ ਅਸੀਂ ਗੁਰੂ ਘਰਾਂ 'ਚ ਜਾਂਦੇ ਹਾਂ। ਔਰ ਜੇ ਕਿਤੇ ਸੇਵਾ ਕਰਨ ਦੀ ਗੱਲ ਆ ਜੇ, ਥੋੜ੍ਹਾ ਬਹੁਤਾ ਧਨ ਅਸੀਂ ਗੁਰੂ ਘਰ 'ਚ ਦੇ ਦਈਏ, ਕੋਈ ਪੱਖਾ ਚੜ੍ਹਾ ਦਈਏ, ਕੂਲਰ ਚੜ੍ਹਾ ਦਈਏ, ਏਸੀ ਚੜ੍ਹਾ ਦਈਏ, ਕੋਈ ਥੋੜ੍ਹਾ ਬਹੁਤਾ ਹੋਰ ਧਨ ਦੇ ਦਈਏ, ਸੇਵਾ ਕਰ ਦਈਏ, ਤੇ ਅਸੀਂ ਕਹਿੰਦੇ ਹਾਂ ਵੀ ਸਾਡਾ ਜ਼ਿਕਰ ਜਿਹੜਾ ਉਹ ਸੰਗਤ ਵਿੱਚ ਹੋਣਾ ਚਾਹੀਦਾ, ਸਾਡਾ ਨਾਂ ਬਕਾਇਦਾ ਬੋਲਿਆ ਜਾਣਾ ਚਾਹੀਦਾ। ਬਹੁਤ ਸਾਰੇ ਗੁਰਮੁਖ ਪਿਆਰੇ ਨਾਰਾਜ਼ ਹੋ ਜਾਂਦੇ ਆ
ਜੇ ਉਹਨਾਂ ਦਾ ਨਾਮ ਨਾ ਬੋਲਿਆ ਜਾਏ ਸਟੇਜ ਤੋਂ, ਜਾਂ ਮੰਨ ਲਓ ਨਾ ਦੱਸਿਆ ਜਾਏ ਗੁਰੂ ਘਰ 'ਚ ਵੀ ਫਲਾਣੇ ਸਿੰਘ ਨੇ ਇੰਨੀ ਸੇਵਾ ਕੀਤੀ ਹੈ, ਇੰਨਾ ਧਨ ਦਿੱਤਾ ਹੈ, ਅਸੀਂ ਤੇ ਛੋਟੀਆਂ ਛੋਟੀਆਂ ਚੀਜ਼ਾਂ ਦੇ ਕੇ ਹੰਕਾਰ ਕਰਦੇ ਹਾਂ, ਵਿਖਾਵਾ ਕਰਦੇ ਹਾਂ। ਪਰ ਪਿਆਰਿਓ, ਕਦੇ ਗੱਲ ਅਸੀਂ ਸੋਚੀ ਬਈ ਉਸੇ ਦਰ ਤੋਂ ਅਸੀਂ ਲੱਖਾਂ ਕਰੋੜਾਂ ਮੰਗਦੇ ਹਾਂ, ਤੇ ਜੇ ਉਸੇ ਦਰ ਤੇ ਮਿਲੇ ਹੋਏ ਲੱਖਾਂ ਕਰੋੜਾਂ ਚੋਂ ਕੋਈ 500,000 ਰੁਪਇਆ ਚੜਾਤਾ, ਤੇ ਫਿਰ ਕਹਿੰਦੇ ਆ ਵੀ ਉਹਦਾ ਸਭ ਨੂੰ ਪਤਾ ਲੱਗਣਾ ਚਾਹੀਦਾ, ਸਾਰੇ ਪਿੰਡ ਨੂੰ ਪਤਾ ਲੱਗਣਾ ਚਾਹੀਦਾ ਵੀ ਫਲਾਣੇ ਸਿੰਘ ਨੇ ਇੰਨੀ ਸੇਵਾ ਕੀਤੀ ਹੈ। ਨਹੀਂ ਪਿਆਰਿਓ, ਕਦੇ ਸੋਚਿਓ ਵੀ ਜਿਨਨੇ ਸਾਨੂੰ ਇੰਨੀਆਂ ਦਾਤਾਂ ਦਿੱਤੀਆਂ ਨੇ, ਜਿਹਦੇ ਕੋਲੋਂ ਸਾਰਾ ਕੁਝ ਮੰਗਦੇ ਆ, ਅਸੀਂ ਤੇ ਮੰਗਤੇ ਆ ਉਹਦੇ ਦਰ ਤੇ ਮੰਗਤਾ ਜੇ ਕੋਈ ਦਾਅਵਾ ਕਰੇ ਰਾਜੇ ਨੂੰ ਕੁਝ ਵਾਪਸ ਦੇ ਕੇ ਵੀ ਮੈਂ ਕੁਝ ਦੇਤਾ ਹੈ, ਤੇ ਉਹ ਸਭ ਤੋਂ ਵੱਡਾ ਇੱਕ ਮੂਰਖਪੁਣਾ ਹੋਏਗਾ। ਸਤਿਗੁਰੂ ਕਹਿੰਦੇ ਹਨ ਵੀ ਦਾਤਾ ਉਹ ਬਹੁਤ ਵੱਡਾ ਹੈ ਤੇ ਰਤੀ ਭਰ ਵੀ ਲਾਲਚ ਨਹੀਂ ਕਰਦਾ। ਅਸੀਂ ਤੇ ਲਾਲਚ ਕਰ ਜਾਂਦੇ ਹਾਂ। ਜਿਵੇਂ ਕਹਿੰਦੇ ਇੱਕ ਛੋਟੀ ਜੀ ਬੜੀ ਪਿਆਰੀ ਗਾਥਾ ਹੈ, ਕਹਿੰਦੇ ਇੱਕ ਵਾਰੀ ਨਾ ਇੱਕ ਬਹੁਤ ਅਮੀਰ ਬੰਦਾ, ਸਦੀਆਂ ਪੁਰਾਣੀ ਗੱਲ ਹੈ, ਤੇ ਜਿਹੜਾ ਉਹ ਨਗਰ ਦਾ ਸਭ ਤੋਂ ਅਮੀਰ ਸੀ, ਤੇ ਉਹ ਸਮੁੰਦਰੀ ਯਾਤਰਾ ਕਰ ਰਿਹਾ ਸੀ। ਬਹੁਤ ਸਾਰੇ ਉਸ ਸਮੁੰਦਰੀ ਜਹਾਜ਼ ਵਿੱਚ ਲੋਕ ਸਵਾਰ ਸਨ ਤੇ ਉਹ ਵੀ ਉਸ ਜਹਾਜ਼ ਵਿੱਚ ਸੀ। ਔਰ ਕੁਦਰਤੀ ਰਸਤੇ 'ਚ ਕੀ ਹੋਇਆ, ਸਮੁੰਦਰ 'ਚੋਂ ਲੰਘਦਿਆਂ ਬਹੁਤ ਵੱਡਾ ਤੂਫਾਨ ਉੱਠਿਆ ਤੇ ਜਹਾਜ਼ ਜਿਹੜਾ ਉਹ ਡੁੱਬਣ ਲੱਗ ਪਿਆ। ਸਾਰੇ ਲੋਕ ਆਪੋ ਆਪਣੇ ਤਰੀਕੇ ਨਾਲ ਅਰਦਾਸਾਂ ਕਰਨ ਲੱਗੇ, ਤੇ ਜਿਹੜੇ ਸੱਜਣ ਸੀ ਇਹਨਾਂ ਨੇ ਉੱਚੀ ਸਾਰੀ ਬੋਲ ਕੇ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਵੀ ਜੇ ਅੱਜ ਮੈਂ ਜਿਉਂਦਾ ਬਚ ਗਿਆ, ਐ ਵਾਹਿਗੁਰੂ, ਐ ਪ੍ਰਮਾਤਮਾ, ਜਿਹੜਾ ਮੇਰਾ ਨਗਰ ਦੇ ਵਿੱਚ ਮਹਿਲ ਹੈ ਨਾ, ਉਹ ਸਾਰਾ ਵੇਚ ਕੇ ਗਰੀਬਾਂ ਦੇ ਵਿੱਚ ਵੰਡ ਦਿਆਂਗਾ, ਬਸ ਅੱਜ ਮੇਰੀ ਜਾਨ ਬਚਾ ਲਓ। ਚਲੋ ਜੀ, ਇਹ ਜਿਹੜੀ ਇਹਨੇ ਗੱਲ ਕਹੀ ਸੀਗੀ ਉਹ ਸਾਰਿਆਂ ਨੇ ਸੁਣੀ, ਜਹਾਜ਼ ਵਿੱਚ ਵੀ ਬੜੀ ਚਰਚਾ ਹੋਈ। ਚਲੋ ਜੀ, ਜਹਾਜ਼ ਕਿਨਾਰੇ ਲੱਗ ਪਿਆ, ਜਿਹੜਾ ਤੂਫਾਨ ਸੀ ਉਹ ਸ਼ਾਂਤ ਹੋ ਗਿਆ, ਜਹਾਜ਼ ਕਿਨਾਰੇ ਲੱਗਾ, ਇਹ ਜਹਾਜ਼ ਵਿੱਚੋਂ ਉਤਰਿਆ ਤੇ ਪੂਰੇ ਨਗਰ 'ਚ ਰੌਲਾ ਪੈ ਗਿਆ ਵੀ ਜਿਹੜਾ ਨਗਰ ਦਾ ਸਭ ਤੋਂ ਵੱਡਾ ਸੇਠ ਹੈ, ਉਹਨੇ ਇਹ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਸੀ ਵੀ ਜੇ ਮੈਂ ਜਿਉਂਦਾ ਬਚ ਗਿਆ ਤੇ ਆਪਣਾ ਵੱਡਾ ਮਹਿਲ ਜਿਹੜਾ ਵੇਚ ਕੇ ਗਰੀਬਾਂ 'ਚ ਵੰਡ ਦਿਆਂਗਾ। ਤੇ ਸਾਰੇ ਨਗਰ ਵਿੱਚ ਬੜੀ ਚਰਚਾ ਹੋਣ ਲੱਗੀ। ਹੁਣ ਇਹ ਪਛਤਾਉਣ ਵੀ ਲੱਗਾ, ਕਹਿੰਦਾ ਵੀ ਬਚ ਤੇ ਜਾਣਾ ਹੀ ਸੀ, ਤੇ ਇਹ ਅਰਦਾਸ ਬੇਨਤੀ ਪ੍ਰਮਾਤਮਾ ਅੱਗੇ ਨਹੀਂ ਸੀ ਕਰਨੀ ਚਾਹੀਦੀ, ਆ ਇਹ ਨਹੀਂ ਸੀ ਕਹਿਣਾ ਚਾਹੀਦਾ ਉੱਚੀ ਸਾਰੀ ਬੋਲ ਕੇ। ਹੁਣ ਸਾਰੇ ਨਗਰ ਨੂੰ ਪਤਾ ਲੱਗ ਗਿਆ, ਤੇ ਹੁਣ ਇਹ ਕਰਨਾ ਵੀ ਜ਼ਰੂਰ ਪੈਣਾ, ਕਿਉਂਕਿ ਬੇਇੱਜ਼ਤੀ ਹੋ ਜਾਣੀ ਹੈ ਜੇ ਨਾ ਇਹ ਮਹਿਲ ਵੇਚ ਕੇ ਵੰਡਿਆ। ਹੁਣ ਕਰੀਏ ਕੀ? ਕਿਉਂਕਿ ਹੁੰਦਾ ਅਕਸਰ ਜਦੋਂ ਬੰਦੇ ਦੀ ਜ਼ਿੰਦਗੀ ਵਿੱਚ ਦੁੱਖ ਹੁੰਦੇ ਨੇ ਨਾ, ਤੇ ਉਦੋਂ ਬੰਦਾ ਬੜੀਆਂ ਅਰਦਾਸਾਂ ਕਰਦਾ ਹੈ, ਬੜੀਆਂ ਬੇਨਤੀਆਂ ਕਰਦਾ ਹੈ, ਬੜੇ ਦਾਅਵੇ ਕਰਦਾ ਹੈ ਗੁਰੂ ਦੇ ਦਰ 'ਤੇ ਜਾ ਕੇ। ਪਰ ਜਦੋਂ ਪਿਆਰਿਓ ਜਦੋਂ ਜੀਵਨ 'ਚ ਚੰਗੇ ਦਿਨ ਆ ਜਾਂਦੇ ਹੈ ਤੇ ਬੰਦਾ ਫਿਰ ਭੁੱਲਣਾ ਸ਼ੁਰੂ ਕਰ ਦਿੰਦਾ। ਫਿਰ ਕਹਿੰਦਾ ਵੀ ਇਹ ਤੇ ਚੰਗੇ ਦਿਨ ਤੇ ਆ ਹੀ ਜਾਣੇ ਸੀ, ਇਹ ਕਿਉਂ ਮੈਂ ਇੰਨੀ ਸੇਵਾ ਦੀ ਗੱਲ ਕੀਤੀ, ਕਿਉਂ ਇਸ ਤਰ੍ਹਾਂ ਦੀ ਅਰਦਾਸ ਕੀਤੀ, ਇਸ ਤਰ੍ਹਾਂ ਦੇ ਵਿਚਾਰ ਆਉਣ ਲੱਗ ਪੈਂਦੇ। ਹੁਣ ਸਾਰੇ ਨਗਰ 'ਚ ਰੌਲਾ ਪੈ ਗਿਆ। ਹੁਣ ਸੇਠ ਜੀ ਕੀ ਕਰਨ? ਹੁਣ ਇਹਨਾਂ ਨੇ ਵਿਉਂਤ ਬਣਾਈ ਬਈ ਹੁਣ ਇਹ ਜਿਹੜੀ ਗੱਲ ਹੈ ਪਗਾਉਣੀ ਵੀ ਪੈਣੀ ਹੈ। ਚਲੋ ਜੀ, ਇਹਨੇ ਪੂਰੇ ਸ਼ਹਿਰ 'ਚ ਢੰਡੋਰਾ ਪਿਟਵਾਤਾ ਬਈ ਮੈਂ ਆਪਣਾ ਮਹਿਲ ਵੇਚਣਾ ਚਾਹੁੰਦਾ। ਬਹੁਤ ਸਾਰੇ ਗ੍ਰਾਹਕ ਜਿਹੜੇ ਸੀ ਉਹ ਲੈਣ ਵਾਲੇ ਆਉਣ ਲੱਗੇ, ਤੇ ਇਹਨੇ ਕੀ ਕੀਤਾ, ਜਿਹੜਾ ਵੱਡਾ ਮਹਿਲ ਸੀ ਨਾ ਉਹਦੇ ਦਰਵਾਜ਼ੇ ਤੇ ਇੱਕ ਬਿੱਲੀ ਬੰਨ੍ਹਤੀ, ਤੇ ਇਹਨੇ ਇਹ ਕਿਹਾ ਜਿਹੜਾ ਵੀ ਲੈਣ ਆਏ, ਕਹਿੰਦਾ ਵੀ ਆ ਬਿੱਲੀ ਵੀ ਨਾਲ ਦੇਣੀ ਹੈ। ਬਿੱਲੀ ਦਾ ਜਿਹੜਾ ਮੁੱਲ ਹੈ ਉਹ 10 ਲੱਖ ਰੁਪਏ ਹੈ, ਤੇ ਜਿਹੜਾ ਮਹਿਲ ਦਾ ਮੁੱਲ ਹੈ ਉਹ 1 ਰੁਪਇਆ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਸਦੀਆਂ ਪਹਿਲਾਂ ਦੀ ਗੱਲ ਹੈ, ਜਦੋਂ ਇੰਨੇ ਕੁ ਪੈਸੇ ਦੀ ਵੀ ਬਹੁਤ ਵੱਡੀ ਵੈਲਿਊ ਹੁੰਦੀ ਸੀ। ਲੋਕ ਵੀ ਬੜੇ ਹੈਰਾਨ ਹੋਏ ਵੀ ਬਿੱਲੀ ਦਾ ਮੁੱਲ 10 ਲੱਖ ਤੇ ਮਹਿਲ ਦਾ ਮੁੱਲ 1 ਰੁਪਇਆ। ਹਾਲਾਂਕਿ ਮਹਿਲ 10 ਲੱਖ ਦਾ ਹੈ ਤੇ ਬਿੱਲੀ ਉਹਦਾ ਕਿੰਨਾ ਕੁ ਮੁੱਲ ਹੋਣਾ, 1-2 ਰੁਪਏ ਉਹਦਾ ਮੁੱਲ ਹੋਏਗਾ। ਪਰ ਇਹ ਉਲਟਾ ਕਿਉਂ ਹੋ ਰਿਹਾ? ਕਿਉਂਕਿ ਸੇਠ ਦਾ ਇਹ ਵਿਚਾਰ ਸੀ ਬਈ ਆਪਣਾ ਅਸੀਂ ਜਿਹੜਾ ਹੁਣ ਬੋਲ ਕੱਢਿਆ ਜ਼ੁਬਾਨ 'ਚੋਂ ਪੂਰਾ ਵੀ ਕਰਨਾ ਪੈਣਾ, ਤੇ ਜੇ ਵਿਕ ਜਾਏਗਾ ਜਿਹੜਾ 1 ਰੁਪਇਆ ਅਸੀਂ ਗਰੀਬਾਂ 'ਚ ਵੰਡ ਦਿਆਂਗੇ, 10 ਲੱਖ ਇਹ ਕਹਿ ਕੇ ਬੋਝੀ 'ਚ ਪਾ ਲਵਾਂਗੇ ਵੀ ਇਹ ਤੇ ਬਿੱਲੀ ਵੇਚੀ ਹੈ ਮੈਂ 10 ਲੱਖ ਰੁਪਏ ਦੀ। ਜਿਹੜਾ ਬੋਲ ਹੈ ਉਹ ਵੀ ਪੂਰਾ ਹੋ ਜਾਏਗਾ, ਬੇਇੱਜ਼ਤੀ ਵੀ ਨਹੀਂ ਹੋਏਗੀ, ਤੇ ਨਾਲੇ ਜਿਹੜੀ ਮੈਂ ਅਰਦਾਸ ਕੀਤੀ ਸੀ, ਬੇਨਤੀ ਕੀਤੀ ਸੀ, ਉਹ ਵੀ ਪੂਰੀ ਹੋ ਜਾਏਗੀ, ਤੇ ਪੈਸਾ ਵੀ ਬਚ ਜਾਏਗਾ। ਚਲੋ ਜੀ, ਇੱਕ ਗ੍ਰਾਹਕ ਆਇਆ, ਉਹ ਕਹਿੰਨੇ ਸੋਚਿਆ ਵੀ ਚਲੋ 10 ਲੱਖ 'ਚ ਸਾਰਾ ਕੁਝ ਹੀ ਮਿਲ ਰਿਹਾ ਹੈ,
ਭਾਵੇਂ ਉਹ 10 ਲੱਖ ਦਾ ਮਹਿਲ ਮੰਨ ਲਓ ਤੇ ਭਾਵੇਂ ਬਿੱਲੀ ਮੰਨ ਲਓ, ਮਹਿਲ ਵੀ ਤੇ 10 ਲੱਖ ਰੁਪਏ ਦੇ ਲਗਭਗ ਦਾ ਹੀ ਹੈ। ਉਹਨੇ ਖਰੀਦ ਲਿਆ ਤੇ ਸੇਠ ਜੀ ਨੇ ਕੀ ਕੀਤਾ, 10 ਲੱਖ ਆਪਣੀ ਜੇਬ 'ਚ ਪਾ ਲਿਆ ਤੇ ਜਿਹੜਾ 1 ਰੁਪਇਆ ਸੀ ਉਹ ਗਰੀਬਾਂ 'ਚ ਵੰਡਤਾ। ਵੀ ਮੈਂ ਜਿਹੜਾ ਬੋਲ ਕੇ ਆ ਸੀ ਮੈਂ ਪੂਰਾ ਕਰ ਰਿਹਾ ਕਿ ਮੈਂ ਆਪਣੇ ਮਹਿਲ ਦੇ ਪੈਸੇ ਨੂੰ ਗਰੀਬਾਂ 'ਚ ਵੰਡਾਂਗਾ। ਸੋ ਇਸ ਤਰ੍ਹਾਂ ਦੇ ਵੀ ਕਈ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਦਾਤਾ ਵੀ ਅਖਵਾਉਂਦੇ ਆ, ਪਰ ਲਾਲਚੀ ਵੀ ਬਹੁਤ ਜ਼ਿਆਦਾ ਹੁੰਦੇ ਐ। ਪਿਆਰਿਓ, ਵਾਹਿਗੁਰੂ ਜਿਹੜਾ ਹੈ ਨਾ ਉਹ ਕਦੇ ਵੀ ਲਾਲਚ ਨਹੀਂ ਕਰਦਾ, ਉਹਦੇ ਵਰਗਾ ਕੋਈ ਨਹੀਂ ਹੋ ਸਕਦਾ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਉਹ ਤਿਲ ਜਿੰਨਾ ਵੀ ਮਾਣ ਨਹੀਂ ਕਰਦਾ, ਲਾਲਚ ਨਹੀਂ ਕਰਦਾ। ਜੋ ਕੁਝ ਵੀ ਉਹਦੇ ਭੰਡਾਰਿਆਂ 'ਚ ਹੁੰਦਾ, ਖਜ਼ਾਨਿਆਂ 'ਚ ਹੁੰਦਾ, ਉਹ ਵੰਡ ਦਿੰਦਾ, ਭਰ ਦਿੰਦਾ ਸਭ ਦੀਆਂ ਝੋਲੀਆਂ। ਉਹ ਰਤੀ ਭਰ ਵੀ ਆਪਣੇ ਕੋਲ ਬਚਾਉਣ ਬਾਰੇ ਨਹੀਂ ਸੋਚਦਾ। ਅੱਗੇ ਬਖਸ਼ਿਸ਼ ਕਰ ਰਹੇ ਹਨ, ਕੀਤੇ ਮੰਗਹਿ ਜੋ ਦੇ ਅਪਾਰ, ਕੀਤਿਆਂ ਗਣਤ ਨਹੀਂ ਵਿਚਾਰ। ਕੀਤੇ ਮੰਗਹਿ ਜੋਧ ਅਪਾਰ, ਵੱਡੇ ਵੱਡੇ ਯੋਧੇ, ਵੱਡੇ ਵੱਡੇ ਸੂਰਬੀਰ, ਵੱਡੇ ਵੱਡੇ ਸੂਰਮੇ ਇਹ ਵੀ ਉਸ ਵਾਹਿਗੁਰੂ ਦੇ ਦਰ ਤੋਂ ਹੀ ਮੰਗਦੇ ਨੇ। ਕੀਤੇ ਮੰਗਹਿ ਜੋਧ ਅਪਾਰ, ਕੀਤਿਆਂ ਗਣਤ ਨਹੀਂ ਵਿਚਾਰ। ਸਤਿਗੁਰੂ ਜੀ ਫਰਮਾਉਂਦੇ ਐ ਬਈ ਏਡੇ ਵੱਡੇ ਵੱਡੇ ਸੂਰਮੇ ਯੋਧੇ ਉਹਦੇ ਕੋਲੋਂ ਤਾਕਤ ਮੰਗਦੇ ਐ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਕਿਉਂਕਿ ਸਭ ਦੇ ਵਿੱਚ ਬਲ ਉਸੇ ਦਾ ਹੀ ਹੈ। ਸਭ ਉਹਦੇ ਕੋਲੋਂ ਹੀ ਤਾਕਤ ਮੰਗਦੇ ਐ, ਸਭ ਉਹਦੇ ਕੋਲੋਂ ਹੀ ਸ਼ਕਤੀ ਮੰਗਦੇ ਐ, ਸਭ ਉਹਦੇ ਅੱਗੇ ਹੀ ਬੇਨਤੀਆਂ ਕਰਦੇ ਐ। ਪਾਤਸ਼ਾਹ ਕਹਿੰਦੇ ਇੰਨੇ ਜ਼ਿਆਦਾ ਮੰਗਣ ਵਾਲੇ ਹਨ ਜਿਨ੍ਹਾਂ ਦੀ ਵਿਚਾਰ ਜੋ ਹੈ ਉਹ ਨਹੀਂ ਹੋ ਸਕਦੀ। ਕੀਤੇ ਮੰਗਹਿ ਜੋਧ ਅਪਾਰ, ਕੀਤਿਆਂ ਗਣਤ ਨਹੀਂ ਵਿਚਾਰ। ਕੀਤੇ ਖੱਪ ਟੁੱਟੈ ਵੇਕਾਰ। ਪਾਤਸ਼ਾਹ ਫਰਮਾਉਂਦੇ ਨੇ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਵਾਹਿਗੁਰੂ ਕੋਲੋਂ ਦਾਤਾਂ ਲਈ ਜਾਂਦੇ ਨੇ, ਦਾਤਾਂ ਲਈ ਜਾਂਦੇ ਨੇ, ਖਾਈ ਜਾਂਦੇ ਨੇ, ਦਾਤਾਂ ਨੂੰ ਭੋਗੀ ਜਾਂਦੇ ਐ। ਭੋਗ ਭੋਗ ਕੇ ਸਰੀਰ ਇੱਕ ਦਿਨ ਖਤਮ ਹੋ ਜਾਂਦਾ ਹੈ, ਦੁਨੀਆ ਚੋਂ ਤੁਰ ਜਾਂਦੇ ਐ, ਪਰ ਉਸ ਵਾਹਿਗੁਰੂ ਦੀਆਂ ਦਾਤਾਂ ਜਿਹੜੀਆਂ ਨੇ ਉਹ ਕਦੇ ਵੀ ਨਹੀਂ ਮੁੱਕਦੀਆਂ। ਉਹ ਦਾਤਾਂ ਦਈ ਜਾਂਦਾ, ਸਰੀਰ ਹੀ ਥੱਕ ਜਾਂਦਾ ਬੰਦੇ ਦਾ, ਪਰ ਉਹਦੀਆਂ ਦਾਤਾਂ ਜੋ ਹਨ ਉਹ ਨਹੀਂ ਮੁੱਕਦੀਆਂ। ਕੀਤੇ ਲੈ ਲੈ ਮੁੱਕਰ ਪਾਹੇ, ਕੀਤੇ ਮੂਰਖ ਖਾਹੀ ਖਾਹੇ। ਕਿੰਨੇ ਹੀ ਉਹ ਲੋਕ ਨੇ ਜਿਹੜੇ ਉਸ ਕੋਲੋਂ ਦਾਤਾਂ ਲੈ ਕੇ ਮੁੱਕਰ ਹੀ ਜਾਂਦੇ ਆ, ਭਾਵ ਕਿ ਉਹਦਾ ਧੰਨਵਾਦ ਨਹੀਂ ਕਰਦੇ। ਕੀਤੇ ਲੈ ਲੈ ਮੁੱਕਰ ਪਾਹੇ, ਕੀਤੇ ਮੂਰਖ ਖਾਹੀ ਖਾਹੇ। ਪਾਤਸ਼ਾਹ ਕਹਿੰਦੇ ਬਹੁਤ ਸਾਰੇ ਉਹ ਲੋਕ ਨੇ, ਇੱਕ ਤਰ੍ਹਾਂ ਨਾਲ ਉਹ ਮੂਰਖ ਹੀ ਨੇ ਜਿਹੜੇ ਉਹਦੇ ਕੋਲੋਂ ਦਾਤਾਂ ਲਈ ਜਾਂਦੇ ਐ, ਪਰ ਉਹਦਾ ਕਦੇ ਵੀ ਸ਼ੁਕਰਾਨਾ ਨਹੀਂ ਕਰਦੇ। ਪਿਆਰਿਓ, ਸਭ ਦਾਤਾਂ ਉਸ ਵਾਹਿਗੁਰੂ ਦੀਆਂ ਨੇ ਤੇ ਸਾਨੂੰ ਇਕੱਲੀ ਇਕੱਲੀ ਦਾਤ ਲਈ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ। ਅਸੀਂ ਆਪਣੀ ਜ਼ਿੰਦਗੀ ਨਾਲ ਜੋੜ ਕੇ ਵੇਖੀਏ, ਮੰਨ ਲਓ ਅਸੀਂ ਕਿਸੇ ਦਾ ਇੱਕ ਕੰਮ ਸਵਾਰ ਦਈਏ, ਕੋਈ ਚੀਜ਼ ਮੰਗੇ ਅਸੀਂ ਉਹਨੂੰ ਦੇ ਦਈਏ ਤੇ ਉਹ ਸਾਡਾ ਧੰਨਵਾਦ ਨਾ ਕਰੇ ਤੇ ਸਾਨੂੰ ਗੁੱਸਾ ਆਉਂਦਾ। ਹਾਲਾਂਕਿ ਵਾਹਿਗੁਰੂ ਸਾਡੇ ਸ਼ੁਕਰਾਨੇ ਦਾ ਮੁਹਤਾਜ ਨਹੀਂ, ਅਸੀਂ ਉਹਦਾ ਧੰਨਵਾਦ ਕਰੀਓ ਇਹਨਾਂ ਗੱਲਾਂ ਦਾ ਮੁਹਤਾਜ ਨਹੀਂ। ਪਰ ਪਿਆਰਿਓ, ਸਾਡਾ ਫਰਜ਼ ਬਣਦਾ ਜਿਹਦੇ ਕੋਲੋਂ ਇੰਨੀਆਂ ਦਾਤਾਂ ਮੰਗਦੇ ਆ ਉਹਦਾ ਸ਼ੁਕਰਾਨਾ ਕਰੀਏ। ਤੇ ਸਾਨੂੰ ਵੀ ਰੋਜ਼ ਉੱਠ ਕੇ ਅੰਮ੍ਰਿਤ ਵੇਲੇ ਉਸ ਵਾਹਿਗੁਰੂ ਦੇ ਅੱਗੇ ਕੱਲੀ ਕੱਲੀ ਚੀਜ਼ ਦਾ ਸ਼ੁਕਰ ਕਰਨਾ ਚਾਹੀਦਾ। ਤੁਸੀਂ ਆਪਣੇ ਜੀਵਨ ਵਿੱਚ ਨਾ ਇਹ ਪ੍ਰੈਕਟੀਕਲ ਕਰਕੇ ਵੇਖਿਓ, ਤੁਸੀਂ ਨਾ ਉਸ ਵਾਹਿਗੁਰੂ ਦੇ ਲਈ ਇੱਕ ਇੱਕ ਚੀਜ਼ ਦਾ ਸ਼ੁਕਰ ਕਰਨ ਲੱਗ ਜਾਓ। ਰੋਜ਼ ਅੰਮ੍ਰਿਤ ਵੇਲੇ ਜਦੋਂ ਉੱਠਦੇ ਹੋ, ਸਿਮਰਨ ਬੰਦਗੀ ਕਰਦੇ ਹੋ, ਨਿਤਨੇਮ ਕਰਦੇ ਹੋ, ਜਾਂ ਉਸ ਤੋਂ ਬਾਅਦ ਇੱਕ ਪੂਰੀ ਲਿਸਟ ਬਣਾ ਲਓ ਆਪਣੇ ਅੰਦਰ ਵੀ ਵਾਹਿਗੁਰੂ ਨੇ ਮੈਨੂੰ ਕੀ ਕੁਝ ਦਿੱਤਾ, ਔਰ ਕੱਲੀ ਕੱਲੀ ਚੀਜ਼ ਲਈ ਉਸ ਪ੍ਰਮਾਤਮਾ ਦਾ ਸ਼ੁਕਰ ਕਰੋ। ਤੁਸੀਂ ਲਗਾਤਾਰ ਕਰੋ, 10 ਦਿਨ, 15 ਦਿਨ, 20 ਦਿਨ, ਤੁਹਾਡੇ ਜਿਹੜੇ ਥੋਟ ਨੇ, ਵਿਚਾਰ ਨੇ, ਉਹ ਬਦਲਣ ਲੱਗ ਜਾਣਗੇ। ਤੁਹਾਡਾ ਸਾਰਾ ਦਿਨ ਚੜ੍ਹਦੀ ਕਲਾ 'ਚ ਨਿਕਲੇਗਾ। ਕਿਉਂਕਿ ਸਾਡੇ ਜੀਵਨ 'ਚ ਇਹ ਚੱਲ ਰਿਹਾ ਹੈ, ਇਹ ਹੁੰਦਾ ਹੈ, ਅਸੀਂ ਨਾ ਆਪਣੇ ਅੰਦਰ ਇੱਕ ਇਸ ਤਰ੍ਹਾਂ ਦੀਆਂ ਲਿਸਟਾਂ ਬਣਾ ਕੇ ਘੁੰਮ ਰਹੇ ਹਾਂ ਵੀ ਸਾਨੂੰ ਆਹ ਵੀ ਚੀਜ਼ ਨਹੀਂ ਮਿਲੀ, ਆਹ ਵੀ ਚੀਜ਼ ਨਹੀਂ ਮਿਲੀ, ਆਹ ਵੀ ਚੀਜ਼ ਨਹੀਂ ਮਿਲੀ। ਕਿਉਂਕਿ ਅਸੀਂ ਆਲੇ ਦੁਆਲੇ ਵਹਿੰਦੇ ਰਹਿੰਦੇ ਹਾਂ ਤੇ ਆਪਣੇ ਆਪ ਦੀ ਤੁਲਨਾ ਦੂਜਿਆਂ ਨਾਲ ਕਰਦੇ ਰਹਿੰਦੇ ਹਾਂ। ਮੰਨ ਲਓ ਜਿਨ੍ਹਾਂ ਕੋਲ ਸਾਡੇ ਨਾਲੋਂ ਕੁਝ ਜ਼ਿਆਦਾ ਹੁੰਦਾ, ਮੰਨ ਲਓ ਕਿਸੇ ਕੋਲ ਧਨ ਜ਼ਿਆਦਾ ਹੈ, ਕਿਸੇ ਕੋਲ ਜ਼ਮੀਨ ਜਾਇਦਾਦ ਜ਼ਿਆਦਾ ਹੈ, ਕਿਸੇ ਦਾ ਘਰ ਬਹੁਤ ਚੰਗਾ ਤੇ ਵੱਡਾ ਹੈ,
ਅਸੀਂ ਤੁਲਨਾ ਕਰਦੇ ਰਹਿੰਦੇ ਹਾਂ ਤੇ ਅਸੀਂ ਵੀ ਸੋਚਦੇ ਹਾਂ ਵੀ ਜਿਹੜੀ ਚੀਜ਼ ਮੇਰੇ ਨਾਲੋਂ ਕਿਸੇ ਕੋਲ ਜ਼ਿਆਦਾ ਹੈ ਉਹ ਮੇਰੇ ਕੋਲ ਵੀ ਹੋਣੀ ਚਾਹੀਦੀ ਹੈ। ਫਿਰ ਜਦੋਂ ਇਹ ਭਾਵ ਅੰਦਰ ਆਉਂਦਾ ਹੈ, ਖਿਆਲ ਆਉਂਦਾ ਹੈ, ਤੇ ਅੰਦਰ ਸ਼ਿਕਾਇਤਾਂ ਜਨਮ ਲੈਂਦੀਆਂ ਨੇ, ਕਿਉਂਕਿ ਜਦੋਂ ਵੀ ਸ਼ਿਕਾਇਤਾਂ ਜਨਮ ਲੈਣਗੀਆਂ ਉਦੋਂ ਮਨ ਦੁਖੀ ਹੋਏਗਾ, ਮਨ ਪਰੇਸ਼ਾਨ ਹੋਏਗਾ। ਉਦੋਂ ਕੀ ਕੁਝ ਸਾਡੇ ਕੋਲ ਹੈ ਮਨ ਭੁੱਲ ਹੀ ਜਾਏਗਾ, ਮਨ ਦਾ ਉਧਰ ਕਦੀ ਖਿਆਲ ਹੀ ਨਹੀਂ ਜਾਏਗਾ, ਕਿਉਂਕਿ ਮਨ ਹਮੇਸ਼ਾ ਉਧਰ ਭੱਜਦਾ ਜੋ ਚੀਜ਼ ਸਾਡੇ ਕੋਲ ਨਹੀਂ, ਜੋ ਖਾਲੀ ਜਗ੍ਹਾ ਹੈ ਉਹਨੂੰ ਭਰਨ ਦੀ ਕੋਸ਼ਿਸ਼ ਕਰਦਾ ਹੈ। ਜੋ ਪਹਿਲਾਂ ਹੀ ਸਾਨੂੰ ਮਿਲਿਆ ਹੋਇਆ ਉਹਦੇ ਲਈ ਉਹ ਕਦੇ ਵੀ ਵਾਹਿਗੁਰੂ ਦਾ ਸ਼ੁਕਰ ਨਹੀਂ ਕਰਦਾ। ਤੇ ਸਭ ਤੋਂ ਪਹਿਲਾਂ ਤੇ ਸਾਨੂੰ ਸਵੇਰੇ ਉੱਠ ਕੇ ਵਾਹਿਗੁਰੂ ਦਾ ਇਸ ਲਈ ਸ਼ੁਕਰ ਕਰਨਾ ਚਾਹੀਦਾ ਵੀ ਸਾਨੂੰ ਇੱਕ ਦਿਨ ਜੀਵਨ ਜਿਉਣ ਵਾਸਤੇ ਹੋਰ ਮਿਲ ਗਿਆ। ਸ਼ਾਇਦ ਤੁਹਾਨੂੰ ਪਤਾ ਹੋਵੇ ਬਈ 24 ਘੰਟਿਆਂ ਦੇ ਅੰਦਰ ਨਾ 1.5 ਲੱਖ ਤੋਂ 1,60,70,000 ਦੇ ਕਰੀਬ ਮਨੁੱਖ ਜਿਹੜੇ ਨੇ ਉਹ ਦੁਨੀਆ ਦੇ ਵਿੱਚੋਂ ਚਲੇ ਜਾਂਦੇ ਆ, ਰੁਖਸਤ ਹੋ ਜਾਂਦੇ ਆ, ਚੜ੍ਹਾਈ ਕਰ ਜਾਂਦੇ ਆ। ਹਰ ਸੈਕਿੰਡ ਦੇ ਵਿੱਚ ਦੋ ਮਨੁੱਖਾਂ ਦੀ ਮੌਤ ਜਿਹੜੀ ਆ ਉਸ ਧਰਤੀ ਤੇ ਹੋ ਰਹੀ ਹੈ। ਤੇ ਜੇ ਇੱਕ ਨਵਾਂ ਦਿਨ ਚੜ੍ਹਿਆ, ਨਵੀਂ ਸਵੇਰ ਹੋਈ ਹੈ, ਤੇ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰ ਕਰੋ ਵੀ ਮੈਨੂੰ ਇੱਕ ਨਵਾਂ ਦਿਨ ਮਿਲ ਗਿਆ, ਮੇਰੇ ਸਾਹ ਚੱਲ ਰਹੇ ਨੇ, ਮੈਨੂੰ ਇੱਕ ਨਵੀਂ ਸਵੇਰ ਮਿਲ ਗਈ। ਸਭ ਤੋਂ ਪਹਿਲਾਂ ਤੇ ਵਾਹਿਗੁਰੂ ਦਾ ਸ਼ੁਕਰ ਇਸ ਲਈ, ਕਿਉਂਕਿ ਜੀਵਨ ਸਭ ਤੋਂ ਉੱਪਰ ਹੈ। ਜੇ ਜੀਵਨ ਹੀ ਨਹੀਂ, ਜੇ ਸਾਹ ਹੀ ਬੰਦ ਹੋ ਗਏ ਤੇ ਬਾਕੀ ਤੇ ਫਿਰ ਸਾਰੀਆਂ ਚੀਜ਼ਾਂ ਹੀ ਵਿਅਰਥ ਹੋ ਜਾਂਦੀਆਂ ਨੇ। ਜੇ ਸਾਹ ਚੱਲ ਰਹੇ ਨੇ, ਜੇ ਜੀਵਨ ਹੈ ਤੇ ਤਾਂ ਹੀ ਸਾਰਾ ਕੁਝ ਹੈ। ਔਰ ਸਾਹ ਬਹੁਤ ਜ਼ਿਆਦਾ ਕੀਮਤੀ ਨੇ। ਜਿਹੜੇ ਸਵਾਸਾਂ ਨੂੰ ਅਸੀਂ ਗਵਾ ਰਹੇ ਹਾਂ ਨਾ, ਤੇ ਸਾਧ ਸੰਗਤ ਮੰਨ ਲਓ ਜਦੋਂ ਬੰਦੇ ਦਾ ਅੰਤਲਾ ਸਮਾਂ ਆ ਜਾਂਦਾ, ਜੇ ਬੰਦਾ ਕਵੇ ਨਾ ਵੀ ਮੈਂ ਪੂਰੇ ਜੀਵਨ ਦਾ ਵੀ ਧਨ ਦੇ ਦਿੰਨਾ ਤੇ ਮੈਨੂੰ 24 ਘੰਟਿਆਂ ਦਾ ਟਾਈਮ ਮਿਲ ਜਾਏ, 24 ਘੰਟੇ ਛੱਡੋ ਮੈਨੂੰ ਕੁਝ ਸਵਾਸ ਹੀ ਗਿਣਤੀ ਦੇ ਮਿਲ ਜਾਣ, ਤੇ ਬੰਦੇ ਨੂੰ ਉਹ ਵੀ ਜਿਹੜੇ ਆ ਉਹ ਨਹੀਂ ਮਿਲ ਸਕਦੇ। ਇਹਦਾ ਮਤਲਬ ਇਹ ਹੋਇਆ ਬਈ ਜੇ ਪੂਰੇ ਜੀਵਨ ਦਾ ਧਨ ਦੇ ਕੇ ਕੁਝ ਸਵਾਸ ਅਸੀਂ ਨਹੀਂ ਲੈ ਸਕਦੇ, ਇੱਕ ਦਿਨ ਅਸੀਂ ਮੁੱਲ ਨਹੀਂ ਖਰੀਦ ਸਕਦੇ, ਕੁਝ ਘੰਟਿਆਂ ਦਾ ਸਮਾਂ ਅਸੀਂ ਨਹੀਂ ਲੈ ਸਕਦੇ, ਤੇ ਫਿਰ ਇਹਦਾ ਇਹ ਮਤਲਬ ਇਹ ਭਾਵ ਹੋਇਆ ਵੀ ਜਿਹੜੇ ਇਹ ਸਮਾਂ ਹੈ, ਜਿਹੜਾ ਇਹ ਸਵਾਸ ਨੇ, ਜਿਹੜੇ ਇਹ ਜੋ ਕੁਛ ਅਸੀਂ ਜ਼ਿੰਦਗੀ ਵਿੱਚ ਕਮਾਉਂਦੇ ਆ ਉਹਦੇ ਨਾਲੋਂ ਕਿਤੇ ਜ਼ਿਆਦਾ ਕੀਮਤੀ ਹੈ। ਪਰ ਸਾਨੂੰ ਜਿਉਂਦਿਆਂ ਜੀ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਆਉਂਦੀ, ਨਾ ਕਦੀ ਅਸੀਂ ਇਹਨਾਂ ਚੀਜ਼ਾਂ ਦੀ ਕਦਰ ਸਮਝਦੇ ਹਾਂ। ਪਰ ਜਦੋਂ ਸਮਾਂ ਨਿਕਲ ਜਾਂਦਾ ਹੈ, ਜਦੋਂ ਮੌਤ ਆ ਕੇ ਘਰ ਦਾ ਦਰਵਾਜ਼ਾ ਖੜਕਾਉਂਦੀ ਹੈ, ਜਦੋਂ ਮੌਤ ਸਰਾਣੇ ਖੜੀ ਹੁੰਦੀ ਹੈ ਔਰ ਬੰਦੇ ਕੋਲ ਗਿਣਤੀ ਦੇ ਸਵਾਸ ਹੁੰਦੇ ਹੈ, ਉਦੋਂ ਬੰਦਾ ਬੜਾ ਪਛਤਾਉਂਦਾ ਹੈ। ਹੱਥ ਮਰੋੜੈ ਤਨ ਕੱਪੇ, ਸਿਆਹੂ ਹੋਆ ਸੇਤ। ਫਿਰ ਬੰਦਾ ਹੱਥ ਵੀ ਮਰੋੜਦਾ, ਤਨ ਕੰਬਦਾ ਹੈ, ਪਰ ਪਿਆਰਿਓ ਉਸ ਟਾਈਮ ਕੁਝ ਨਹੀਂ ਹੋ ਸਕਦਾ। ਸੋ ਇਸ ਕਰਕੇ ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਹੈ। ਜਿਹੜੇ ਸਵਾਸ ਮਿਲੇ ਨੇ, ਜਿਹੜਾ ਇਹ ਸਮਾਂ ਮਿਲਿਆ, ਜੀਵਨ ਮਿਲਿਆ, ਬੜਾ ਕੀਮਤੀ ਹੈ। ਫਿਰ ਜਿਹੜੇ ਸਰੀਰ ਦੇ ਅੰਗ ਨੇ, ਇਕੱਲੇ ਇਕੱਲੇ ਸਰੀਰ ਦੇ ਅੰਗ ਲਈ ਉਸ ਵਾਹਿਗੁਰੂ ਦਾ ਸ਼ੁਕਰ ਕਰੋ। ਜਿਨ੍ਹਾਂ ਕੋਲ ਅੱਖਾਂ ਨਹੀਂ ਉਹਨਾਂ ਨੂੰ ਜਾ ਕੇ ਕਦੇ ਪੁੱਛਿਓ ਬਈ ਅੱਖਾਂ ਦਾ ਕੀ ਮੁੱਲ ਹੈ। ਜਿਨ੍ਹਾਂ ਕੋਲ ਪੈਰ ਨਹੀਂ ਉਹਨਾਂ ਨੂੰ ਜਾ ਕੇ ਪੁੱਛਿਓ ਪੈਰਾਂ ਦਾ ਕੀ ਮੁੱਲ ਹੈ। ਜਿਨ੍ਹਾਂ ਕੋਲ ਹੱਥ ਨਹੀਂ ਉਹਨਾਂ ਨੂੰ ਜਾ ਕੇ ਪੁੱਛਿਓ ਹੱਥਾਂ ਦਾ ਕੀ ਮੁੱਲ ਹੈ। ਸੋ ਸਰੀਰ ਤੇ ਅੰਗ, ਇਹ ਪੂਰਾ ਸਰੀਰ ਬੜਾ ਕੀਮਤੀ ਹੈ। ਇਹ ਜਿਹੜੇ ਨੈਚੁਰਲੀ ਸਾਨੂੰ ਅੰਗ ਵਾਹਿਗੁਰੂ ਵੱਲੋਂ ਇੱਕ ਦਾਤ ਦੇ ਰੂਪ 'ਚ ਮਿਲ ਗਏ ਆ ਨਾ, ਇਹੋ ਜਿਹੇ ਅਸੀਂ ਦੁਬਾਰਾ ਮੁੱਲ ਨਹੀਂ ਖਰੀਦ ਸਕਦੇ। ਹੂਬਹੂ ਇਸੇ ਤਰ੍ਹਾਂ ਦੇ ਮੁੱਲ ਨਹੀਂ ਖਰੀਦੇ ਜਾ ਸਕਦੇ। ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹੈ ਬਈ ਕੁਝ ਉਹ ਲੋਕ ਨੇ, ਮੂਰਖ ਨੇ, ਜਿਹੜੇ ਵਾਹਿਗੁਰੂ ਦੀਆਂ ਦਾਤਾਂ ਲੈ ਕੇ ਮੁੱਕਰ ਜਾਂਦੇ ਹੈ। ਤੁਸੀਂ ਵੇਖਦੇ ਹੋ ਨਾ ਜ਼ਿੰਦਗੀ ਵਿੱਚ, ਦੁਨੀਆ 'ਚ ਵੀ ਜਿਹੜਾ ਬੰਦਾ ਪੈਸੇ ਲੈ ਕੇ ਮੁੱਕਰ ਜਾਏ, ਕਿਸੇ ਦੀ ਚੀਜ਼ ਲੈ ਕੇ ਮੁੱਕਰ ਜਾਏ, ਉਹਦੇ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਉਹ ਬੰਦਾ ਬਦਨਾਮ ਹੀ ਹੋ ਜਾਂਦਾ ਹੈ ਵੀ ਕਦੇ ਇੱਕ ਕੋਲੋਂ ਪੈਸੇ ਲਏ, ਮਾਰ ਲਏ, ਮੁੱਕਰ ਗਏ, ਫਿਰ ਦੂਜੇ ਕੋਲੋਂ ਲੈ ਕੇ ਮੁੱਕਰ ਗਏ, ਤੀਜੇ ਕੋਲੋਂ ਲੈ ਕੇ ਮੁੱਕਰ ਗਏ, ਔਰ ਹੌਲੀ ਹੌਲੀ ਉਹਦਾ ਫਿਰ ਸਾਰੇ ਆਲੇ ਦੁਆਲੇ ਲੋਕਾਂ ਨੂੰ ਪਤਾ ਲੱਗ ਜਾਂਦਾ, ਫਿਰ ਉਹਦੇ 'ਤੇ ਕੋਈ ਵੀ ਭਰੋਸਾ ਨਹੀਂ ਕਰਦਾ। ਤੇ ਫਿਰ ਸਾਰੇ ਕਹਿਣ ਲੱਗ ਪੈਂਦੇ ਆ ਵੀ ਇਹ ਬੰਦਾ ਬੇਈਮਾਨ ਹੈ, ਇਹ ਝੂਠ ਬੋਲਦਾ, ਇਹ ਲੈ ਕੇ ਵਾਪਸ ਨਹੀਂ ਮੋੜਦਾ, ਫਿਰ ਇਹਨੂੰ ਦੇਣ ਦਾ ਫਾਇਦਾ ਵੀ ਨਹੀਂ। ਤੇ ਸਤਿਗੁਰੂ ਕਹਿੰਦੇ ਆ ਤੈਨੂੰ ਤੇ ਰੱਬ ਨੇ ਇੰਨੀਆਂ ਦਾਤਾਂ ਦਿੱਤੀਆਂ ਨੇ, ਤੇ ਤੂੰ ਵੀ ਕਿਤੇ ਉਹਨਾਂ ਲੋਕਾਂ ਦੀ ਲਾਈਨ 'ਚ ਨਾ ਆ ਜਾਈਂ ਵੀ ਜਿਹੜੇ ਲੈ ਕੇ ਮੁੱਕਰ ਜਾਂਦੇ ਆ। ਨਹੀਂ ਨਹੀਂ, ਜੇ ਤੈਨੂੰ ਕੁਛ ਮਿਲਿਆ ਹੈ ਉਹਦੇ ਬਦਲੇ ਬਸ ਤੂੰ ਉਹਦਾ ਧੰਨਵਾਦ ਹੀ ਕਰ ਸਕਦਾ, ਹੋਰ ਕੋਈ ਮੁੱਲ ਨਹੀਂ ਦੇ ਸਕਦਾ, ਹੋਰ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਉਹਦੇ ਅੱਗੇ ਆਪਣੇ ਸਵਾਸਾਂ ਲਈ, ਆਪਣੇ ਸਰੀਰ ਲਈ, ਪਰਿਵਾਰ ਲਈ ਧੰਨਵਾਦ ਕਰ। ਸਵੇਰੇ ਉੱਠ ਕੇ
ਸਰੀਰ ਦੇ ਅੰਗਾਂ ਲਈ ਧੰਨਵਾਦ ਕਰ, ਜਿਹੜਾ ਤੈਨੂੰ ਪਰਿਵਾਰ ਮਿਲਿਆ ਉਹਦੇ ਲਈ ਧੰਨਵਾਦ ਕਰ, ਜੋ ਤੈਨੂੰ ਰਹਿਣ ਲਈ ਘਰ ਦਿੱਤਾ ਹੈ ਉਹਦੇ ਲਈ ਧੰਨਵਾਦ ਕਰ, ਜਿਹੜਾ ਤੈਨੂੰ ਖਾਣ ਲਈ ਇੰਨੇ ਪਦਾਰਥ ਦੇ ਰਿਹਾ ਉਹਦੇ ਲਈ ਧੰਨਵਾਦ ਕਰ। ਸੋ ਪਿਆਰਿਓ, ਤੁਸੀਂ ਇਹ ਕਰਕੇ ਵੇਖਿਓ, ਜਦੋਂ ਤੁਸੀਂ ਸ਼ੁਕਰਾਨਾ ਕਰਨ ਲੱਗ ਜਾਓਗੇ ਨਾ ਸਵੇਰੇ ਉੱਠ ਕੇ, ਤੇ ਤੁਹਾਡਾ ਜਿਹੜਾ ਵਿਚਾਰਾਂ ਦਾ ਪੈਟਰਨ ਹੈ, ਥੋਟ ਦਾ ਜਿਹੜਾ ਪੈਟਰਨ ਹੈ, ਪੂਰਾ ਚੇਂਜ ਹੋਣ ਲੱਗ ਜਾਏਗਾ। ਫਿਰ ਤੁਹਾਨੂੰ ਦਿਨੇ ਇੰਜ ਮਹਿਸੂਸ ਹੋਏਗਾ ਵੀ ਵਾਹਿਗੁਰੂ ਦੀਆਂ ਦਾਤਾਂ ਬਹੁਤ ਨੇ ਜੋ ਸਾਨੂੰ ਮਿਲੀਆਂ ਹੋਈਆਂ ਨੇ, ਬੜਾ ਕੁਝ ਮਿਲਿਆ ਹੋਇਆ ਹੈ। ਫਿਰ ਜੇ ਕਿਤੇ ਕੋਈ ਚੀਜ਼ ਇਸ ਤਰ੍ਹਾਂ ਦੀ ਵੀ ਨਜ਼ਰ ਆਏਗੀ ਨਾ ਵੀ ਜਿਹੜੀ ਨਹੀਂ ਮਿਲੀ ਹੋਈ, ਤੇ ਫਿਰ ਵੀ ਉਹ ਵਿਚਾਰ ਅੰਦਰ ਆਉਣਗੇ ਵੀ ਨਹੀਂ ਨਹੀਂ, ਸ਼ੁਕਰਾਨਾ ਹੀ ਕਰਨਾ ਹੈ, ਉਹਨੇ ਬੜਾ ਕੁਝ ਦਿੱਤਾ ਹੋਇਆ। ਫਿਰ ਚੜ੍ਹਦੀ ਕਲਾ 'ਚ ਅਸੀਂ ਰਹਿਣ ਲੱਗ ਪਾਂਗੇ। ਤੇ ਜੇ ਸਵੇਰੇ ਅੱਖ ਖੁੱਲ੍ਹਦਿਆਂ ਸਾਰੀ ਸ਼ਿਕਾਇਤਾਂ ਕਰਨ ਲੱਗ ਪਏ ਵੀ ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ, ਮੇਰੇ ਕੋਲ ਆਹ ਚੀਜ਼ ਘੱਟ ਹੈ, ਵੇਖੋ ਪੂਰਾ ਸੰਸਾਰ ਕਦੇ ਇੱਕ ਮਨੁੱਖ ਨੂੰ ਨਹੀਂ ਮਿਲ ਸਕਦਾ। ਦੁਨੀਆ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਮਨੁੱਖ ਨਹੀਂ ਜਿਹਨੂੰ ਪੂਰਾ ਸੰਸਾਰ ਮਿਲਿਆ ਹੋਵੇ, ਸਭ ਕੁਝ ਮਿਲ ਗਿਆ ਹੋਵੇ। ਕੁਝ ਨਾ ਕੁਝ ਅਧੂਰਾ ਰਹਿ ਹੀ ਜਾਂਦਾ, ਕੁਝ ਨਾ ਕੁਝ ਖਾਲੀਪਣ ਰਹਿ ਹੀ ਜਾਂਦਾ। ਜੇ ਬਹੁਤ ਜ਼ਿਆਦਾ ਧਨ ਮਿਲ ਜਾਏਗਾ, ਹੋ ਸਕਦਾ ਹੈ ਤੰਦਰੁਸਤੀ ਜਿਹੜੀ ਹੈ ਉਹ ਪ੍ਰਮਾਤਮਾ ਖੋ ਲਵੇ। ਜੇ ਤੰਦਰੁਸਤੀ ਵੀ ਮਿਲ ਗਈ, ਹੋ ਸਕਦਾ ਹੈ ਮਨ ਬੇਚੈਨ ਰਹਿਣ ਲੱਗ ਪਏ, ਮਨ ਅਸ਼ਾਂਤ ਰਹਿਣ ਲੱਗ ਪਏ, ਜਾਂ ਹੋਰ ਚੀਜ਼ ਵਿੱਚੋਂ ਕੋਈ ਮਿਸ ਹੋ ਜਾਏ। ਇਸ ਕਰਕੇ ਪੂਰਾ ਸੰਸਾਰ ਕਦੇ ਇੱਕ ਮਨੁੱਖ ਨੂੰ ਨਹੀਂ ਮਿਲਦਾ, ਤੇ ਇਸ ਕਰਕੇ ਉਹ ਚੀਜ਼ ਛੱਡ ਕੇ ਜੋ ਨਹੀਂ ਮਿਲੀ, ਜੋ ਮਿਲਿਆ ਹੈ ਉਹਦੇ ਲਈ ਸ਼ੁਕਰ ਕਰਨਾ ਚਾਹੀਦਾ। 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੇ, ਏਕ ਪੀ ਨਾ ਦੇ 10 ਪੀ ਹਿਰਲੇ, ਤੋ ਮੂੜਾ ਕਹੋ ਕਹਾਂ ਕਰੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਬਚਨ ਹੈ, ਸੁਖਮਣੀ ਸਾਹਿਬ ਦਾ ਫਰਮਾਉਂਦੇ ਹੈ ਕਿ ਉਸ ਵਾਹਿਗੁਰੂ ਦਾ ਸਦਾ ਹੀ ਸ਼ੁਕਰਾਨਾ ਜੋ ਹੈ ਉਹ ਕਰਨਾ ਚਾਹੀਦਾ ਹੈ। ਕੇਤਿਆਂ ਦੁਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਬੜੀਆਂ ਪਿਆਰੀਆਂ ਪੰਕਤੀਆਂ, ਬੜੀਆਂ ਹੀ ਕਮਾਲ ਦੀਆਂ ਪੰਕਤੀਆਂ ਗੁਰੂ ਨਾਨਕ ਦੇਵ ਸਾਹਿਬ ਦੀਆਂ। ਕੇਤਿਆਂ ਦੁਖ ਭੂਖ ਸਦ ਮਾਰ, ਬੜੀ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕਰਿਓ ਬਈ ਬੜਿਆਂ ਦੇ ਜੀਵਨ ਵਿੱਚ ਦੁੱਖ ਹੈ, ਬੜਿਆਂ ਦੇ ਜੀਵਨ ਵਿੱਚ ਭੁੱਖ ਹੈ, ਬੜਿਆਂ ਦੇ ਜੀਵਨ ਵਿੱਚ ਤਕਲੀਫਾਂ ਨੇ। ਸਤਿਗੁਰੂ ਕਹਿੰਦੇ ਕੇਤਿਆਂ ਦੁਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਵਾਹਿਗੁਰੂ ਜੀ, ਜਿਹੜਾ ਮਨੁੱਖਾਂ ਦੇ ਜੀਵਨ ਵਿੱਚ ਦੁੱਖ ਹੁੰਦਾ ਹੈ, ਜਿਹੜੀਆਂ ਤਕਲੀਫਾਂ ਹੁੰਦੀਆਂ ਨੇ, ਇਹ ਵੀ ਤੇਰੀ ਹੀ ਦਾਤ ਹੈ। ਸਤਿਗੁਰੂ ਦੁੱਖਾਂ ਨੂੰ ਵੀ ਦਾਤ ਹੀ ਕਹਿੰਦੇ ਆ। ਅਸੀਂ ਤੇ ਕੱਲਾ ਸੁੱਖਾਂ ਨੂੰ ਦਾਤ ਕਹਿੰਦੇ ਆ ਨਾ, ਬਈ ਮੈਨੂੰ ਆਹ ਸੁੱਖ ਮਿਲ ਜੇ, ਮੈਨੂੰ ਆਹ ਸੁੱਖ ਮਿਲ ਜਾਏ। ਪਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੁੱਖਾਂ ਨੂੰ ਵੀ ਦਾਤ ਕਿਹਾ। ਜਪਜੀ ਸਾਹਿਬ ਦੀਆਂ ਪੰਕਤੀਆਂ ਜੇ ਤੁਸੀਂ ਸਮਝ ਗਏ ਨਾ, ਤੇ ਫਿਰ ਤੁਹਾਨੂੰ ਸਮਝ ਲਓ ਵੀ ਜੀਵਨ ਦੇ ਵਿੱਚ ਜਿਹੜੇ ਆ ਛੋਟੇ-ਮੋਟੇ ਦੁੱਖ ਆਉਂਦੇ ਆ ਨਾ, ਤੁਹਾਨੂੰ ਦੁਖੀ ਨਹੀਂ ਕਰ ਪਾਉਣਗੇ। ਇਹ ਲੱਗਣ ਲੱਗ ਪਏਗਾ ਵੀ ਇਹ ਵੀ ਵਾਹਿਗੁਰੂ ਦੀ ਦਾਤ ਹੈ। ਕੇਤਿਆਂ ਦੁਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਵਾਹਿਗੁਰੂ ਜੀ, ਇਹ ਵੀ ਤੇਰੀ ਦਾਤ ਹੈ। ਹੁਣ ਤੁਸੀਂ ਕਹੋਗੇ, ਸਵਾਲ ਪੈਦਾ ਹੋਏਗਾ, ਬਈ ਦੁੱਖ ਕਿਵੇਂ ਦਾਤ ਹੈ? ਸੁੱਖ ਨੂੰ ਤੇ ਅਸੀਂ ਮੰਨਦੇ ਹਾਂ ਵੀ ਵਾਹਿਗੁਰੂ ਦੀ ਦਾਤ ਹੁੰਦੀ ਹੈ। ਕਿਸੇ ਨੂੰ ਪੁੱਤਰ ਮਿਲ ਗਿਆ, ਧਨ ਮਿਲ ਗਿਆ, ਜ਼ਮੀਨ ਮਿਲ ਗਈ, ਤੰਦਰੁਸਤੀ ਮਿਲ ਗਈ, ਹੋਰ ਦੁਨੀਆ ਦੇ ਪਦਾਰਥ ਮਿਲ ਗਏ, ਇੱਜ਼ਤ ਮਿਲ ਗਈ, ਪਦਵੀ ਮਿਲ ਗਈ, ਬਈ ਇਹ ਇੱਕ ਦਾਤ ਹੈ। ਪਰ ਦੁੱਖ ਕਿਵੇਂ ਦਾਤ ਹੈ? ਵੀ ਰੋਗ ਲੱਗ ਗਿਆ, ਗਰੀਬੀ ਆ ਗਈ, ਤਕਲੀਫਾਂ ਆ ਗਈਆਂ, ਜ਼ਿੰਦਗੀ 'ਚ ਵੱਡੀਆਂ ਵੱਡੀਆਂ ਮੁਸ਼ਕਲਾਂ ਆ ਗਈਆਂ, ਕਿ ਇਹ ਵੀ ਦਾਤ ਹੈ? ਸਤਿਗੁਰੂ ਕਹਿੰਦੇ ਇਹ ਵੀ ਦਾਤ ਹੈ। ਤੁਸੀਂ ਹੋਰ ਵੀ ਉਹ ਬਚਨ ਸੁਣਦੇ ਹੋ ਨਾ ਪਾਤਸ਼ਾਹ ਜੀ ਦੇ, ਕਿ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਜਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂ ਕਹਿ, ਕੰਚਨ ਮਾਟੀ ਮਾਨੈ। ਜਿਹੜਾ ਰੱਬ ਦਾ ਪਿਆਰਾ ਹੈ ਉਹ ਦੁੱਖਾਂ 'ਚ ਦੁੱਖ ਨਹੀਂ ਮੰਨਦਾ। ਕਿਉਂ ਨਹੀਂ ਮੰਨਦਾ? ਕਿਉਂਕਿ ਉਹਨੂੰ ਇਸ ਗੱਲ ਦਾ ਪਤਾ ਹੈ ਬਈ ਦੁੱਖਾਂ ਦੇ ਵਿੱਚ ਸੁੱਖਾਂ ਦਾ ਬੀਜ ਛੁਪਿਆ ਹੋਇਆ ਹੈ, ਤੇ ਸੁੱਖਾਂ ਦੇ ਵਿੱਚ ਦੁੱਖਾਂ ਦਾ ਬੀਜ ਛੁਪਿਆ ਹੋਇਆ ਹੈ। ਬਹੁਤ ਗਹਿਰਾਈ ਵਿੱਚ ਜਾ ਕੇ ਸਮਝਣ ਦੀ ਕੋਸ਼ਿਸ਼ ਕਰਿਓ। ਕਿਸੇ ਵੀ ਸੁੱਖ ਦੇ ਵਿੱਚ ਦੁੱਖਾਂ ਦਾ ਬੀਜ ਹੈ, ਔਰ ਕਿਸੇ ਦੁੱਖ ਦੇ ਵਿੱਚ ਸੁੱਖਾਂ ਦਾ ਬੀਜ ਹੋ ਸਕਦਾ ਹੈ। ਕਿਉਂ?
ਇੱਕ ਹੋਰ ਬਚਨ ਵੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਕਿ ਸਭ ਕੋ ਮੰਗੈ ਸੁਖ ਕੋ ਦੁੱਖ ਨਾ ਮੰਗੈ ਕੋਏ, ਸੁਖ ਹੈ ਕੋ ਦੁੱਖ ਅਗਲਾ ਮਨਮੁਖ ਬੂਝ ਨਾ ਹੋਏ। ਵੀ ਸਾਰੇ ਸੁੱਖ ਮੰਗਦੇ ਨੇ, ਦੁੱਖ ਕੋਈ ਵੀ ਨਹੀਂ ਮੰਗਦਾ, ਪਰ ਦੁੱਖ ਤੋਂ ਬਾਅਦ ਸੁੱਖ ਜਨਮ ਲੈਂਦਾ ਹੈ ਤੇ ਸੁੱਖ ਤੋਂ ਬਾਅਦ ਦੁੱਖ ਜਨਮ ਲੈਂਦਾ ਹੈ। ਜੀਵਨ ਵਿੱਚ ਬੜੇ ਸੁੱਖ ਆ ਗਏ, ਬੰਦਾ ਆਲਸੀ ਹੋ ਗਿਆ, ਦਰਿਦਰੀ ਹੋ ਗਿਆ, ਵਾਹਿਗੁਰੂ ਦਾ ਨਾਮ ਹੀ ਭੁੱਲ ਗਿਆ, ਹੰਕਾਰੀ ਹੋ ਗਿਆ, ਅਯਾਸ਼ ਹੋ ਗਿਆ। ਹੌਲੀ ਹੌਲੀ ਜੀਵਨ ਵਿੱਚ ਦੁੱਖ ਆਉਣਗੇ, ਕਿਉਂਕਿ ਇਹਨਾਂ ਸੁੱਖਾਂ ਦੇ ਵਿੱਚ ਹੀ ਦੁੱਖਾਂ ਦਾ ਬੀਜ ਛੁਪਿਆ ਹੋਇਆ ਹੈ। ਜੀਵਨ ਵਿੱਚ ਬੜੇ ਦੁੱਖ ਆ ਗਏ, ਜੀਵਨ ਵਿੱਚ ਗਰੀਬੀ ਆ ਗਈ, ਜੀਵਨ ਵਿੱਚ ਮੁਸ਼ਕਲਾਂ ਆ ਗਈਆਂ, ਤੇ ਹੋਏਗਾ ਕੀ ਪਿਆਰਿਓ, ਅਸੀਂ ਪਰਮਾਤਮਾ ਨਾਲ ਜੁੜ ਜਾਵਾਂਗੇ। ਅਸੀਂ ਅੰਦਰੋਂ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗ ਪਾਂਗੇ, ਅਸੀਂ ਗੁਰਬਾਣੀ ਪੜ੍ਹਨ ਲੱਗ ਪਾਂਗੇ, ਅਸੀਂ ਗੁਰੂ ਘਰ ਜਾਣ ਲੱਗ ਪਾਂਗੇ। ਹੌਲੀ ਹੌਲੀ ਸਾਨੂੰ ਆਲਸ ਤਿਆਗਣਾ ਪਏਗਾ, ਕਿਉਂਕਿ ਕੇਤਿਆਂ ਦੂਖ ਭੂਖ ਸਦ ਮਾਰ, ਘਰ ਵਿੱਚ ਗਰੀਬੀ ਹੈ, ਉਦਮ ਕਰਨਾ ਪਏਗਾ, ਮਿਹਨਤ ਕਰਨੀ ਪਏਗੀ। ਫਿਰ ਬੱਚਿਆਂ ਨੂੰ ਵੀ ਇਸ ਤਰ੍ਹਾਂ ਲੱਗਣ ਲੱਗ ਪੈਂਦਾ ਹੈ, ਜਿਹੜੇ ਕਿਸੇ ਗਰੀਬ ਪਰਿਵਾਰ ਦੇ ਬੱਚੇ ਹੁੰਦੇ ਆ, ਜਿੱਥੇ ਬਹੁਤ ਜ਼ਿਆਦਾ ਧਨ ਦੀ ਥੋੜ ਹੁੰਦੀ ਹੈ, ਬਈ ਬੱਚਿਆਂ ਨੂੰ ਵੀ ਲੱਗਦਾ ਵੀ ਮੈਨੂੰ ਕੁਝ ਕਰਨਾ ਪੈਣਾ। ਤੇ ਇਸ ਕਰਕੇ ਤੁਸੀਂ ਦੁਨੀਆ ਦੇ ਵਿੱਚ ਵੇਖਦੇ ਹੋ ਵੀ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਆਮ ਗਰੀਬ ਪਰਿਵਾਰਾਂ ਚੋਂ ਬੱਚੇ ਨਿਕਲਦੇ ਆ, ਉਹ ਜ਼ਿੰਦਗੀ ਦੇ ਵਿੱਚ ਦੁਨੀਆ 'ਚ ਬਹੁਤ ਵੱਡੇ ਵੱਡੇ ਮਰਾਤਬੇ ਹਾਸਲ ਕਰ ਲੈਂਦੇ ਹੈ, ਕਿਉਂਕਿ ਉਹਨਾਂ ਨੂੰ ਬਚਪਨ ਤੋਂ ਹੀ ਨਜ਼ਰ ਆਉਣ ਲੱਗ ਪੈਂਦਾ ਵੀ ਸਾਨੂੰ ਕੁਝ ਕਰਨਾ ਪੈਣਾ, ਹੱਥ ਪੈਰ ਮਾਰਨੇ ਪੈਣੇ ਆ। ਇਸ ਕਰਕੇ ਉਹਨਾਂ ਬੱਚਿਆਂ ਦੇ ਲਈ ਜਿਹੜੀ ਗਰੀਬੀ ਹੈ ਉਹ ਕੀ ਬਣ ਗਿਆ, ਉਹ ਸੁੱਖਾਂ ਦਾ ਬੀਜ ਬਣ ਗਿਆ। ਦੁੱਖ ਜਿਹੜਾ ਸੀ ਉਹ ਦਾਰੂ ਬਣ ਗਿਆ। ਪਰ ਜੇ ਪਰਿਵਾਰ ਅਮੀਰ ਹੈ ਤੇ ਬੱਚਿਆਂ ਨੂੰ ਵੀ ਲੱਗਣ ਲੱਗ ਪਿਆ ਬਈ ਧਨ ਬਹੁਤ ਹੈ, ਕੁਛ ਵੀ ਕਰਨ ਦੀ ਲੋੜ ਨਹੀਂ। ਔਰ ਕਈ ਵਾਰੀ ਹੁੰਦਾ ਵੀ ਕੁਝ ਬੱਚੇ, ਬਹੁਤ ਸਾਰੇ ਪਰਿਵਾਰਾਂ ਵਿੱਚ ਇਸ ਤਰ੍ਹਾਂ ਵੇਖੀਦਾ ਵੀ ਸਹੂਲਤਾਂ ਬਹੁਤ ਨੇ, ਬੱਚੇ ਆਲਸੀ ਹੋ ਜਾਂਦੇ ਆ, ਜਾਂ ਬਹੁਤ ਸਾਰੇ ਬੱਚੇ ਨਸ਼ਿਆਂ 'ਚ ਲੱਗ ਜਾਂਦੇ ਆ। ਜੇ ਬਹੁਤੇ ਧਨ ਕਰਕੇ ਬੱਚਾ ਨਸ਼ੇ 'ਚ ਲੱਗ ਗਿਆ, ਉਹ ਜਿਹੜਾ ਸੁੱਖ ਸੀ ਉਹ ਕੀ ਬਣ ਗਿਆ, ਉਹ ਦੁੱਖ ਦਾ ਬੀਜ ਬਣ ਗਿਆ। ਉਹ ਸੁੱਖ ਜਿਹੜਾ ਸੀ, ਦੁੱਖ ਜਿਹੜਾ ਸੀ ਉਹ ਦਾਰੂ ਬਣਿਆ, ਇੱਧਰ ਸੁੱਖ ਜਿਹੜਾ ਸੀ ਉਹ ਰੋਗ ਬਣ ਗਿਆ। ਜੇ ਤੁਸੀਂ ਗਹਿਰਾਈ ਵਿੱਚ ਸਮਝੋਗੇ ਨਾ ਜਾ ਕੇ, ਤੇ ਸੁੱਖ ਜੇ ਬੰਦੇ ਨੂੰ ਆਲਸੀ ਬਣਾ ਦੇਵੇ, ਸੁੱਖ ਜੇ ਬੰਦੇ ਨੂੰ ਅਯਾਸ਼ ਬਣਾ ਦੇਵੇ, ਸੁੱਖ ਜੇ ਬੰਦੇ ਨੂੰ ਨਸ਼ੇ ਨਾਲ ਜੋੜ ਦੇਵੇ, ਸੁੱਖ ਜੇ ਬੰਦੇ ਨੂੰ ਪਰਮਾਤਮਾ ਨਾਲ ਤੋਂ ਤੋੜ ਦੇਵੇ, ਜੇ ਹੰਕਾਰੀ ਬਣਾ ਦੇਵੇ, ਤੇ ਸਮਝ ਲਓ ਸੁੱਖ ਜਿਹੜਾ ਰੋਗ ਬਣ ਗਿਆ। ਤੇ ਜੇ ਦੁੱਖ ਤੁਹਾਨੂੰ ਪਰਮਾਤਮਾ ਨਾਲ ਜੋੜ ਦੇਵੇ, ਮਿਹਨਤੀ ਬਣਾ ਦੇਵੇ, ਉਦਮੀ ਬਣਾ ਦੇਵੇ, ਤੁਹਾਨੂੰ ਲੱਗਣ ਲੱਗ ਪਏ ਵੀ ਮੈਨੂੰ ਹੁਣ ਕੁਝ ਕਰਨਾ ਹੀ ਪੈਣਾ ਜੀਵਨ ਦੇ ਵਿੱਚ, ਐਵੇਂ ਗੁਜ਼ਾਰਾ ਨਹੀਂ ਹੋਣਾ, ਤੇ ਸਮਝ ਲਓ ਉਹ ਦੁੱਖ ਜੇ ਤੁਹਾਨੂੰ ਨਿਮਰਤਾ 'ਚ ਲੈ ਆਇਆ, ਉਹਨੇ ਪਰਮਾਤਮਾ ਦੇ ਨਾਮ ਨਾਲ ਜੋੜਤਾ, ਤੁਹਾਨੂੰ ਮਿਹਨਤੀ ਬਣਾਤਾ, ਉਦਮੀ ਬਣਾਤਾ, ਤੇ ਉਹ ਦੁੱਖ ਜਿਹੜਾ ਸੀਗਾ ਉਹ ਦਾਰੂ ਬਣ ਗਿਆ। ਇਸ ਕਰਕੇ ਪਾਤਸ਼ਾਹ ਜੀ ਨੇ ਦੁੱਖਾਂ ਨੂੰ ਵੀ ਪਰਮਾਤਮਾ ਦੀ ਦਾਤ ਕਿਹਾ ਵੀ ਜਦੋਂ ਕਿਸੇ ਬੰਦੇ ਕੋਲੋਂ ਵਾਹਿਗੁਰੂ ਨੇ ਕੁਝ ਵੱਡਾ ਕੰਮ ਕਰਾਉਣਾ ਹੁੰਦਾ ਹੈ ਤੇ ਉਹਦੇ ਜੀਵਨ ਦੇ ਵਿੱਚ ਦੁੱਖ ਆਉਂਦੇ ਨੇ। ਤੁਸੀਂ ਸਰਦਾਰ ਹਰੀ ਸਿੰਘ ਨਲਵਾ ਜੀ ਦਾ ਜੀਵਨ ਪੜ੍ਹ ਲਓ। ਬਚਪਨ ਦੇ ਵਿੱਚ ਹੀ ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ। ਕਿਉਂ? ਕਿਉਂਕਿ ਵਾਹਿਗੁਰੂ ਨੇ ਪਹਿਲਾਂ ਹੀ ਇਸ ਤਰ੍ਹਾਂ ਦਾ ਆਲਾ ਦੁਆਲਾ ਸਿਰਜ ਦਿੱਤਾ, ਜੀਵਨ 'ਚ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਖੜੀਆਂ ਕਰਤੀਆਂ ਤਾਂ ਕਿ ਇਹ ਬੱਚਾ ਜਿਹੜਾ ਵੱਡਾ ਹੋ ਕੇ ਇਹਨਾਂ ਦੁੱਖਾਂ ਦੇ ਵਿੱਚੋਂ ਨਿਕਲ ਕੇ ਇਹਦਾ ਜੀਵਨ ਘੜਿਆ ਜਾ ਸਕੇ ਔਰ ਜੀਵਨ ਦੇ ਵਿੱਚ ਬਹੁਤ ਕੁਝ ਵੱਡਾ ਕਰ ਸਕੇ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਜੀਵਨ ਪੜ੍ਹ ਲਓ। ਉਹਨਾਂ ਦੇ ਬਚਪਨ ਦੇ ਵਿੱਚ ਹੀ ਜਿਹੜੇ ਨੇ ਪਿਤਾ ਜੀ ਜੋ ਹਨ ਉਹ ਚੜ੍ਹਾਈ ਕਰ ਗਏ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ। ਲਾਹੌਰ ਦੀ ਧਰਤੀ ਦੇ ਉੱਤੇ ਆਪ ਜੀ ਦਾ ਪ੍ਰਕਾਸ਼ ਹੋਇਆ ਤੇ ਬਚਪਨ ਦੇ ਵਿੱਚ ਹੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਜੋ ਹਨ ਉਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਸੀ ਲਾਹੌਰ ਦੀ ਧਰਤੀ ਦੇ ਉੱਤੇ। ਚੂਨਾ ਮੰਡੀ ਵਿੱਚ ਆਪ ਜੀ ਦਾ ਪ੍ਰਕਾਸ਼ ਹੋਇਆ ਸੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ। ਬਚਪਨ ਦਾ ਜਿਹੜਾ ਨਾਮ ਸੀ ਉਹ ਭਾਈ ਜੇਠਾ ਜੋ ਹੈ ਉਹ ਰੱਖਿਆ ਗਿਆ ਸੀ। ਤੇ ਪਹਿਲਾਂ ਆਪ ਜੀ ਦੇ ਮਾਤਾ ਜੀ ਚੜ੍ਹਾਈ ਕਰ ਗਏ, ਬੜੀ ਛੋਟੀ ਉਮਰ ਸੀ, ਤੇ ਫਿਰ ਥੋੜਾ ਸਮਾਂ ਲੰਘਿਆ, ਪਿਤਾ ਜੀ ਸੰਭਾਲ ਕਰਦੇ ਰਹੇ। ਤੇ ਫਿਰ ਇੱਕ ਦਿਨ ਜਦੋਂ ਸਵੇਰੇ ਉੱਠੇ ਤੇ ਅੱਜ ਪਿਤਾ ਜੀ ਉੱਠੇ ਨਹੀਂ ਤੇ ਭਾਈ ਜੇਠਾ ਜੀ ਵੇਖਦੇ ਐ ਉਮਰ ਬੜੀ ਛੋਟੀ ਸੀ ਬਈ ਅੱਜ ਪਿਤਾ ਜੀ ਨਹੀਂ ਉੱਠੇ। ਇੱਕ ਖੇਸ ਲੈ ਕੇ ਉਹ ਮੰਜੇ ਤੇ ਸੁੱਤੇ ਹੋਏ ਆ ਔਰ ਅੱਗੇ ਅਕਸਰ ਇਸ ਤਰ੍ਹਾਂ ਹੁੰਦਾ ਸੀ ਬਈ ਪਿਤਾ ਜੀ ਨੇ ਉੱਠ ਜਾਣਾ ਤੇ ਉਹਨਾਂ ਨੇ ਬੱਚਿਆਂ ਨੂੰ ਉਠਾਉਣਾ
ਕੁਛ ਘਰ ਦੇ ਕੰਮ ਆਦਿਕ ਨਿਬੇੜ ਲੈਣੇ, ਫਿਰ ਬੱਚਿਆਂ ਨੂੰ ਉਠਾਉਣਾ। ਪਰ ਅੱਜ ਪਿਤਾ ਜੀ ਲੇਟੇ ਹੋਏ ਐ ਤੇ ਭਾਈ ਜੇਠਾ ਜੀ ਛੋਟੇ-ਮੋਟੇ ਘਰ ਦੇ ਕੰਮ ਕਰਕੇ ਜਦੋਂ ਨੇੜੇ ਆਏ ਮੰਜੇ ਦੇ ਕੋਲ, ਤੇ ਜਦੋਂ ਉੱਤੇ ਜਿਹੜੀ ਚਾਦਰ ਸੀਗੀ, ਖੇਸ ਸੀ ਜਿਹੜਾ ਖਿੱਚਿਆ ਤੇ ਵੇਖਿਆ ਨੇੜੇ ਹੋ ਕੇ, ਤੇ ਪਿਤਾ ਜੀ ਚੜ੍ਹਾਈ ਕਰ ਚੁੱਕੇ ਸੀ। ਆਪਣੀ ਨਾਨੀ ਦੀ ਉਂਗਲ ਫੜ ਕੇ ਮੜੀਆਂ 'ਚ ਗਏ, ਕਦੇ ਮਾਂ ਦੀ ਚਿਖਾ ਸਾਹਮਣੇ ਬਲਦੀ ਵੇਖੀ ਸੀ, ਅੱਜ ਪਿਤਾ ਦੀ ਚਿਖਾ ਬਲਦੀ ਹੋਈ ਸਾਹਮਣੇ ਵੇਖੀ। ਸਮਾਂ ਲੰਘਿਆ, ਨਾਨੀ ਜੀ ਰੁਕ ਗਏ ਲਾਹੌਰ 'ਚ ਹੀ ਘਰ ਵਿੱਚ, ਕਿਉਂਕਿ ਪਹਿਲਾਂ ਧੀ ਚੜ੍ਹਾਈ ਕਰ ਚੁੱਕੀ ਹੈ, ਫਿਰ ਜਵਾਈ ਵੀ ਚੜ੍ਹਾਈ ਕਰ ਗਿਆ, ਹੁਣ ਛੋਟੇ ਛੋਟੇ ਬੱਚੇ, ਭਾਈ ਜੇਠਾ ਜੀ ਦੇ 2 ਹੋਰ ਵੀ ਛੋਟੇ ਭੈਣ ਭਰਾ ਸੀਗੇ। ਪਰ ਕੋਈ ਵੀ ਬਰਾਦਰੀ ਵਿੱਚੋਂ ਪਤਾ ਲੈਣ ਵਾਸਤੇ ਨਹੀਂ ਆਇਆ, ਕੋਈ ਸਾਰ ਲੈਣ ਲਈ ਨਹੀਂ ਆਇਆ ਵੀ ਬੱਚਿਆਂ ਨੇ ਪ੍ਰਸ਼ਾਦਾ ਛਕਿਆ ਜਾਂ ਨਹੀਂ ਛਕਿਆ, ਕਿਵੇਂ ਦੇ ਹਾਲਾਤ ਹੈ। ਤੇ ਇੱਕ ਦਿਨ ਫਿਰ ਨਾਨੀ ਜੀ ਨੇ ਆਖਿਆ ਸੀ, ਕਿਉਂਕਿ ਉਹ ਬਾਸਰਕੇ ਦੇ ਰਹਿਣ ਵਾਲੇ ਸੀ, ਕਿ ਜੇਠਿਆ ਉੱਠ ਪੁੱਤਰ, ਝੋਲੇ 'ਚ ਕੱਪੜੇ ਪਾ ਲੈ, ਤੇਰੇ ਚਾਚੇ ਤਾਇਆਂ 'ਚੋਂ ਕੋਈ ਵੀ ਤੁਹਾਡੀ ਖਬਰਸਾਰ ਲੈਣ ਵਾਸਤੇ ਨਹੀਂ ਆਇਆ, ਤੇ ਆਓ ਮੈਂ ਤੁਹਾਨੂੰ ਨਾਲ ਬਾਸਰਕੇ ਹੀ ਲੈ ਚੱਲਦੀ ਹਾਂ। ਝੋਲੇ 'ਚ ਕੱਪੜੇ ਪਾ ਕੇ ਭਾਈ ਜੇਠਾ ਘਰ ਦੇ ਦਰਵਾਜ਼ੇ 'ਚੋਂ ਬਾਹਰ ਨਿਕਲਦੇ ਐ, ਨਾਨੀ ਜੀ ਖੜੇ ਐ, ਲੱਕੜ ਦਾ ਉਹ ਦਰਵਾਜ਼ਾ ਬੰਦ ਕਰਦੇ ਐ, ਫਿਰ ਉਸ ਦਰਵਾਜ਼ੇ ਨੂੰ ਜੰਦਰਾ ਮਾਰਦੇ ਐ, ਕਿਉਂਕਿ ਨਾ ਜਵਾਈ ਰਿਹਾ ਨਾ ਧੀ ਰਹੀ, ਤੇ ਛੋਟੇ ਛੋਟੇ ਬੱਚੇ ਲੈ ਕੇ ਇਹ ਬਜ਼ੁਰਗ ਮਾਤਾ ਆਪਣੇ ਨਗਰ ਬਾਸਰਕੇ ਵੱਲ ਚੱਲੀ ਹੈ। ਕੋਲ ਭਾਈ ਜੇਠਾ ਜੀ ਵੀ ਖੜੇ ਨੇ, ਤੇ ਪੁੱਛਦੇ ਆ ਨਾਨੀ ਤੋਂ ਕਿ ਮਾਂ, ਇਹ ਦਰਵਾਜ਼ਾ ਹੁਣ ਕਦੋਂ ਖੁੱਲੇਗਾ? ਇਹਨੂੰ ਆਪਾਂ ਜੰਦਰਾ ਮਾਰ ਚੱਲੇ ਆ। ਜਿਹੜੇ ਘਰ ਦੇ ਵਿਹੜੇ 'ਚ ਬੜੀ ਰੌਣਕ ਹੁੰਦੀ ਸੀ, ਜਿੱਥੇ ਜੀਵਨ ਦੇ ਕੁਝ ਸਾਲ ਮੈਂ ਮਾਂ ਪਿਓ ਦੀ ਗੋਦ ਵਿੱਚ ਖੇਡ ਕੇ ਲੰਘਾਏ, ਜਿੱਥੇ ਬੜੀ ਚਹਿਲ ਪਹਿਲ ਹੁੰਦੀ ਸੀ, ਅੱਜ ਉਸ ਘਰ ਦਾ ਦਰਵਾਜ਼ਾ ਬੰਦ ਹੋ ਗਿਆ। ਮਾਂ, ਇਹ ਦਰਵਾਜ਼ਾ ਕਦੋਂ ਖੁੱਲੇਗਾ? ਤੇ ਨਾਨੀ ਨੇ ਆਖਿਆ ਸੀ, ਜੇਠਿਆ, ਜਦੋਂ ਇਸ ਤਰ੍ਹਾਂ ਕਿਸੇ ਘਰ ਦਾ ਦਰਵਾਜ਼ਾ ਬੰਦ ਹੋ ਜਾਂਦਾ ਹੈ, ਜਿਵੇਂ ਤੁਹਾਡੇ ਘਰ ਦੇ ਦਰਵਾਜ਼ੇ ਨੂੰ ਅੱਜ ਜੰਦਰਾ ਵੱਜ ਗਿਆ ਹੈ, ਜਦੋਂ ਇਸ ਤਰ੍ਹਾਂ ਕਿਸੇ ਦੇ ਘਰ ਦੇ ਦਰਵਾਜ਼ੇ ਨੂੰ ਜੰਦਰਾ ਵੱਜਦਾ ਹੈ, ਤੇ ਫਿਰ ਜਦੋਂ ਪਰਮਾਤਮਾ ਚਾਹੁੰਦਾ ਹੈ, ਉਦੋਂ ਹੀ ਫਿਰ ਇਸ ਤਰ੍ਹਾਂ ਦੇ ਵੱਜੇ ਹੋਏ ਜੰਦਰੇ ਖੁੱਲਿਆ ਕਰਦੇ ਹੈ। ਨਾਨੀ ਦੀ ਉਂਗਲ ਫੜ ਕੇ ਭਾਈ ਜੇਠਾ ਬੜੀ ਛੋਟੀ ਉਮਰ ਦੇ ਵਿੱਚ ਬਾਸਰਕੇ ਨਗਰ ਵੱਲ ਤੁਰੇ। ਲਾਹੌਰ ਵਿੱਚ ਲੋਕ ਗੱਲਾਂ ਕਰਦੇ ਹੋਣੇ ਐ ਕਿ ਉਹ ਹੀ ਭਾਈ ਜੇਠਾ ਹੈ, ਨਾ ਸਿਰ ਤੇ ਮਾਂ ਰਹੀ ਨਾ ਪਿਓ ਰਿਹਾ, ਨਥਾਵਾਂ ਹੋ ਗਿਆ, ਨਿਮਾਣੇ ਹੋ ਗਏ, ਕੋਈ ਵੀ ਪੁੱਛਣ ਵਾਲਾ ਨਹੀਂ ਰਿਹਾ। ਪਰ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਵੀ ਜਿਹੜੇ ਘਰ ਦਾ ਦਰਵਾਜ਼ਾ ਅੱਜ ਮਾਰ ਕੇ ਚੱਲਿਆ ਭਾਈ ਜੇਠਾ, ਇਹ ਨਾ ਸੋਚੋ ਵੀ ਇਹਦਾ ਘਰ ਘਾਟ ਨਹੀਂ ਰਿਹਾ, ਘਰ ਨੂੰ ਜੰਦਰਾ ਵੱਜ ਗਿਆ। ਇੱਕ ਦਿਨ ਇਹਦਾ ਇਸ ਤਰ੍ਹਾਂ ਦਾ ਘਰ ਬਣਨਾ ਹੈ ਜਿਹੜਾ ਦੁਨੀਆ ਦੇ ਘਰਾਂ ਤੋਂ ਸਭ ਤੋਂ ਜ਼ਿਆਦਾ ਸੋਹਣਾ ਘਰ ਹੋਏਗਾ। ਸ਼੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦਾ ਹੀ ਤੇ ਘਰ ਹੈ। ਲੋਕ ਗੱਲਾਂ ਕਰਦੇ ਹੋਣੇ ਆ ਲਾਹੌਰ ਦੇ ਵਿੱਚ, ਬਈ ਇਹਨਾਂ ਦਾ ਆਨੰਦ ਕਾਰਜ ਨਹੀਂ ਹੋ ਸਕਣਾ, ਕਿਉਂਕਿ ਗਰੀਬੀ ਬੜੀ ਹੈ, ਨਾ ਕੋਈ ਜ਼ਮੀਨ ਜਾਇਦਾਦ ਹੈ, ਨਾ ਸਿਰ ਤੇ ਮਾਂ ਪਿਓ ਰਿਹਾ। ਪਰ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਵੀ ਇੱਕ ਦਿਨ ਉਹ ਵੀ ਸਮਾਂ ਆਉਣਾ ਹੈ ਜਦੋਂ ਇਹ ਗੁਰਿਆਈ ਗੱਦੀ ਦੇ ਵਾਰਸ ਬਣਨਗੇ, ਤੇ ਇਹਨਾਂ ਦੇ ਮੁਖ ਵਿੱਚੋਂ ਜਿਹੜੀ ਬਾਣੀ ਨਿਕਲਣੀ ਹੈ, ਉਸ ਬਾਣੀ ਤੋਂ ਬਿਨਾਂ ਕਿਸੇ ਸਿੱਖ ਦਾ ਆਨੰਦ ਕਾਰਜ ਪੂਰਾ ਨਹੀਂ ਹੋ ਸਕੇਗਾ। ਜਿਹੜੀ ਲਾਵਾਂ ਦੀ ਬਾਣੀ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਜਿਨ੍ਹਾਂ ਨਾਲ ਸਾਡੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਹੁੰਦੇ ਹੈ, ਪਿਆਰਿਓ, ਉਹ ਬਾਣੀ ਗੁਰੂ ਰਾਮਦਾਸ ਜੀ ਦੀ ਬਾਣੀ ਹੈ। ਤੇ ਭਾਈ ਜੇਠਾ ਜੀ ਬਾਸਰਕੇ 'ਚ ਆ ਕੇ ਘੁੰਗੜੀਆਂ ਵੇਚ ਕੇ ਗੁਜ਼ਾਰਾ ਕਰਦੇ ਰਹੇ। ਪਰ ਕੁਝ ਲੋਕ ਉਦੋਂ ਕਹਿੰਦੇ ਹੋਣੇ ਆ ਵੀ ਆ ਬਾਹਰ ਜਿਹੜਾ ਰੁੱਖ ਦੇ ਥੱਲੇ ਬੱਚਾ ਰੋਜ਼ ਘੁੰਗੜੀਆਂ ਵੇਚਦਾ ਆ ਕੇ ਬੈਠਾ ਰਹਿੰਦਾ ਹੈ, ਭੁੱਖਾ ਭਾਣਾ ਘੁੰਗਣੀਆਂ ਵੇਚ ਕੇ ਘਰ ਦਾ ਗੁਜ਼ਾਰਾ ਚੱਲਦਾ। ਜੇ ਕੋਈ ਗਰੀਬ ਮੰਗਣ ਵਾਸਤੇ ਆ ਜਾਂਦਾ, ਬਿਨਾਂ ਪੈਸਿਆਂ ਤੋਂ ਵੀ ਦੇ ਦਿੰਦਾ। ਪਰ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਇੱਕ ਦਿਨ ਇਹਦੇ ਘਰ ਵਿੱਚ ਇੰਨੇ ਖੁੱਲ੍ਹੇ ਲੰਗਰ ਵਰਤਿਆ ਕਰਨਗੇ, ਜਿੱਥੇ ਨਾ ਕਿਸੇ ਦੀ ਜਾਤ ਪੁੱਛੀ ਜਾਏਗੀ, ਨਾ ਕਿਸੇ ਦੀ ਬਰਾਦਰੀ ਵੇਖੀ ਜਾਏਗੀ, ਨਾ ਅਮੀਰ ਵੇਖਿਆ ਜਾਏਗਾ, ਨਾ ਗਰੀਬ ਵੇਖਿਆ ਜਾਏਗਾ। ਸੋ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਦਰ ਤੇ ਅਸੀਂ ਜਾ ਕੇ ਅਰਦਾਸਾਂ ਕਰਦੇ ਹਾਂ, ਸ਼੍ਰੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਪਿਆਰਿਓ, ਇਹ ਉਸੇ ਗੁਰੂ ਦਾ ਵਸਾਇਆ ਹੋਇਆ ਨਗਰ ਹੈ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਨੇ ਲਾਹੌਰ ਦੀ ਧਰਤੀ ਦੇ ਉੱਤੇ ਆਪਣੇ ਜੀਵਨ ਦੇ ਵਿੱਚ ਬੜੀਆਂ ਮੁਸ਼ਕਲਾਂ ਵੇਖੀਆਂ, ਬੜੇ ਵੱਡੇ ਵੱਡੇ ਦੁੱਖਾਂ ਨੇ ਆ ਕੇ ਘੇਰਾ ਪਾ ਲਿਆ। ਔਰ ਇਸ ਕਰਕੇ ਉਹ ਦੁੱਖ ਤੇ ਮੁਸ਼ਕਲਾਂ ਆਈਆਂ ਕਿਉਂਕਿ ਇਹਨਾਂ ਦੇ ਵਿੱਚੋਂ ਨਿਕਲ ਕੇ ਹੀ ਭਾਈ ਜੇਠਾ ਜੀ ਨੇ ਜਦੋਂ ਗੁਰੂ ਰਾਮਦਾਸ ਜੀ ਦਾ ਰੂਪ ਬੰਨਣਾ ਸੀ, ਗੁਰਿਆਈ ਗੱਦੀ ਦੇ ਵਾਰਸ ਬੰਨਣਾ ਸੀ,
ਤੇ ਅੰਮ੍ਰਿਤਸਰ ਸਾਹਿਬ ਵਰਗਾ ਨਗਰ ਵਸਾਉਣਾ ਸੀ ਤੇ ਸ਼੍ਰੀ ਹਰਿਮੰਦਰ ਸਾਹਿਬ ਵਰਗਾ ਸਥਾਨ ਜਿਹੜਾ ਉਹ ਪੂਰੀ ਦੁਨੀਆ ਨੂੰ ਦੇਣਾ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਬਖਸ਼ਿਸ਼ ਕਰਦੇ ਐ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਜਦੋਂ ਵੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਆਵੇ, ਕੋਈ ਮੁਸ਼ਕਲ ਆਵੇ, ਤੇ ਆ ਜਿਹੜੀਆਂ ਪੰਕਤੀਆਂ ਨੇ ਨਾ, ਇਹਨਾਂ ਨੂੰ ਪੱਲੇ ਬੰਨ੍ਹ ਲਓ, ਤੁਹਾਨੂੰ ਬੜਾ ਹੌਸਲਾ ਮਿਲੇਗਾ। ਇਸ ਤੋਂ ਵੱਡਾ ਮੋਟੀਵੇਸ਼ਨ ਕੋਈ ਹੋਰ ਹੋ ਹੀ ਨਹੀਂ ਸਕਦਾ। ਅਸੀਂ ਹਮੇਸ਼ਾ ਜਦੋਂ ਦੁਖੀ ਹੁੰਨੇ ਆ, ਉਦਾਸ ਹੁੰਨੇ ਆ, ਮਨ ਟੁੱਟਿਆ ਹੁੰਦਾ ਤੇ ਕਿਸੇ ਮੋਟੀਵੇਸ਼ਨ ਦੀ ਭਾਲ ਵਿੱਚ ਹੁੰਨੇ ਆ। ਪਿਆਰਿਓ, ਗੁਰਬਾਣੀ ਤੋਂ ਵੱਡਾ ਹੋਰ ਸਿੱਖ ਵਾਸਤੇ ਕਿਹੜਾ ਮੋਟੀਵੇਸ਼ਨ ਹੈ? ਸਾਡੇ ਇਤਿਹਾਸ ਤੋਂ ਵੱਡਾ ਇੱਕ ਸਿੱਖ ਦੇ ਲਈ ਹੋਰ ਕਿਹੜਾ, ਇਸ ਤੋਂ ਵੱਡਾ ਹੋਰ ਮੋਟੀਵੇਸ਼ਨ ਹੋ ਸਕਦਾ ਹੈ? ਸੋ ਇਹ ਪੰਕਤੀਆਂ ਆਪਣੇ ਆਪ ਦੇ ਵਿੱਚ ਬੜਾ ਹੌਸਲਾ ਦਿੰਦੀਆਂ ਨੇ। ਜਦੋਂ ਮਨ ਦੁਖੀ ਹੋਵੇ, ਮਨ ਉਦਾਸ ਹੋਵੇ, ਇਹ ਲੱਗੇ ਵੀ ਜੀਵਨ ਵਿੱਚ ਬੜੇ ਦੁੱਖ ਹੈ, ਤੇ ਪੰਕਤੀਆਂ ਦੁਹਰਾ ਲਿਆ ਕਰੋ। ਕਿਹੜੀਆਂ ਪੰਕਤੀਆਂ? ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਵਾਹਿਗੁਰੂ ਜੀ, ਇਹ ਵੀ ਤੇਰੀ ਦਾਤ ਹੈ। ਜੇ ਜੀਵਨ 'ਚ ਦੁੱਖ ਆ ਗਿਆ ਹੈ ਤੇ ਹੱਥ ਜੋੜ ਕੇ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਇਹ ਵੀ ਤੇਰੀ ਦਾਤ ਹੈ। ਜੇ ਕੋਈ ਮੁਸ਼ਕਲ ਆ ਗਈ ਹੈ ਤੇ ਕਹਿ ਦਿਆ ਕਰੋ, ਇਹ ਵੀ ਤੇਰੀ ਦਾਤ ਹੈ। ਬੜਾ ਹੌਸਲਾ ਮਿਲੇਗਾ। ਸਾਧ ਸੰਗਤ, ਜੀਵਨ ਹੀ ਬਦਲ ਜਾਏਗਾ। ਫਿਰ ਤੁਹਾਨੂੰ ਵੱਡੇ ਵੱਡੇ ਦੁੱਖ ਵੀ ਨਾ ਛੋਟੇ ਛੋਟੇ ਨਜ਼ਰ ਆਉਣ ਲੱਗ ਪੈਣਗੇ। ਵੱਡੀਆਂ ਵੱਡੀਆਂ ਮੁਸ਼ਕਲਾਂ ਜਦੋਂ ਇਸ ਤਰ੍ਹਾਂ ਦੀਆਂ ਪੰਕਤੀਆਂ ਰੋਜ਼ ਪੜ੍ਹਾਂਗੇ, ਵਿਚਾਰਾਂਗੇ, ਸਮਝਾਂਗੇ, ਜਦੋਂ ਇਸ ਤਰ੍ਹਾਂ ਦੀ ਗੁਰਬਾਣੀ ਦਾ ਸਾਡੇ ਕੋਲ ਸਹਾਰਾ ਹੋਏਗਾ, ਪਿਆਰਿਓ, ਵੱਡੇ ਵੱਡੇ ਦੁੱਖ ਜਿਹੜੇ ਪਹਾੜਾਂ ਜਿੱਡੇ ਹੁੰਦੇ ਐ, ਉਹ ਵੀ ਸਾਨੂੰ ਤੀਲੇ ਤਿਨਕੇ ਜਿੱਡੇ ਨਜ਼ਰ ਆਉਣ ਲੱਗ ਪੈਣਗੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਜੀ ਅੱਗੇ ਬਖਸ਼ਿਸ਼ ਕਰ ਰਹੇ ਹੈ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੈ ਕੋਏ। ਬੰਦ ਖਲਾਸੀ, ਬੰਧਨਾਂ ਤੋਂ ਛੁਟਕਾਰਾ, ਆਜ਼ਾਦੀ। ਸਤਿਗੁਰੂ ਕਹਿੰਦੇ ਜਿਹੜੀ ਬੰਧਨਾਂ ਤੋਂ ਖਲਾਸੀ ਹੈ ਨਾ, ਉਹ ਵੀ ਤੇਰੇ ਹੁਕਮ 'ਚ ਹੀ ਹੋ ਸਕਦੀ ਹੈ। ਹੋਰ ਆਖ ਨਾ ਸਕੈ ਕੋਈ, ਹੋਰ ਕੋਈ ਤਰੀਕਾ ਹੋ ਹੀ ਨਹੀਂ ਸਕਦਾ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਹੈ ਜੇਤੀਆਂ ਮੋਹ ਖਾਏ। ਜੇ ਕੋ ਖਾਇਕ, ਖਾਇਕ ਫਾਰਸੀ ਦਾ ਸ਼ਬਦ ਹੈ, ਜਿਹਦਾ ਭਾਵ ਹੈ ਗੱਪੀ ਬੰਦਾ, ਵੱਧ ਕੇ ਗੱਲ ਕਰਨ ਵਾਲਾ ਬੰਦਾ, ਝੂਠ ਬੋਲਣ ਵਾਲਾ ਬੰਦਾ, ਵਧਾ ਚੜਾ ਕੇ ਗੱਲਾਂ ਕਰਨ ਵਾਲਾ ਬੰਦਾ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੂੰਹ ਖਾਏ। ਸਤਿਗੁਰੂ ਕਹਿੰਦੇ ਆ ਵੀ ਕੋਈ ਇਸ ਤਰ੍ਹਾਂ ਦਾ ਬੰਦਾ, ਖਾਇਕ, ਮੂਰਖ, ਜਿਹੜਾ ਇਹ ਕਵੇ ਬਈ ਹੋਰ ਵੀ ਕੋਈ ਤਰੀਕਾ ਹੈਗਾ ਪਰਮਾਤਮਾ ਦੇ ਹੁਕਮ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ, ਬੰਦ ਖਲਾਸੀ ਦਾ, ਮੁਕਤੀ ਦਾ, ਬੰਧਨਾਂ ਤੋਂ ਮੁਕਤੀ ਦਾ। ਸਤਿਗੁਰੂ ਕਹਿੰਦੇ ਜੇ ਕੋਈ ਇਸ ਤਰ੍ਹਾਂ ਦਾ ਦਾਅਵਾ ਕਰਦਾ ਹੈ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੂੰਹ ਖਾਏ। ਉਹਦੇ ਮੂੰਹ ਦੇ ਉੱਤੇ ਫਿਰ ਕਿੰਨੀਆਂ ਚੋਟਾਂ ਪੈਂਦੀਆਂ ਨੇ। ਸਤਿਗੁਰੂ ਕਹਿੰਦੇ ਉਹ ਹੀ ਜਾਣਦਾ ਹੈ। ਉਹਦੇ ਸਾਰੇ ਦਾਅਵੇ ਝੂਠੇ ਹੁੰਦੇ ਆ, ਉਹਨੂੰ ਮੂੰਹ ਤੇ ਫਿਰ ਮਾਰ ਜਿਹੜੀ ਹੈ ਉਹ ਸਹਿਣ ਕਰਨੀ ਪੈਂਦੀ ਹੈ। ਆਪੇ ਜਾਣੈ ਆਪੇ ਦੇ, ਆਖੈ ਸੇਪੇ ਕੇਈ ਕੇ। ਆਪੇ ਜਾਣੈ, ਉਹ ਆਪ ਹੀ ਜਾਣਦਾ, ਆਪ ਹੀ ਸਾਰੀਆਂ ਦਾਤਾਂ ਦੇਣ ਵਾਲਾ ਹੈ। ਆਖੈ ਸੇਪੇ ਕੇਈ ਕੇ। ਠੀਕ ਹੈ, ਬਹੁਤ ਸਾਰੇ ਖਾਇਕ ਨੇ, ਗੱਪੀ ਨੇ, ਮੂਰਖ ਨੇ, ਪਰ ਪਾਤਸ਼ਾਹ ਕਹਿੰਦੇ ਹਨ ਵੀ ਇਸ ਤਰ੍ਹਾਂ ਦੇ ਵੀ ਨੇ। ਆਪੇ ਜਾਣੈ ਆਪੇ ਦੇ, ਆਖੈ ਸੇਪੇ ਕੇਈ ਕੇ। ਬਹੁਤ ਸਾਰੇ, ਕਈ ਇਸ ਤਰ੍ਹਾਂ ਦੇ ਮਨੁੱਖ ਵੀ ਨੇ ਜਿਹੜੇ ਕਹਿੰਦੇ ਐ ਕਿ ਵਾਹਿਗੁਰੂ ਆਪ ਹੀ ਬਖਸ਼ਿਸ਼ਾਂ ਕਰਨ ਵਾਲਾ ਹੈ, ਆਪ ਹੀ ਸਾਰੀਆਂ ਦਾਤਾਂ ਦੇਣ ਵਾਲਾ ਹੈ, ਜਿਹੜੇ ਵਾਹਿਗੁਰੂ ਦੇ ਗੁਣ ਸਦਾ ਹੀ ਗਾਉਂਦੇ ਰਹਿੰਦੇ ਐ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸਨੂੰ ਬਖਸ਼ੇ ਸਿਫਤ ਸਲਾਹ, ਜਿਹਨੂੰ ਤੂੰ ਆਪਣੀ ਵਡਿਆਈ ਬਖਸ਼ ਦਿੰਦਾ ਨਾ, ਜਿਹੜੇ ਤੇਰੇ ਗੁਣ ਗਾਉਣ ਲੱਗ ਪੈਂਦੇ ਐ, ਤੇਰੀ ਸਿਫਤ ਕਰਨ ਲੱਗ ਪੈਂਦੇ ਐ, ਪਾਤਸ਼ਾਹ ਕਹਿੰਦੇ ਹਨ ਉਹ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਬਣ ਜਾਂਦੇ ਐ। ਉਹਨਾਂ ਦੀ ਬਰਾਬਰੀ ਕੋਈ ਦੁਨੀਆ ਦਾ ਬਾਦਸ਼ਾਹ ਨਹੀਂ ਕਰ ਸਕਦਾ, ਜਿਨ੍ਹਾਂ ਦੇ ਉੱਤੇ ਤੇਰੀ ਬਖਸ਼ਿਸ਼ ਹੋ ਜਾਂਦੀ ਹੈ, ਤੇਰੀ ਕਿਰਪਾ ਹੋ ਜਾਂਦੀ ਹੈ। ਭਗਤ ਕਬੀਰ ਸਾਹਿਬ ਜੀ ਵੀ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਦੇ ਪਾਵਨ ਪਵਿੱਤਰ ਬਚਨ ਕਰਦੇ ਹਨ। ਅਬ ਤੋ ਜਾਏ ਚੜੇ ਸਿੰਘਾਸਣ, ਮਿਲ ਹੈ ਸਾਰੰਗ ਪਾਨੀ। ਰਾਮ ਕਬੀਰਾ ਏਕ ਭਏ ਹੈ, ਕੋਏ ਨਾ ਸਕੈ ਪਛਾਨੀ।
ਭਗਤ ਕਬੀਰ ਸਾਹਿਬ ਕਹਿੰਦੇ ਜਿਹੜਾ ਰੱਬ ਦਾ ਪਿਆਰ ਹੈ ਨਾ ਉਹ ਪ੍ਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ, ਕੋਈ ਵੱਖਰੀ ਪਛਾਣ ਨਹੀਂ ਰਹਿ ਜਾਂਦੀ। ਇਸ ਕਰਕੇ ਗੁਰੂ ਨਾਨਕ ਦੇਵ ਸਾਹਿਬ ਬਖਸ਼ਿਸ਼ ਕਰਦੇ ਐ 25ਵੀਂ ਪੌੜੀ ਦੀ ਜਿਹੜੀ ਲਾਸਟ ਪੰਕਤੀ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਤੇ ਪਾਤਸ਼ਾਹਾਂ ਦੇ ਪਾਤਸ਼ਾਹ ਹੁੰਦੇ ਐ। ਅੱਗੇ 26ਵੀਂ ਪੌੜੀ ਵਿੱਚ ਜਗਤ ਗੁਰੂ ਬਾਬਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਰਹਿਮਤ ਕਰ ਰਹੇ ਹਨ। ਅਮੁਲ ਗੁਣ ਅਮੁਲ ਵਾਪਾਰ, ਅਮੁਲ ਵਾਪਾਰੀਏ ਅਮੁਲ ਭੰਡਾਰ। ਅਮੁੱਲ, ਮੁੱਲ ਦੇ ਅੱਗੇ ਪਾਤਸ਼ਾਹ ਨੇ ਐੜਾ ਲਾਤਾ। ਅਸੀਂ ਕਹਿੰਦੇ ਹਾਂ ਵੀ ਫਲਾਣੀ ਚੀਜ਼ ਦਾ ਆਹ ਮੁੱਲ ਹੈ, ਫਲਾਣੀ ਚੀਜ਼ ਦਾ ਇੰਨੇ ਲੱਖ ਰੁਪਇਆ ਮੁੱਲ ਹੈ, ਇਸ ਚੀਜ਼ ਦਾ ਇੰਨੇ ਪੈਸੇ ਮੁੱਲ ਹੈ। ਪਰ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਕਰਦੇ ਹੈ ਅਮੁੱਲ ਗੁਣ। ਜਿਹੜੀ 26ਵੀਂ ਪੌੜੀ ਹੈ, ਜਦੋਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, 26ਵੀਂ ਪੌੜੀ ਪੜ੍ਹਦੇ ਹੋ, ਤੇ ਇਹਦੇ ਵਿੱਚ ਅਮੁੱਲ ਸ਼ਬਦ ਬੜੀ ਵਾਰ ਆਇਆ, ਬੜੀ ਵਾਰ ਆਇਆ ਹੈ। ਤੇ ਬਾਰ-ਬਾਰ ਇਹਦਾ ਇਹ ਭਾਵ ਹੈ ਵੀ ਜਿਹਦਾ ਕੋਈ ਮੁੱਲ ਨਹੀਂ ਹੋ ਸਕਦਾ, ਜਿਹਦਾ ਮੁੱਲ ਲਗਾਇਆ ਹੀ ਨਹੀਂ ਜਾ ਸਕਦਾ। ਅਮੁੱਲ ਗੁਣ, ਮੁੱਲ ਦੇ ਅੱਗੇ ਐੜਾ, ਵੀ ਜਿਹਦਾ ਕੋਈ ਮੁੱਲ ਨਹੀਂ। ਕਿਹੜੀ ਚੀਜ਼? ਅਮੁੱਲ ਗੁਣ, ਪ੍ਰਮਾਤਮਾ ਦੇ ਗੁਣ ਜਿਹੜੇ ਮੁੱਲ ਤੋਂ ਰਹਿਤ ਨੇ, ਜਿਨ੍ਹਾਂ ਦਾ ਕੋਈ ਮੁੱਲ ਹੋ ਹੀ ਨਹੀਂ ਸਕਦਾ। ਦੁਨੀਆ ਦਾ ਧਨ, ਦੁਨੀਆ ਦੀ ਦੌਲਤ ਜਿਹੜੀ ਹੈ, ਉਹਦੇ ਨਾਲ ਉਹਦੇ ਗੁਣਾਂ ਨੂੰ ਨਹੀਂ ਤੋਲਿਆ ਜਾ ਸਕਦਾ, ਉਹਦੇ ਗੁਣਾਂ ਨੂੰ ਨਹੀਂ ਖਰੀਦਿਆ ਜਾ ਸਕਦਾ, ਉਹਦੇ ਗੁਣਾਂ ਨੂੰ ਨਹੀਂ ਵੇਚਿਆ ਜਾ ਸਕਦਾ। ਇਸ ਕਰਕੇ ਉਹਦੇ ਜਿਹੜੇ ਗੁਣ ਨੇ ਉਹ ਅਮੁੱਲ ਨੇ। ਅਮੁੱਲ ਗੁਣ ਅਮੁੱਲ ਵਪਾਰ, ਉਹਦਾ ਵਪਾਰ ਵੀ ਮੁੱਲ ਹੈ, ਅਮੁੱਲ ਹੈ। ਕਿਹਦਾ ਵਪਾਰ? ਉਹਦੇ ਗੁਣਾਂ ਦਾ ਵਪਾਰ। ਜਿਹੜੇ ਪ੍ਰਮਾਤਮਾ ਦੇ ਗੁਣ ਨੇ ਉਹਦਾ ਵਪਾਰ ਕਰਦੇ ਨੇ ਰੱਬ ਦੇ ਪਿਆਰੇ, ਉਹਦੇ ਗੁਣਾਂ ਦਾ ਵਪਾਰ ਕਰਦੇ ਨੇ। ਦੁਨੀਆ 'ਚ ਬਹੁਤ ਤਰ੍ਹਾਂ ਦੇ ਵਪਾਰ ਕਰਨ ਵਾਲੇ ਲੋਕ ਹੈ। ਕੋਈ ਲੱਕੜ ਦਾ ਵਪਾਰ ਕਰਦਾ ਹੈ, ਕੋਈ ਲੋਹੇ ਦਾ ਵਪਾਰ ਕਰਦਾ ਹੈ, ਕੋਈ ਰੇਤ ਦਾ ਵਪਾਰ ਕਰਦਾ ਹੈ, ਕੋਈ ਮਿੱਟੀ ਦਾ ਵਪਾਰ ਕਰਦਾ ਹੈ, ਕੋਈ ਸੋਨੇ ਚਾਂਦੀ ਦਾ ਵਪਾਰ ਕਰਦਾ ਹੈ, ਕੋਈ ਹੀਰਿਆਂ ਦਾ ਵਪਾਰ ਕਰਦਾ ਹੈ। ਪਰ ਰੱਬ ਦੇ ਗੁਣਾਂ ਦਾ ਵਪਾਰ ਕਰਨ ਵਾਲੇ ਵੀ ਕੁਝ ਗੁਰਮੁਖ ਪਿਆਰੇ ਹੁੰਦੇ ਐ। ਇਸ ਕਰਕੇ ਉਹ ਵੀ ਅਮੁੱਲ ਨੇ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਵਪਾਰੀਏ ਦਾ ਭਾਵ ਹੈ ਵੀ ਉਹਦੇ ਗੁਣਾਂ ਦਾ ਵਪਾਰ ਕਰਨ ਵਾਲੇ ਵਪਾਰੀ, ਦੁਨਿਆਵੀ ਵਪਾਰੀ ਨਹੀਂ, ਰੱਬ ਦੇ ਨਾਮ ਦੇ ਵਪਾਰੀ। ਵਣਜ ਕਰੋ ਵਣਜਾਰੇ ਹੋ, ਵੱਖਰ ਲਿਹੋ ਸੰਭਾਲ, ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭੈ ਨਾਲ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਬਚਨ ਹੈ ਵੀ ਵਣਜਾਰਿਓ ਵਪਾਰੀਓ, ਜੇ ਵਪਾਰ ਕਰਨਾ ਤੇ ਰੱਬ ਦੇ ਗੁਣਾਂ ਦਾ, ਉਹਦੇ ਨਾਮ ਦਾ ਵਪਾਰ ਕਰੋ, ਜਿਹੜਾ ਨਾਲ ਨਿਭਣਾ ਹੈ। ਇਹ ਬਾਕੀ ਤੇ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਜਿਵੇਂ ਅਸੀਂ ਬਾਣੀ ਚੋਂ ਪੜ੍ਹਦੇ ਹਾਂ ਨਾ, ਕਿਨਹੀ ਬਣ ਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕਿਸੇ ਨੇ ਕਿਸੇ ਚੀਜ਼ ਦਾ ਵਪਾਰ ਕੀਤਾ, ਕਿਸੇ ਨੇ ਕਿਸੇ ਚੀਜ਼ ਦਾ ਵਪਾਰ ਕੀਤਾ, ਪਰ ਰੱਬ ਦੇ ਪਿਆਰਿਆਂ ਨੇ ਉਹਦੇ ਨਾਮ ਦਾ ਵਪਾਰ ਕੀਤਾ, ਉਹਦੇ ਨਾਮ ਦਾ ਵਪਾਰ ਕੀਤਾ। ਵਣਜ ਕਰੋ ਵਣਜਾਰਿਓ, ਵੱਖਰ ਲਿਹੋ ਸੰਭਾਲ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜੇ ਤੁਸੀਂ ਜੀਵਨ ਵੇਖੋ ਨਾ, ਤੇ ਉਹਨਾਂ ਵੀ ਆਪਣੇ ਜੀਵਨ 'ਚ ਇੱਕ ਵੱਡਾ ਵਪਾਰ ਕੀਤਾ ਸੀ। ਉਸ ਤੋਂ ਵੱਡਾ ਵਪਾਰ ਤੇ ਕੋਈ ਹੋ ਹੀ ਨਹੀਂ ਸਕਦਾ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਇੱਕ ਦਿਨ ਘਰ 'ਚ ਬਿਠਾਇਆ ਹੋਇਆ ਸੀ ਸਤਿਗੁਰੂ ਜੀ ਨੂੰ, ਤੇ ਉਸ ਟਾਈਮ ਸਤਿਗੁਰੂ ਜੀ ਦੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਸੀ, ਬੜੀ ਛੋਟੀ ਉਮਰ ਦੀ ਮਾਲਕ ਸਨ। ਤੇ ਪਿਤਾ ਜੀ, ਕਿਉਂਕਿ ਉਹਨਾਂ ਨੂੰ ਹਮੇਸ਼ਾ ਹੀ ਧਨ ਦਾ ਜ਼ਿਆਦਾ ਖਿਆਲ ਰਹਿੰਦਾ ਸੀ, ਤੇ ਕਹਿਣ ਲੱਗੇ ਕਿ ਪੁੱਤਰ ਜੀ, ਤੁਸੀਂ ਸਾਡੇ ਅੱਗੇ ਵਾਰਸ ਬਣਨਾ ਘਰ ਦੇ, ਤੇ ਪਹਿਲਾਂ ਵੀ ਤੁਸੀਂ ਸਾਰੇ ਕੰਮ ਕਰਕੇ ਵੇਖੇ ਐ। ਤੁਸੀਂ ਪਸ਼ੂ ਚਾਰਨ ਤੁਹਾਨੂੰ ਭੇਜਿਆ, ਉਹ ਵੀ ਚੱਜ ਤਰ੍ਹਾਂ ਤੁਸੀਂ ਨਹੀਂ ਕੀਤਾ, ਖੇਤੀ ਕਰਨ ਲਈ ਲਾਇਆ, ਉਹ ਵੀ ਨਹੀਂ ਕੀਤੀ। ਇਸ ਕਰਕੇ ਕੋਈ ਵਪਾਰ ਹੀ ਕਰ ਲਓ, ਪੈਸੇ ਲੈ ਜਾਓ, ਕੋਈ ਸੌਦਾ ਇਸ ਤਰ੍ਹਾਂ ਦਾ ਖਰੀਦ ਕੇ ਲਿਆਓ, ਮੰਡੀ ਚੋਂ ਲਿਆ ਕੇ ਵੇਚੋ, ਕੁਝ ਪੈਸੇ ਬਚਣਗੇ, ਫਿਰ ਹੋਰ ਜ਼ਿਆਦਾ ਖਰੀਦਿਓ, ਫਿਰ ਹੋਰ ਧਨ ਬਚੇਗਾ,
ਹੋ ਸਕਦਾ ਤੁਸੀਂ ਉਹਦੇ 'ਚ ਹੀ ਕਾਮਯਾਬ ਹੋ ਜਾਓ। ਤੇ ਹੁਣ ਪਿਤਾ ਜੀ ਦੀ ਆਪਣੇ ਤਰੀਕੇ ਦੀ ਸੋਚ ਹੈ, ਪਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਉਹਨਾਂ ਦਾ ਤੇ ਮਿਸ਼ਨ ਹੀ ਵੱਖਰਾ ਸੀਗਾ ਧਰਤੀ ਤੇ ਆਉਣ ਦਾ। ਜਾਹਰ ਪੀਰ ਜਗਤ ਗੁਰ ਬਾਬਾ, ਜਿਨ੍ਹਾਂ ਨੂੰ ਭਾਈ ਗੁਰਦਾਸ ਜੀ ਨੇ ਕਿਹਾ। ਤੇ ਸੂਰਜ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਲਿਖਦੇ ਐ ਬਈ ਭਾਈ ਬਾਲਾ ਜੀ ਨੂੰ ਘਰ 'ਚ ਬੁਲਾਇਆ ਮਹਿਤਾ ਕਲਿਆਣ ਦਾਸ ਜੀ ਨੇ, ਤੇ ਨਾਲ ਜਾਣ ਦਾ ਹੁਕਮ ਕੀਤਾ ਵੀ ਤੁਸੀਂ ਨਾਲ ਜਾਓ ਮੇਰੇ ਪੁੱਤਰ ਦੇ, ਬਾਜ਼ਾਰ 'ਚੋਂ ਜਾ ਕੇ 20 ਰੁਪਏ ਲੈ ਜਾਓ। ਉਹਨਾਂ ਸਮਿਆਂ ਦੀ ਜਿਹੜੀ ਕਰੰਸੀ ਚੱਲਦੀ ਸੀ ਵੀ 20 ਰੁਪਏ ਲੈ ਜਾਓ, ਇਹਦੇ ਨਾਲ ਤੁਸੀਂ ਕੁਝ ਸੌਦਾ ਆਦਿਕ ਲਿਆਓ, ਖਰੀਦ ਕੇ ਲਿਆ ਕੇ ਵੇਚੋ, ਤੇ ਇਹਦੇ ਨਾਲ ਹੌਲੀ ਹੌਲੀ ਧਨ ਆਏਗਾ ਤੇ ਹੋ ਸਕਦਾ ਇਸ ਕੰਮ ਦੇ ਵਿੱਚ ਮੇਰੇ ਪੁੱਤਰ ਦਾ ਮਨ ਲੱਗ ਜਾਏ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਤੁਰੇ ਆ ਨਗਰ ਤੋਂ, ਨਾਲ ਉਹਨਾਂ ਦੇ ਸਾਥੀ। ਤੇ ਕਈ ਪਿੰਡਾਂ ਚੋਂ ਨਿਕਲਦਿਆਂ ਹੋਇਆਂ ਜਦੋਂ ਇੱਕ ਜੰਗਲ 'ਚ ਪਹੁੰਚੇ ਤੇ ਭੁੱਖੇ ਸਾਧੂਆਂ ਨੂੰ ਵੇਖਿਆ, ਜਿਹੜੇ ਕੋਈ 7-8 ਦਿਨ ਤੋਂ ਭੁੱਖੇ ਭਾਣੇ ਇੱਥੇ ਬੈਠੇ ਹੋਏ ਐ। ਤੇ ਮਨ 'ਚ ਖਿਆਲ ਆਇਆ ਵੀ ਇਦੋਂ ਵੱਡਾ ਵਪਾਰ ਹੋਰ ਕਿਹੜਾ ਹੋ ਸਕਦਾ, ਕਿਉਂਕਿ ਪਿਤਾ ਜੀ ਨੇ ਆਖਿਆ ਵੀ ਕੋਈ ਚੰਗਾ ਸੌਦਾ ਲਿਆਉਣਾ ਖਰੀਦ ਕੇ, ਤੇ ਫਿਰ ਇਸ ਤੋਂ ਸੱਚਾ ਸੌਦਾ ਤੇ ਕੋਈ ਹੋਰ ਹੋ ਹੀ ਨਹੀਂ ਸਕਦਾ। ਸਾਥੀਆਂ ਨੇ ਬਥੇਰਾ ਰੋਕਿਆ ਬਈ ਪਿਤਾ ਨਾਰਾਜ਼ ਹੋਣਗੇ, ਪਹਿਲਾਂ ਵੀ ਉਹ ਬੜੇ ਨਾਰਾਜ਼ ਹੈ ਤੁਹਾਡੇ ਤੇ 20 ਰੁਪਏ ਤੇ ਬੜੀ ਮੋਟੀ ਰਕਮ ਹੈ ਜਿਹੜੀ ਤੁਹਾਨੂੰ ਉਹਨਾਂ ਨੇ ਬਾਜ਼ਾਰ 'ਚੋਂ ਕੋਈ ਚੰਗਾ ਸੌਦਾ ਖਰੀਦਣ ਲਈ ਭੇਜਿਆ, ਤੇ ਤੁਸੀਂ ਕੀ ਕਰਨ ਲੱਗੇ ਹੋ? ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਵੀ ਰਸਦ ਲਿਆਉਂਦੇ ਆ ਖਰੀਦ ਕੇ ਬਾਜ਼ਾਰ 'ਚੋਂ, ਤੇ ਇਹਨਾਂ ਨੂੰ ਭੋਜਨ ਛਕਾਵਾਂਗੇ, ਸਾਧੂਆਂ ਨੂੰ, ਫਕੀਰਾਂ ਨੂੰ, ਰੱਬ ਦੇ ਪਿਆਰਿਆਂ ਨੂੰ, ਤੇ ਇਦੋਂ ਵੱਡਾ ਕੋਈ ਵਪਾਰ ਨਹੀਂ ਹੋ ਸਕਦਾ। ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ। ਤੇ ਆਪਣੇ ਸਾਥੀ ਨਾਲ ਪਹੁੰਚੇ, ਬਾਜ਼ਾਰ 'ਚ ਆਟਾ ਲੈ ਲਿਆ, ਗੁੜ ਲੈ ਲਿਆ, ਹੋਰ ਚੌਲ ਲੈ ਲਏ, ਜਿਹੜੀ ਜਿਹੜੀ ਰਸਦ ਦੀ ਲੋੜ ਸੀ ਉਹ 20 ਰੁਪਏ 'ਚ ਖਰੀਦ ਲਈ, ਤੇ ਉਹਨੂੰ ਚੁਕਵਾ ਕੇ ਸਤਿਗੁਰੂ ਜੀ ਉਸ ਜੰਗਲ 'ਚ ਪਹੁੰਚੇ ਜਿੱਥੇ ਬਹੁਤ ਸਾਰੇ ਸਾਧੂ ਫਕੀਰ ਬੈਠੇ ਸੀ। ਪ੍ਰਸ਼ਾਦਾ ਤਿਆਰ ਕੀਤਾ, ਲੰਗਰ ਤਿਆਰ ਕੀਤਾ, ਤੇ ਉਹਨਾਂ ਭੁੱਖੇ ਸਾਧੂਆਂ ਨੂੰ ਛਕਾਤਾ। ਜਿੰਨੇ ਪੈਸੇ ਲਿਆਏ ਸੀਗੇ 20 ਰੁਪਏ, ਉਹ ਸਾਰੇ ਪੈਸੇ ਉਹਨਾਂ ਦੀ ਸੇਵਾ ਦੇ ਵਿੱਚ ਲਾ ਦਿੱਤੇ। ਸਿੱਖ ਧਰਮ ਦੇ ਵਿੱਚ ਜੋ ਅਸੀਂ ਲੰਗਰ ਦੀ ਮਰਿਆਦਾ ਵੇਖਦੇ ਹਾਂ, ਇਹ ਗੁਰੂ ਨਾਨਕ ਦੇਵ ਸਾਹਿਬ ਨੇ ਦਿੱਤੀ ਹੈ। ਤੇ ਇਹਦਾ ਮੁੱਢ ਉਸ ਦਿਨ ਹੀ ਵੱਜ ਗਿਆ ਸੀ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਆਪਣੇ ਪਿਤਾ ਕੋਲੋਂ 20 ਰੁਪਏ ਲੈ ਕੇ ਸੱਚਾ ਸੌਦਾ ਖਰੀਦਣ ਲਈ ਗਏ ਸੀ। ਤੇ ਹੁਣ ਉੱਥੇ ਲੰਗਰ ਛਕਾਤਾ, ਵਾਪਸ ਆਏ ਨਗਰ 'ਚ। ਹੁਣ ਪਤਾ ਹੈ ਵੀ ਪਿਤਾ ਜੀ ਨੇ ਨਾਰਾਜ਼ ਹੋਣਾ ਹੈ। ਸੁੱਕੇ ਤਲਾਬ 'ਚ ਜਿਹੜੇ ਨਗਰ ਤੋਂ ਬਾਹਰ ਸੀ ਉੱਥੇ ਜਾ ਕੇ ਬਹਿ ਗਏ, ਤੇ ਭਾਈ ਬਾਲਾ ਜੀ ਵੀ ਆਪਣੇ ਘਰ 'ਚ ਚਲੇ ਗਏ। ਪਿਤਾ ਜੀ ਨੇ ਵੇਖਿਆ ਵੀ ਅਜੇ ਤੱਕ ਆਏ ਨਹੀਂ ਘਰ 'ਚ ਵਾਪਸ, ਪਤਾ ਲੱਗ ਗਿਆ ਵੀ ਉਹ ਨਗਰ 'ਚ ਆ ਗਏ ਐ, ਬਾਹਰ ਬੈਠੇ ਹੋਏ ਐ ਸੁੱਕੇ ਤਲਾਬ ਦੇ ਕੋਲ। ਭਾਈ ਬਾਲਾ ਜੀ ਨੂੰ ਬੁਲਾਇਆ, ਉਹਨਾਂ ਸਾਰਾ ਕੁਝ ਆ ਕੇ ਦੱਸਤਾ ਵੀ 20 ਰੁਪਏ ਦਾ ਕੀ ਕੀਤਾ। ਬੜੇ ਨਾਰਾਜ਼ ਹੋ ਗਏ। ਮਹਿਤਾ ਕਲਿਆਣ ਦਾਸ ਜੀ ਘਰ 'ਚੋਂ ਬਾਹਰ ਨਿਕਲੇ, ਉਸ ਤਲਾਬ ਵੱਲ ਚੱਲ ਪਏ ਜਿੱਥੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਬਿਰਾਜਮਾਨ ਸਨ। ਮਗਰ ਮਾਤਾ ਜੀ ਨੂੰ ਪਤਾ ਲੱਗਾ, ਮਾਤਾ ਤ੍ਰਿਪਤਾ ਜੀ, ਕਿਉਂਕਿ ਪਤਾ ਸੀ ਪਤੀ ਜੀ ਬੜੇ ਗੁੱਸੇ 'ਚ ਆ ਜਾਂਦੇ ਐ ਔਰ ਪੁੱਤਰ ਨੂੰ ਝਿੜਕਣਗੇ। ਮਗਰ ਵੱਡੀ ਭੈਣ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬੇਬੇ ਨਾਨਕੀ ਜੀ ਵੀ ਚੱਲ ਪਏ। ਹੋਰ ਵੀ ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਉੱਥੇ ਪਹੁੰਚੇ, ਨੇੜੇ ਜਾ ਕੇ ਪੁੱਛਿਆ ਪੁੱਤਰ ਤੋਂ ਬਾਂਹ ਫੜ ਕੇ 20 ਰੁਪਏ ਕਿੱਥੇ ਨੇ? ਪਹਿਲਾਂ ਕਦੇ ਖੇਤੀ ਉਜਾੜਤੀ, ਕਦੇ ਕਿਸੇ ਦਾ ਖੇਤ ਉਜਾੜਤਾ, ਕਦੇ ਪਸ਼ੂ ਚਾਰਨ ਲਈ ਭੇਜਿਆ, ਕਦੇ ਕੁਛ ਕੰਮ ਤੁਹਾਨੂੰ ਕਿਸੇ ਕੰਮ ਲਾਇਆ, ਤੁਸੀਂ ਕੁਝ ਨਹੀਂ ਕੀਤਾ। 20 ਰੁਪਏ ਲੈ ਕੇ ਗਏ ਸੀ, ਮੇਰੇ ਪੈਸੇ ਵਾਪਸ ਮੋੜੋ। ਕਿੱਥੇ ਉਜਾੜ ਆਏ ਹੋ ਮੇਰੇ ਪੈਸੇ? ਮੈਂ ਤੇ ਤੁਹਾਨੂੰ ਇੱਕ ਚੰਗਾ ਸੌਦਾ ਖਰੀਦਣ ਲਈ ਭੇਜਿਆ ਸੀ। ਪਰ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਚੁੱਪ ਰਹੇ। ਪਿਤਾ ਜੀ ਗੁੱਸੇ 'ਚ ਆ ਗਏ। ਸੂਰਜ ਪ੍ਰਕਾਸ਼ ਦਾ ਕਰਤਾ ਲਿਖਦਾ ਹੈ, ਗੁੱਸੇ 'ਚ ਆ ਕੇ ਪਿਤਾ ਜੀ ਨੇ ਸਤਿਗੁਰੂ ਜੀ ਦੀ ਗੱਲ ਦੇ ਉੱਤੇ ਇੱਕ ਚਪੇੜ ਵੀ ਮਾਰ ਦਿੱਤੀ। ਤੇ ਅੱਗੇ ਵੱਧ ਕੇ ਬੇਬੇ ਨਾਨਕੀ ਜੀ ਨੇ ਪਿਤਾ ਦਾ ਹੱਥ ਫੜ ਲਿਆ। ਪਿਤਾ ਜੀ ਇਹ ਕੀ ਕਰ ਰਹੇ ਹੋ? ਪਿਤਾ ਜੀ ਬੜੇ ਨਾਰਾਜ਼ ਹੋਏ। ਮਾਤਾ ਜੀ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਨੂੰ ਘਰ 'ਚ ਲੈ ਆਏ। ਖਬਰ ਪਹੁੰਚ ਗਈ ਰਾਏ ਬੁਲਾਰ ਜੀ ਦੇ ਕੋਲ। ਦਰਬਾਰ ਉਹਨਾਂ ਦਾ ਲੱਗਾ ਹੋਇਆ ਸੀ। ਕਿਸੇ ਜਾ ਕੇ ਦੱਸਿਆ ਵੀ ਮਹਿਤਾ ਕਲਿਆਣ ਦਾਸ ਜੀ ਦੇ ਅੱਜ ਆਪਣੇ ਪੁੱਤਰ ਤੇ ਬਹੁਤ ਜ਼ਿਆਦਾ ਨਾਰਾਜ਼ ਆ, ਝਿੜਕ ਰਿਹਾ ਉਹਨਾਂ ਨੂੰ। ਤੇ ਜਦੋਂ ਰਾਏ ਬੁਲਾਰ ਨੂੰ ਪਤਾ ਲੱਗਾ, ਉਹ ਕ੍ਰੋਧ 'ਚ ਆ ਗਏ, ਬੁੱਲ ਫੜਕਣ ਲੱਗ ਪਏ ਵੀ ਇਹ ਕਿਵੇਂ ਹੋ ਸਕਦਾ ਹੈ ਕਿ ਮਹਿਤਾ ਕਲਿਆਣ ਦਾਸ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਝਿੜਕੇ। ਬੁਲਾਇਆ ਦਰਬਾਰ ਵਿੱਚ, ਪੁੱਛਿਆ ਰਾਏ ਬੁਲਾਰ ਨੇ ਵੀ ਤੁਸੀਂ ਕਿਉਂ
ਮੇਰੇ ਮੁਰਸ਼ਦ ਗੁਰੂ ਨਾਨਕ ਦੇਵ ਸਾਹਿਬ ਨੂੰ ਝਿੜਕਿਆ। ਕਿਉਂ? ਕਿਉਂਕਿ ਰਾਏ ਬੁਲਾਰ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਆਪਣਾ ਮੁਰਸ਼ਦ ਮੰਨਦਾ ਸੀ। ਤੇ ਮਹਿਤਾ ਕਲਿਆਣਦਾਸ ਜੀ ਨੇ ਦੱਸਿਆ ਵੀ 20 ਰੁਪਏ ਉਜਾੜਤੇ ਤੇ ਰਾਏ ਬੁਲਾਰ ਨੇ ਉਸੇ ਵੇਲੇ ਖਜ਼ਾਨੇ ਚੋਂ ਪੈਸੇ ਮੰਗਵਾਏ। ਕਹਿੰਦੇ ਲਓ ਆਪਣੇ ਚੱਕੋ 20 ਰੁਪਏ, ਪਰ ਅੱਜ ਤੋਂ ਬਾਅਦ ਗੁਰੂ ਨਾਨਕ ਦੇਵ ਸਾਹਿਬ ਨੂੰ ਤੁਸੀਂ ਕੁਝ ਨਹੀਂ ਕਹਿਣਾ। ਔਰ ਜੇ ਤੁਹਾਨੂੰ ਇਹ ਲੱਗਦਾ ਹੈ ਵੀ ਇਹ ਤੁਹਾਡੇ ਘਰ 'ਚ ਰਹਿੰਦੇ ਹੈ, ਉੱਥੇ ਖਾਂਦੇ ਪੀਂਦੇ ਹੈ, ਤੇ ਇਹਨਾਂ ਦਾ ਖਰਚਾ ਵੀ ਸਾਰਾ ਮੇਰੇ ਕੋਲੋਂ ਲੈ ਲਿਆ ਕਰੋ, ਪਰ ਮੇਰੇ ਮੁਰਸ਼ਦ ਨੂੰ ਕੋਈ ਮਾੜਾ ਬੋਲ ਨਾ ਬੋਲਿਓ। ਬੇਸ਼ੱਕ ਮਹਿਤਾ ਕਲਿਆਣਦਾਸ ਜੀ ਨੇ ਉਹ ਪੈਸੇ ਨਹੀਂ ਲਏ ਤੇ ਘਰ ਵਾਪਸ ਆ ਗਏ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਕਿਸ ਤਰ੍ਹਾਂ ਦਾ ਸੱਚਾ ਸੌਦਾ ਖਰੀਦ ਕੇ ਲਿਆਏ, ਇਹ ਕਿਸ ਤਰ੍ਹਾਂ ਲੰਗਰ ਦੀ ਮਰਿਆਦਾ ਬੰਨ੍ਹਤੀ, ਨੀਂਹ ਪੱਥਰ ਰੱਖਤਾ, ਜਿਹੜਾ ਅੱਜ ਸਦੀਆਂ ਤੋਂ ਲੈ ਕੇ ਅੱਜ ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਹੈ, ਉਹ ਲੰਗਰ ਦੀ ਮਰਿਆਦਾ ਚੱਲਦੀ ਹੈ। ਹੁਣ ਜਰਾ ਤੁਸੀਂ ਗੌਰ ਨਾਲ ਸਮਝੋ ਇਸ ਗੱਲ ਨੂੰ। ਪਿਤਾ ਜੀ ਤੇ ਉਸ ਟਾਈਮ ਬਾਰੇ ਹੀ ਸੋਚ ਰਹੇ ਸਨ ਵੀ ਮੇਰਾ ਪੁੱਤਰ ਕੋਈ ਸੌਦਾ ਖਰੀਦ ਕੇ ਲਿਆਏਗਾ, ਵਪਾਰ ਕਰੇਗਾ, ਉਹਦੇ ਬਦਲੇ ਕੁਝ ਪੈਸੇ ਆਉਣਗੇ, ਇਹ ਜੀਵਨ 'ਚ ਕਾਮਯਾਬ ਹੋ ਜਾਏਗਾ। ਪਰ ਸਤਿਗੁਰੂ ਜੀ ਤੇ ਸਦੀਆਂ ਦਾ ਸੋਚ ਰਹੇ ਸਨ। ਇਸ ਤੋਂ ਵੱਡਾ ਵਪਾਰ ਹੋਰ ਕਿਹੜਾ ਹੋ ਸਕਦਾ ਸੀ? ਉਸ ਟਾਈਮ ਤੇ ਲੱਗਾ ਹੋਣਾ, ਨਗਰ ਦੇ ਲੋਕ ਵੀ ਗੱਲਾਂ ਕਰਦੇ ਹੀ ਹੋਣੇ ਆ ਰਾਏ ਭੋਏ ਦੀ ਤਲਵੰਡੀ ਦੇ, ਬਈ ਮਹਿਤਾ ਕਲਿਆਣਦਾਸ ਜੀ ਦਾ ਜਿਹੜਾ ਪੁੱਤਰ ਹੈ, ਗੁਰੂ ਨਾਨਕ ਦੇਵ ਸਾਹਿਬ ਫਕੀਰਾਂ ਵਾਲਾ ਸੁਭਾਅ ਹੈ, ਪੈਸੇ ਦੀ ਕੋਈ ਕਦਰ ਨਹੀਂ, 20 ਰੁਪਏ ਪਿਤਾ ਕੋਲੋਂ ਲੈ ਗਏ, ਉਹ ਸਾਰੇ ਹੀ ਗਵਾ ਆਏ, ਪਤਾ ਨਹੀਂ ਕਿਹੜੇ ਭੁੱਖੇ ਫਕੀਰਾਂ ਨੂੰ ਲੰਗਰ ਛਕਾਤਾ। ਲੋਕ ਉਸ ਟਾਈਮ ਤੇ ਕਹਿੰਦੇ ਹੋਣੇ ਆ ਬਹੁਤ ਸਾਰੇ ਰਾਏ ਭੋਏ ਦੀ ਤਲਵੰਡੀ 'ਚ। ਪਰ ਅੱਜ ਜੇ ਅਸੀਂ 550 ਸਾਲ ਬਾਅਦ ਵੇਖਦੇ ਹਾਂ ਤੇ ਉਸ ਤੋਂ ਵੱਡਾ ਸੱਚਾ ਸੌਦਾ ਹੋਰ ਕੋਈ ਨਹੀਂ ਸੀ ਹੋ ਸਕਦਾ। ਉਸ ਤੋਂ ਵੱਡਾ ਵਪਾਰ ਹੋਰ ਕਿਹੜਾ ਹੋ ਸਕਦਾ ਸੀ? ਸਤਿਗੁਰੂ ਜੀ ਨੇ ਉਹ 20 ਰੁਪਏ ਲਾਏ ਤੇ ਉਹ ਏਡਾ ਵੱਡਾ ਵਪਾਰ ਵਣਜ ਸਾਬਤ ਹੋਇਆ, ਏਡਾ ਵੱਡਾ ਸੱਚਾ ਸੌਦਾ ਸਾਬਤ ਹੋਇਆ। ਉਹ ਜੰਗਲ ਵਿੱਚ ਛਕਾਇਆ ਗਿਆ ਫਕੀਰਾਂ ਨੂੰ ਲੰਗਰ, ਜੋ 20 ਰੁਪਏ ਦਾ ਲੰਗਰ ਛਕਾਇਆ ਸੀ, ਉਹ ਲੰਗਰ ਜਿਹੜਾ ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਜੀ ਇੱਕ ਮਰਿਆਦਾ ਬਣ ਗਿਆ। ਔਰ ਜੋ ਪੂਰੀ ਦੁਨੀਆ ਦੇ ਵਿੱਚ ਲੰਗਰ ਚੱਲ ਰਿਹਾ ਹੈ, ਜਿੱਥੇ ਹੜ੍ਹ ਆਉਂਦੇ ਹੈ, ਬਾੜ ਆ ਜਾਂਦੀ ਹੈ, ਭੁਚਾਲ ਆ ਜਾਂਦਾ ਹੈ, ਉੱਥੇ ਵੀ ਗੁਰੂ ਨਾਨਕ ਦੇਵ ਸਾਹਿਬ ਦੇ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਜਾ ਕੇ ਲੰਗਰ ਲਾਉਂਦੇ ਹੈ। ਸਾਧ ਸੰਗਤ ਬਿਨਾਂ ਕਿਸੇ ਦੇ ਧਰਮ ਪੁੱਛਣ ਤੋਂ, ਜਾਤ ਪੁੱਛਣ ਤੋਂ, ਮਜ਼ਹਬ ਪੁੱਛਣ ਤੋਂ ਲੰਗਰ ਛਕਾਇਆ ਜਾਂਦਾ ਹੈ। ਤੇ ਸਾਧ ਸੰਗਤ ਜਦੋਂ ਅਸੀਂ 5-6 ਸਦੀਆਂ ਦਾ ਇਤਿਹਾਸ ਵੇਖਦੇ ਹਾਂ ਤੇ ਤੁਹਾਨੂੰ ਨਜ਼ਰ ਆਏਗਾ ਵੀ ਸਤਿਗੁਰੂ ਜੀ ਨੇ 20 ਰੁਪਏ ਨਾਲ ਉਹ ਵੱਡਾ ਸੱਚਾ ਸੌਦਾ ਕਰਕੇ ਵਿਖਾਇਆ। ਬੇਸ਼ੱਕ ਉਸ ਟਾਈਮ ਦੇ ਲੋਕ ਨਾ ਸਮਝ ਸਕੇ, ਪਿਤਾ ਜੀ ਵੀ ਨਾ ਸਮਝ ਸਕੇ। ਬੇਸ਼ੱਕ ਰਾਏ ਬੁਲਾਰ ਜੀ ਤੇ ਮੰਨਦੇ ਸੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ, ਗੁਰੂ ਬੇਬੇ ਨਾਨਕੀ ਜੀ ਵੀ ਮੰਨਦੇ ਸੀਗੇ, ਪਰ ਉਹ ਜਿਹੜਾ ਉਹਨਾਂ ਦਾ ਲਾਇਆ ਹੋਇਆ ਇਹ ਪੈਸਾ ਸੀਗਾ ਉਹ ਲੱਖਾਂ ਕਰੋੜਾਂ ਗੁਣਾ ਵੱਧ ਗਿਆ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਉਹ ਲੰਗਰ ਦੇ ਰੂਪ ਵਿੱਚ ਚੱਲ ਰਿਹਾ ਹੈ। ਸੋ ਇਹ ਬਖਸ਼ਿਸ਼ ਕਰਦੇ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਵਾਹਿਗੁਰੂ ਦੇ ਗੁਣ ਵੀ ਅਮੁੱਲ ਨੇ ਤੇ ਜਿਹੜੇ ਉਹਦੇ ਗੁਣਾਂ ਦਾ ਵਪਾਰ ਕਰਦੇ ਐ ਉਹ ਵਪਾਰੀ ਵੀ ਅਮੁੱਲ ਨੇ। ਸਤਿਗੁਰੂ ਨੂੰ ਫਕੀਰਾਂ ਵੱਲ ਵੇਖ ਕੇ ਦਇਆ ਆ ਗਈ ਤੇ ਪ੍ਰਮਾਤਮਾ ਦਾ ਗੁਣ ਵੀ ਤੇ ਦਇਆ ਹੀ ਹੈ ਨਾ। ਤੇ ਧਰਮ ਦਾ ਜਿਹੜਾ ਮੁੱਢ ਹੈ, ਮੂਲ ਹੈ, ਉਹ ਦਇਆ ਹੀ ਹੈ। ਦਇਆ ਚੋਂ ਹੀ ਧਰਮ ਪੈਦਾ ਹੁੰਦਾ ਹੈ। ਤੇ ਸਤਿਗੁਰੂ ਜੀ ਨੇ ਜਿਹੜਾ ਵਪਾਰ ਕੀਤਾ, ਸਾਧ ਸੰਗਤ ਉਹ ਰਹਿੰਦੀ ਦੁਨੀਆ ਦੇ ਵਿੱਚ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਪ੍ਰਫੁੱਲਤ ਹੁੰਦਾ ਰਹੇਗਾ, ਵੱਧਦਾ ਰਹੇਗਾ। ਤੇ ਅੱਜ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਜੀ ਦਾ ਜਿਹੜਾ ਸੱਚਾ ਸੌਦਾ ਸੀ ਲੰਗਰ ਦੇ ਰੂਪ ਦੇ ਵਿੱਚ ਉਹ ਫੈਲ ਚੁੱਕਿਆ ਹੈ। ਤੇ ਇਹੀ ਬਖਸ਼ਿਸ਼ ਕਰਦੇ ਆ ਵੀ ਰੱਬ ਦੇ ਪਿਆਰੇ ਜਿਹੜਾ ਵਪਾਰ ਕਰਦੇ ਆ ਨਾ, ਉਹ ਵੀ ਅਮੁੱਲ ਹੈ। ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਉਹਦਾ ਵੀ ਅਸੀਂ ਕੋਈ ਮੁੱਲ ਨਹੀਂ ਲਾ ਸਕਦੇ। ਫਿਰ ਅੱਗੇ ਰਹਿਮਤ ਕਰਦੇ ਹਨ, ਅਮੁੱਲ ਆਵੇਂ ਅਮੁੱਲ ਲੈ ਜਾਹੇ, ਅਮੁੱਲ ਪਾਏ ਅਮੁੱਲਾ ਸਮਾਹੇ। ਉਹ ਜਿਹੜੇ ਰੱਬ ਦੇ ਪਿਆਰੇ ਹਨ, ਉਹਨਾਂ ਦਾ ਧਰਤੀ ਤੇ ਆਉਣਾ, ਗੁਣਾਂ ਦਾ ਵਪਾਰ ਕਰਨਾ ਔਰ ਧਰਤੀ ਤੋਂ ਜਾਣਾ, ਉਹ ਵੀ ਅਮੋਲਕ ਹੈ। ਅਮੁੱਲ ਆਵੇਂ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਵਾਹਿਗੁਰੂ ਨੂੰ ਭਾ ਜਾਣਾ ਵੀ ਉਹਨਾਂ ਦਾ ਅਮੁੱਲ ਹੈ ਔਰ ਵਾਹਿਗੁਰੂ 'ਚ ਸਮਾ ਜਾਣਾ ਵੀ ਅਮੁੱਲ ਹੈ।
ਅਮੁੱਲ ਧਰਮ ਅਮੁੱਲ ਦੀ ਬਾਨ, ਅਮੁੱਲ ਤੁਲ ਅਮੁੱਲ ਪਰਵਾਨ। ਅਮੁੱਲ ਧਰਮ, ਵਾਹਿਗੁਰੂ ਦੇ ਜਿਹੜੇ ਬਣਾਏ ਹੋਏ ਕਾਨੂੰਨ ਨੇ ਉਹ ਵੀ ਅਮੁੱਲ ਨੇ, ਉਹਦੀ ਕਚਹਿਰੀ, ਉਹਦਾ ਦਰਬਾਰ ਵੀ ਅਮੁੱਲ ਹੈ। ਅਮੁੱਲ ਤੁਲ ਅਮੁੱਲ ਪਰਵਾਨ, ਉਹਦਾ ਜਿਹੜਾ ਤੋਲ ਹੈ, ਇਹ ਪੰਕਤੀ ਨੂੰ ਜਰਾ ਗੌਰ ਨਾਲ ਸਮਝਿਓ। ਅਮੁੱਲ ਤੁਲ, ਤੁਲ ਦਾ ਭਾਵ ਹੁੰਦਾ ਤਕੜੀ। ਅਮੁੱਲ ਤੁਲ, ਉਹਦਾ ਜਿਹੜਾ ਤੋਲ ਹੈ, ਪੈਮਾਨਾ ਹੈ, ਜੋ ਤਕੜੀ ਹੈ, ਉਹ ਵੀ ਅਮੁੱਲ ਹੈ, ਜਿਹਦੇ ਨਾਲ ਮਨੁੱਖਾਂ ਦੇ ਕਰਮ ਮਾਪੇ ਜਾਂਦੇ ਨੇ। ਅਮੁੱਲ ਪਰਵਾਨ, ਔਰ ਉਹਦੇ ਇੱਕ ਸਾਈਡ ਤੇ ਰੱਖਿਆ ਜਾਣ ਵਾਲਾ ਵੱਟਾ ਜਿਹੜਾ ਹੈ, ਜਿਹੜਾ ਪੈਮਾਨਾ ਹੈ, ਮਾਪ ਹੈ, ਜਿਹਦੇ ਨਾਲ ਮਾਪਿਆ ਜਾਂਦਾ ਹੈ ਕਰਮਾਂ ਨੂੰ, ਤੋਲਿਆ ਜਾਂਦਾ ਹੈ, ਉਹ ਵੀ ਅਮੁੱਲ ਹੈ। ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫੁਰਮਾਨ। ਉਹਦੀ ਬਖਸ਼ਿਸ਼ ਵੀ ਅਮੁੱਲ ਹੈ, ਔਰ ਉਹਦੀ ਪ੍ਰਵਾਨਗੀ, ਉਹਦਾ ਜਿਹੜਾ ਨਿਸ਼ਾਨ ਹੈ, ਉਹ ਵੀ ਅਮੁੱਲ ਹੈ। ਅਮੁੱਲ ਕਰਮ ਅਮੁੱਲ ਫੁਰਮਾਨ, ਉਹਦੀ ਬਖਸ਼ਿਸ਼ ਵੀ ਅਮੁੱਲ ਹੈ, ਔਰ ਉਹਦੇ ਬਚਨ ਵੀ ਅਮੁੱਲ ਨੇ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਉਹਦੇ ਕਿਸੇ ਵੀ ਗੁਣ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਅਮੁੱਲ ਹੈ, ਦੱਸਿਆ ਨਹੀਂ ਜਾ ਸਕਦਾ। ਆਖ ਆਖ ਰਹੇ ਲਿਵ ਲਾਏ, ਬਹੁਤ ਸਾਰੇ ਕਹਿਣ ਵਾਲੇ ਸੀ, ਉਹ ਕਹਿ ਕੇ ਚੁੱਪ ਹੋ ਗਏ, ਪਰ ਉਹ ਬਿਆਨ ਨਹੀਂ ਕਰ ਪਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੈ ਵਖਿਆਨ। ਬਹੁਤ ਸਾਰੇ ਗ੍ਰੰਥ, ਵੇਦ, ਪੁਰਾਣ, ਹੋਰ ਜਿਹੜੇ ਦੁਨੀਆ ਦੇ ਧਾਰਮਿਕ ਗ੍ਰੰਥ ਹੈ, ਉਹ ਵੀ ਇਹੀ ਗੱਲ ਕਹਿੰਦੇ ਹੈ। ਜਿਹੜੇ ਉਹਨਾਂ ਨੂੰ ਪੜ੍ਹਦੇ ਹੈ, ਜਿਹੜਾ ਉਹਨਾਂ ਦਾ ਵਖਿਆਨ ਕਰਦੇ ਹੈ, ਵਿਆਖਿਆ ਕਰਦੇ ਹੈ, ਉਹ ਵੀ ਕਹਿੰਦੇ ਹੈ ਵੀ ਸਾਰੇ ਗੁਣ ਉਹਦੇ ਅਮੁੱਲ ਨੇ, ਸਾਰੀਆਂ ਬਖਸ਼ਿਸ਼ਾਂ ਉਹਦੀਆਂ ਅਮੁੱਲ ਨੇ। ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਬਿੰਦ। ਬ੍ਰਹਮਾ, ਇੰਦਰ ਔਰ ਸ਼੍ਰੀ ਕ੍ਰਿਸ਼ਨ ਜੀ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹੈ, ਸਭ ਇੱਕੋ ਹੀ ਜ਼ੁਬਾਨ ਇਹ ਗੱਲ ਕਹਿੰਦੇ ਹੈ ਕਿ ਉਹ ਵਾਹਿਗੁਰੂ ਦੇ ਗੁਣ ਅਮੁੱਲ ਨੇ, ਉਹਦਾ ਸਭ ਕੁਝ ਹੀ ਅਮੁੱਲ ਹੈ। ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਆਖੈ ਈਸ਼ਰ ਸ਼ਿਵ ਜੀ ਔਰ ਵੱਡੇ ਵੱਡੇ ਸਿੱਧ, ਆਖੈ ਕੇਤੇ ਕੀਤੇ ਬੁੱਧ, ਮਹਾਤਮਾ ਬੁੱਧ ਜੀ ਵਰਗੇ ਬੁੱਧ ਪੁਰਸ਼ ਜਿਹੜੇ ਨੇ, ਅਵਤਾਰੀ ਪੁਰਸ਼ ਜਿਹੜੇ ਧਰਤੀ ਤੇ ਆਉਂਦੇ ਆ, ਉਹ ਵੀ ਇਹੀ ਗੱਲ ਕਹਿੰਦੇ ਆ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਆਖੈ ਰਾਖਸ਼ ਵੀ ਇਹ ਕਹਿੰਦੇ ਐ, ਦੇਵਤੇ ਵੀ ਕਹਿੰਦੇ ਐ, ਸੁਰ ਨਰ ਮੁਨ ਜਨ, ਨਰ ਮੁਨੀ ਜਨ, ਮਹਾਤਮਾ ਜਨ, ਸਾਰੇ ਇਹ ਕਹਿੰਦੇ ਐ ਜੋ ਉਹਦੀਆਂ ਵਡਿਆਈਆਂ ਹਨ ਉਹ ਅਮੁੱਲ ਹਨ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਸਤਿਗੁਰੂ ਕਹਿੰਦੇ ਆ ਕੇਤੇ ਆਖੈ ਆਖਣ ਪਾਹੇ, ਕਿੰਨੇ ਹੀ ਲੋਕ ਕਹਿੰਦੇ ਐ ਔਰ ਕਿੰਨੇ ਹੀ ਕਹਿਣ ਲੱਗ ਪਏ ਐ, ਕਿੰਨੇ ਕਹਿ ਕਹਿ ਕੇ ਧਰਤੀ ਤੋਂ ਵਿਦਿਆ ਹੋ ਜਾਂਦੇ ਐ। ਏਤੇ ਕੀਤੇ ਹੋਰ ਕਰੇ, ਤਾਂ ਆਖ ਨਾ ਸਕੈ ਕਈ ਕੇ। ਜਿੰਨੇ ਵੀ ਪਿੱਛੇ ਜਿਨ੍ਹਾਂ ਦਾ ਜ਼ਿਕਰ ਕੀਤਾ ਸਤਿਗੁਰੂ ਜੀ ਨੇ ਵੀ ਪ੍ਰਮਾਤਮਾ ਦੇ ਗੁਣਾਂ ਦੀ ਵਡਿਆਈ ਕਰਦੇ ਐ ਜਾਂ ਕਹਿੰਦੇ ਐ ਵੀ ਉਹਦੇ ਗੁਣ ਅਮੁੱਲ ਐ, ਉਹਨਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਜੇ ਇੰਨੇ ਵਾਹਿਗੁਰੂ ਹੋਰ ਵੀ ਪੈਦਾ ਕਰਦੇ ਤੇ ਉਹ ਵੀ ਜੇ ਮਿਲ ਕੇ ਕਹਿਣ ਲੱਗ ਪੈਣ, ਪਾਤਸ਼ਾਹ ਕਹਿੰਦੇ ਫਿਰ ਵੀ ਪੂਰੀ ਤਰ੍ਹਾਂ ਬਿਆਨ ਨਹੀਂ ਹੋ ਸਕੇਗਾ। ਜੇ ਵਡ ਭਾਵੈ ਤੇ ਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜਿਵੇਂ ਉਹਨੂੰ ਭਾਉਂਦਾ ਉਵੇਂ ਹੀ ਹੁੰਦਾ ਹੈ ਤੇ ਉਹ ਆਪ ਹੀ ਸਭ ਕੁਝ ਜਾਣਦਾ ਹੈ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਬੋਲ ਨੂੰ ਵਿਗਾੜਨ ਵਾਲਾ ਜੇ ਕੋਈ ਇਹ ਕਵੇ, ਦਾਵਾ ਕਰੇ, ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਵਾਰਾਂ ਗਵਾਰ। ਵੀ ਮੈਂ ਪੂਰੀ ਤਰ੍ਹਾਂ ਬਿਆਨ ਕਰ ਸਕਦਾ, ਮੈਂ ਮੁੱਲ ਲਾ ਸਕਦਾ, ਮੈਂ ਦੱਸ ਸਕਦਾ। ਪਾਤਸ਼ਾਹ ਕਹਿੰਦੇ ਉਹ ਬੋਲ ਵਿਗਾੜ ਹੈ, ਬੋਲ ਨੂੰ ਵਿਗਾੜ ਕੇ ਬੋਲਣ ਵਾਲਾ ਹੈ। ਉਹ ਗਵਾਰਾਂ ਸਿਰ ਗਵਾਰ ਹੈ, ਉਹ ਬਿਆਨ ਨਹੀਂ ਕਰਨ ਜੋਗਾ, ਉਹ ਗੱਪੀ ਹੈ, ਐਵੇਂ ਝੂਠ ਬੋਲਦਾ, ਝੂਠੇ ਦਾਅਵੇ ਕਰਦਾ।
ਪਰ ਅਸਲ ਸੱਚ ਇਹ ਹੈ, ਉਹਦੇ ਗੁਣਾਂ ਨੂੰ ਪੂਰੀ ਤਰ੍ਹਾਂ ਬਿਆਨ ਕੀਤਾ ਹੀ ਨਹੀਂ ਜਾ ਸਕਦਾ। ਪਾਤਸ਼ਾਹ ਜੀ ਨੇ 26ਵੀਂ ਪੌੜੀ ਵਿੱਚ ਵਾਹਿਗੁਰੂ ਦੇ ਗੁਣਾਂ ਦਾ ਔਰ ਉਹਦੇ ਗੁਣਾਂ ਦਾ ਵਪਾਰ ਕਰਨ ਵਾਲਿਆਂ ਦਾ ਵਰਣਨ ਕੀਤਾ ਵੀ ਇਹ ਸਾਰੇ ਹੀ ਅਮੁੱਲ ਨੇ, ਜਿਨ੍ਹਾਂ ਦਾ ਕੋਈ ਵੀ ਮੁੱਲ ਜੋ ਹੈ ਉਹ ਨਹੀਂ ਪਾਇਆ ਜਾ ਸਕਦਾ। ਅੱਗੇ ਜਪਜੀ ਸਾਹਿਬ ਜੀ ਦੀ 27ਵੀਂ ਪੌੜੀ ਦੀ ਵਿਆਖਿਆ। ਥੋੜ੍ਹਾ ਜਿਹਾ ਅਸੀਂ 27ਵੀਂ ਪੌੜੀ ਬਾਰੇ ਪਹਿਲਾਂ ਇਹ ਗੱਲ ਸਮਝ ਲਈਏ ਵੀ ਇਹ ਜਪਜੀ ਸਾਹਿਬ ਦੀ ਬਾਣੀ ਵਿੱਚ 27ਵੀਂ ਪੌੜੀ ਕਿਉਂ ਖਾਸ ਹੈ। ਇੱਕ ਤਾਂ ਜਿਹੜੀ 27ਵੀਂ ਪੌੜੀ ਹੈ ਜਪਜੀ ਸਾਹਿਬ ਦੀ, ਸੋ ਦਰ ਕਿਹਾ ਸੋ ਕਰ ਕਿਹਾ ਵਾਲੀ, ਇਹ ਬਾਕੀ ਪੌੜੀਆਂ ਦੇ ਨਾਲੋਂ ਵੱਡੀ ਪੌੜੀ ਹੈ। ਦੂਜਾ, ਇਹ ਪੌੜੀ ਅਸੀਂ ਰਹਿਰਾਸ ਸਾਹਿਬ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ। ਜਦੋਂ ਰਹਿਰਾਸ ਸਾਹਿਬ ਦੀ ਬਾਣੀ ਸ਼ਾਮ ਦੇ ਟਾਈਮ ਪਾਠ ਕੀਤਾ ਜਾਂਦਾ ਹੈ ਤੇ ਉਹਦੇ 'ਚ ਵੀ ਇਹ ਸ਼ਬਦ ਦੇ ਰੂਪ ਦੇ ਵਿੱਚ ਪੜ੍ਹੀ ਜਾਂਦੀ ਹੈ। ਤੇ ਇੱਕ ਹੋਰ ਜਗ੍ਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਇਹ ਵੱਖਰੇ ਰੂਪ ਦੇ ਵਿੱਚ ਇਹ ਜਿਹੜੀ ਪੌੜੀ ਹੈ ਸ਼ਬਦ ਦੇ ਰੂਪ ਦੇ ਵਿੱਚ ਆਈ ਹੈ। ਬਾਕੀ ਥੋੜ੍ਹਾ ਫਰਕ ਹੈ ਸ਼ਬਦਾਂ ਦਾ, ਜਿਵੇਂ ਜਪਜੀ ਸਾਹਿਬ ਦੇ ਵਿੱਚ ਔਰ ਰਹਿਰਾਸ ਸਾਹਿਬ ਦੇ ਸ਼ਬਦ ਦੇ ਵਿੱਚ ਜੋ ਸੋ ਦਰ ਕਿਹਾ ਸੋ ਕਰ ਕਿਹਾ ਵਾਲਾ ਸ਼ਬਦ ਹੈ, ਥੋੜ੍ਹੇ ਸ਼ਬਦਾਂ ਦਾ ਹੇਰ ਫੇਰ ਹੈ। ਔਰ ਉਹ ਵੀ ਸਤਿਗੁਰੂ ਜੀ ਨੇ ਇਸ ਕਰਕੇ ਰੱਖਿਆ ਤਾਂ ਕਿ ਜਿਹੜਾ ਵੀ ਗੁਰਮੁਖ ਪਿਆਰਾ ਇਹ ਬਾਣੀ ਪੜ੍ਹੇ, ਇਹ ਸ਼ਬਦ ਪੜ੍ਹੇ, ਉਹ ਇਕਾਗਰ ਹੋ ਕੇ ਪੜ੍ਹੇ, ਅਵੇਸਲਾ ਹੋ ਕੇ ਨਾ ਪੜ੍ਹੇ। ਬਾਕੀ ਅਰਥ ਜਿਹੜੇ ਨੇ ਉਹ ਲਗਭਗ ਬਿਲਕੁਲ ਸੇਮ ਹੀ ਨੇ। ਤੇ 27ਵੀਂ ਪੌੜੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਬਖਸ਼ਿਸ਼ ਕਰ ਰਹੇ ਹੈ, ਸਵਾਲ ਕਰ ਰਹੇ ਹੈ, ਕਿਉਂਕਿ ਜਪਜੀ ਸਾਹਿਬ ਦੀ ਬਾਣੀ ਵਿੱਚ ਜਿਹੜੇ ਵੱਡੇ ਮੁੱਖ ਸਵਾਲ ਆਏ ਹੈ ਉਹ 8 ਆਏ ਹੈ। ਪਹਿਲਾਂ ਤਾਂ ਸਤਿਗੁਰੂ ਨੇ 2 ਸਵਾਲ ਪਹਿਲੀ ਪੌੜੀ ਦੇ ਵਿੱਚ ਹੀ ਕੀਤੇ ਹਨ ਵੀ ਕਿਵ ਸਚਿਆਰਾ ਹੋਈ ਹੈ, ਕਿ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਅੱਗੇ ਫੇਰ ਕੇ ਅੱਗੇ ਰੱਖੀ ਹੈ ਜਿਦ ਦਿਸੈ ਦਰਬਾਰ, ਮੂੰਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। 2 ਸਵਾਲ ਉੱਥੇ ਆਏ ਹੈ। ਫਿਰ ਕਿਵ ਕਰ ਆਖਾ ਕਿਵਸਾ ਲਾਹੀ, ਕਿਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ, ਉੱਥੇ ਸਵਾਲ ਆਏ ਹੈ। ਫਿਰ ਜਿਹੜੇ ਹੋਰ ਸਵਾਲ ਅਸੀਂ ਪੜ੍ਹਦੇ ਹਾਂ, ਬ੍ਰਹਿਮੰਡ ਦੀ ਰਚਨਾ ਕਦੋਂ ਹੋਈ, ਇਹ ਸਾਰਾ ਕੁਝ ਕਦੋਂ ਬਣਿਆ, ਕਵਣ ਸੁਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿਰੁੱਤੀ ਮਹਾ ਕਵਣ ਜਿਤ ਹੋਆ ਆਕਾਰ, ਉੱਥੇ ਵੀ ਸਵਾਲ ਆਏ ਹੈ ਜਿਹਦਾ ਸਤਿਗੁਰੂ ਜੀ ਨੇ ਉਸੇ ਪੌੜੀ ਦੇ ਵਿੱਚ ਉੱਤਰ ਦਿੱਤਾ ਹੈ। ਤੇ ਇੱਥੇ ਵੀ ਇੱਕ ਬੜਾ ਵੱਡਾ ਸਵਾਲ ਹੈ। 27ਵੀਂ ਪੌੜੀ ਜਿਹੜੀ ਹੈ ਪਹਿਲੀ ਪੰਕਤੀ ਵਿੱਚ ਪਾਤਸ਼ਾਹ ਸਵਾਲ ਕਰਦੇ ਹੈ ਤੇ ਬਾਕੀ ਫਿਰ ਉਸ ਸਵਾਲ ਦਾ ਜਿਹੜਾ ਪੂਰਾ ਉੱਤਰ ਹੈ, ਕਿਉਂਕਿ ਸਵਾਲ ਬੜਾ ਸੂਖਸ਼ਮ ਹੈ, ਬੜਾ ਗਹਿਰਾ ਹੈ, ਤੇ ਫਿਰ ਉਹਦਾ ਉੱਤਰ ਵੀ ਪਾਤਸ਼ਾਹ ਨੇ ਬੜੇ ਵਿਸਥਾਰ ਨਾਲ ਦਿੱਤਾ ਹੈ, ਬੜੀ ਗਹਿਰਾਈ ਵਿੱਚ ਦਿੱਤਾ ਹੈ। ਸੋ ਆਓ ਇਸ ਪੌੜੀ ਦੇ ਨਾਲ ਜੁੜਨ ਦਾ ਯਤਨ ਕਰੀਏ। ਸੋ ਦਰ ਕਿਹਾ ਸੋ ਘਰ ਕਿਹਾ, ਜਿਤ ਬਹਿ ਸਰਬ ਸੰਭਾਲੇ। ਉਹ ਵਾਹਿਗੁਰੂ ਦਾ ਦਰ ਕਿਵੇਂ ਦਾ ਹੈ, ਉਹਦਾ ਘਰ ਕਿਵੇਂ ਦਾ ਹੈ, ਜਿੱਥੇ ਬਹਿ ਕੇ ਉਹ ਸਾਰੀ ਰਚਨਾ ਸਾਰੇ ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਵੇਖੋ, ਜੇ ਤੁਸੀਂ ਜਪਜੀ ਸਾਹਿਬ ਦੀ ਬਾਣੀ ਨੂੰ ਤਰਤੀਬ ਵਾਈਜ਼ ਵੇਖੋਗੇ ਨਾ, ਤੇ ਪਹਿਲਾਂ ਸਤਿਗੁਰੂ ਨੇ ਜ਼ਿਕਰ ਕੀਤਾ ਵੀ ਬ੍ਰਹਿਮੰਡ ਦੀ ਰਚਨਾ ਕਿਵੇਂ ਹੋਈ, ਕਦੋਂ ਹੋਈ। ਫਿਰ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਵਾਲੀ ਅਸੀਂ ਪੌੜੀ ਪੜ੍ਹਦੇ ਹਾਂ, ਜਾਂ ਤੁਸੀਂ ਅਸੰਖ ਨਾਮ ਸੰਖ ਥਾਮ ਵਾਲੀਆਂ ਪੌੜੀਆਂ ਦੀ ਵਿਆਖਿਆ ਸੁਣੀ ਹੈ ਕਿ ਬ੍ਰਹਿਮੰਡ ਕਿੰਨਾ ਵੱਡਾ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਉਹ ਸਾਰੀ ਪੌੜੀ ਹੀ ਅੰਤ ਬਾਰੇ ਹੈ। ਫਿਰ ਇੱਥੇ ਪਾਤਸ਼ਾਹ ਜ਼ਿਕਰ ਕਰਦੇ ਹੈ ਵੀ ਜਿਹੜਾ ਬ੍ਰਹਿਮੰਡ ਉਸਨੇ ਬਣਾਇਆ ਹੈ ਉਹ ਬਹੁਤ ਵੱਡਾ ਹੈ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਬੜੀ ਵਾਰੀ ਰਿਪੀਟ ਕੀਤਾ ਪਾਤਸ਼ਾਹ ਜੀ ਨੇ। ਫਿਰ ਉਹਨੂੰ ਜਿਹੜਾ ਚਲਾਉਣ ਵਾਲਾ ਵਾਹਿਗੁਰੂ ਹੈ, ਜੇ ਬ੍ਰਹਿਮੰਡ ਬਹੁਤ ਵੱਡਾ ਹੈ, ਉਹ ਜਿਹੜੇ ਘਰ ਚੋਂ ਬਹਿ ਕੇ ਚਲਾ ਰਿਹਾ ਹੈ ਸਾਰਾ ਕੁਝ, ਸਾਰੀ ਰਚਨਾ, ਜਿੱਥੋਂ ਉਹਦਾ ਹੁਕਮ ਚੱਲਦਾ ਹੈ ਪੂਰੇ ਬ੍ਰਹਿਮੰਡ ਦੇ ਵਿੱਚ, ਜਿੱਥੋਂ ਬ੍ਰਹਿਮੰਡ ਦੇ ਜੀਵਾਂ ਦੀ ਸਾਂਭ ਸੰਭਾਲ ਹੋ ਰਹੀ ਹੈ, ਉਹ ਘਰ ਕਿਵੇਂ ਦਾ ਹੈ, ਉਹ ਦਰ ਕਿਵੇਂ ਦਾ ਹੈ, ਜਿੱਥੋਂ ਸਾਰੀ ਵਿਵਸਥਾ ਚਲਾਈ ਜਾ ਰਹੀ ਹੈ। ਮੰਨ ਲਓ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਵਿਵਸਥਾ ਹੁੰਦੀ ਹੈ ਦੁਨੀਆ 'ਚ, ਉਹ ਇੱਕ ਜਗ੍ਹਾ ਤੋਂ ਚਲਾਈ ਜਾਂਦੀ ਹੈ ਨਾ। ਮੰਨ ਲਓ ਇੱਕ ਦੇਸ਼ ਵੀ ਇੱਕ ਜਗ੍ਹਾ ਤੋਂ ਚੱਲਦਾ ਨਾ, ਜਿੱਥੋਂ ਸਾਰੇ ਹੁਕਮ ਲਾਗੂ ਹੁੰਦੇ ਹੈ। ਇਸੇ ਤਰ੍ਹਾਂ ਕੁਛ ਵੀ ਹੈ ਦੁਨੀਆ ਦੇ ਵਿੱਚ, ਉਹ ਇੱਕ ਜਗ੍ਹਾ ਤੋਂ ਚੱਲਦਾ ਹੈ। ਤੇ ਸਤਿਗੁਰੂ ਕਹਿੰਦੇ ਹੈ ਵੀ ਜਿੱਥੋਂ ਸਾਰਾ ਬ੍ਰਹਿਮੰਡ ਚੱਲ ਰਿਹਾ ਹੈ,
ਉਹ ਕਿੱਥੋਂ ਚੱਲ ਰਿਹਾ ਹੈ, ਜਿੱਥੋਂ ਵਾਹਿਗੁਰੂ ਚਲਾ ਰਿਹਾ ਹੈ ਉਹਦਾ ਘਰ ਕਿਵੇਂ ਦਾ ਹੈ। ਸੋ ਦਰ ਕਿਹਾ, ਸੋ ਘਰ ਕਿਹਾ। ਦਰ ਦਾ ਜ਼ਿਕਰ ਪਹਿਲਾਂ ਕੀਤਾ ਕਿਉਂਕਿ ਦਰ ਪਹਿਲਾਂ ਹੁੰਦਾ, ਦਰਵਾਜ਼ਾ ਪਹਿਲਾਂ ਹੁੰਦਾ, ਘਰ ਬਾਅਦ ਵਿੱਚ ਹੁੰਦਾ। ਅਸੀਂ ਵੀ ਕਿਸੇ ਦੇ ਘਰ ਵਿੱਚ ਜਾਂਦੇ ਹਾਂ ਤੇ ਪਹਿਲਾਂ ਦਰਵਾਜ਼ੇ 'ਚ ਪ੍ਰਵੇਸ਼ ਕਰਨਾ ਪੈਂਦਾ, ਫਿਰ ਘਰ ਵਿੱਚ ਅਸੀਂ ਪਹੁੰਚਦੇ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਆ ਸੋ ਦਰ ਕਿਹਾ, ਸੋ ਘਰ ਕਿਹਾ। ਉਹ ਦਰ ਕਿਵੇਂ ਦਾ ਹੈ, ਉਹ ਘਰ ਕਿਵੇਂ ਦਾ ਹੈ। ਜਿਤ ਬੈ ਸਰਬ ਸਮਾਲੇ, ਜਿੱਥੇ ਬਹਿ ਕੇ ਉਹ ਸਾਰੇ ਜੀਵ ਜੰਤੂਆਂ ਦੀ ਸੰਭਾਲ ਕਰ ਰਿਹਾ। ਫਿਰ ਹੁਣ ਉਹਦਾ ਘਰ ਦੁਨੀਆ ਦੇ ਘਰਾਂ ਵਰਗਾ ਇੱਟਾਂ ਪੱਥਰਾਂ ਨਾਲ ਬਣਿਆ ਹੋਇਆ ਘਰ ਨਹੀਂ। ਬਾਕੀ ਤੇ ਦੁਨੀਆ ਦੇ ਵਿੱਚ ਕੋਈ ਵੀ ਮਨੁੱਖ ਹੋਵੇ, ਉਹ ਭਾਵੇਂ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਹੋਵੇ, ਉਹਦਾ ਘਰ ਲੱਕੜ ਨਾਲ, ਪੱਥਰਾਂ ਨਾਲ, ਇੱਟਾਂ ਨਾਲ, ਰੋੜਿਆਂ ਨਾਲ, ਸੀਮਟ ਬੱਜਰੀ ਨਾਲ ਬਣਿਆ ਹੋਇਆ ਘਰ ਹੁੰਦਾ ਹੈ। ਪਰ ਉਹ ਵਾਹਿਗੁਰੂ ਕੋਈ ਸਰੀਰ ਨਹੀਂ ਹੈ, ਉਹ ਸ਼ਕਤੀ ਹੈ, ਕਿਉਂਕਿ ਉਹ ਮਨੁੱਖ ਵਰਗਾ ਤੇ ਹੈ ਨਹੀਂ। ਫਿਰ ਜੇ ਉਹ ਮਨੁੱਖ ਵਰਗਾ ਨਹੀਂ, ਫਿਰ ਉਹਦਾ ਘਰ ਵੀ ਮਨੁੱਖਾਂ ਦੇ ਘਰ ਵਰਗਾ ਨਹੀਂ ਹੋਏਗਾ ਵੀ ਜਿਹੜਾ ਇੱਕ ਜਗ੍ਹਾ 'ਤੇ ਹੋਵੇ, ਕਿਉਂਕਿ ਉਹ ਇੱਕ ਜਗ੍ਹਾ 'ਤੇ ਨਹੀਂ ਰਹਿੰਦਾ। ਉਹ ਕਣ ਕਣ ਵਿੱਚ ਵਸਿਆ ਹੋਇਆ, ਉਹ ਪੂਰੇ ਬ੍ਰਹਿਮੰਡ ਵਿੱਚ ਵਸਿਆ ਹੋਇਆ। ਫਿਰ ਉਹਦਾ ਘਰ ਵੀ ਇਸ ਤਰ੍ਹਾਂ ਦਾ ਨਹੀਂ ਹੋਏਗਾ ਵੀ ਕੰਕਰ ਪੱਥਰ ਦਾ ਹੋਵੇ ਜਾਂ ਇੱਕ ਜਗ੍ਹਾ 'ਤੇ ਹੋਵੇ। ਉਹਦਾ ਘਰ ਵੀ ਨਿਰਾਲਾ ਹੈ, ਉਹਦਾ ਘਰ ਵੀ ਵੱਖਰਾ ਹੈ, ਉਹ ਘਰ ਵੀ ਬੜਾ ਨਵੇਂ ਤਰ੍ਹਾਂ ਦਾ ਹੈ, ਜਿਹਦਾ ਜ਼ਿਕਰ ਗੁਰੂ ਨਾਨਕ ਦੇਵ ਸਾਹਿਬ ਕਰ ਰਹੇ ਆ। ਇੱਕ ਤਰ੍ਹਾਂ ਨਾਲ ਸਤਿਗੁਰੂ ਜੀ ਨੇ ਉਹਦੇ ਘਰ ਦੀ ਬੜੀ ਸੋਹਣੀ ਸੁੰਦਰ ਤਸਵੀਰ ਖਿੱਚੀ ਹੈ ਆਪਣੇ ਸ਼ਬਦਾਂ ਦੇ ਵਿੱਚ। ਤੇ ਜੇ ਤੁਸੀਂ ਇਸ ਪੌੜੀ ਦੀ ਵਿਚਾਰ ਨਾਲ ਡੂੰਘਾਈ ਨਾਲ ਜੁੜਦੇ ਹੋ ਤੇ ਸੱਚਮੁੱਚ ਉਹ ਤਸਵੀਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਬੰਨੀ ਸ਼ੁਰੂ ਹੋ ਜਾਏਗੀ। ਵਾਜੇ ਨਾਦ ਅਨੇਕ ਸੰਖਾਂ ਕੀਤੇ ਵਾਵਣ ਹਾਰੇ। ਜਿਹੜਾ ਉਹਦਾ ਘਰ ਹੈ ਨਾ, ਉਹਦਾ ਘਰ ਵੀ ਬੜਾ ਵਿਸ਼ਾਲ ਹੈ, ਉਹਦਾ ਦਰ ਵੀ ਬੜਾ ਵਿਸ਼ਾਲ ਹੈ। ਉਹਦੇ ਦਰ ਤੇ, ਉਹਦੇ ਘਰ ਦੇ ਅੱਗੇ ਵਾਜੇ ਨਾਦ ਅਨੇਕਾਂ ਤਰ੍ਹਾਂ ਦੇ ਵਾਜੇ ਵੱਜ ਰਹੇ ਹਨ। ਵਾਜੇ ਨਾਦ ਅਨੇਕ ਸੰਖਾਂ ਕੀਤੇ ਵਾਵਣ ਹਾਰੇ। ਉਹਨਾਂ ਨੂੰ ਵਜਾਉਣ ਵਾਲੇ ਵੀ ਬਹੁਤ ਹੈ। ਜਿਹੜੀ ਹਵਾ ਚੱਲ ਰਹੀ ਹੈ ਇਹ ਵੀ ਉਹਦੇ ਦਰ ਤੇ ਵਾਜਾ ਹੀ ਵੱਜ ਰਹੀ ਹੈ। ਜਿਹੜੇ ਰੁੱਖਾਂ ਦੇ ਪੱਤੇ ਹਿੱਲ ਰਹੇ ਹੈ ਇਹ ਵੀ ਉਹਦੇ ਦਰ ਤੇ ਉਹਦੀ ਪੂਜਾ ਹੀ ਹੋ ਰਹੀ ਹੈ। ਜਿਵੇਂ ਅਸੀਂ ਸ਼ਬਦ ਪੜ੍ਹਦੇ ਹਾਂ ਨਾ ਧਨਾਸਰੀ ਰਾਗ ਦੇ ਵਿੱਚ, ਜਿਹੜਾ ਸੋਹਲਾ ਸਾਹਿਬ 'ਚ ਵੀ ਅਸੀਂ ਸ਼ਬਦ ਪੜ੍ਹਦੇ ਹਾਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਣਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬੁਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵਖੰਡ ਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ ਰਹਾਓ। ਇਸ ਸ਼ਬਦ ਵਿੱਚ ਵੀ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਪੂਰੇ ਬ੍ਰਹਿਮੰਡ ਦਾ ਹੀ ਜ਼ਿਕਰ ਕੀਤਾ ਨਾ, ਇੱਕ ਤਸਵੀਰ ਖਿੱਚਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸੇ ਤਰੀਕੇ ਨਾਲ ਇੱਥੇ ਵੀ ਬਖਸ਼ਿਸ਼ ਕਰਦੇ ਹੈ ਕਿ ਜਿਹੜਾ ਵਾਹਿਗੁਰੂ ਦਾ ਦਰ ਹੈ, ਉਹਦੇ ਦਰ ਤੇ ਬਹੁਤ ਸਾਰੇ ਬੇਅੰਤ ਜਿਹੜੇ ਆ ਵਾਜੇ ਵਜਾਉਣ ਵਾਲੇ ਵਾਜੇ ਵਜਾ ਰਹੇ ਆ, ਅਨੇਕਾਂ ਤਰ੍ਹਾਂ ਦੇ ਵਾਜਿਆਂ ਨਾਲ ਉਹਦਾ ਗੁਣਗਾਨ ਕਰ ਰਹੇ ਹਨ। ਕੇਤੇ ਰਾਗ ਪਰੀਸਿਓ ਕਹੀਨ, ਕੇਤੇ ਗਾਵਣ ਹਾਰੇ। ਅਨੇਕਾਂ ਤਰ੍ਹਾਂ ਦੇ ਰਾਗ, ਅਨੇਕਾਂ ਤਰ੍ਹਾਂ ਦੇ ਰਾਗਾਂ ਨੂੰ ਗਾਉਣ ਵਾਲੇ। ਕੇਤੇ ਰਾਗ ਪਰੀਸਿਓ ਕਹੀਨ, ਫਿਰ ਅੱਗੇ ਉਹਨਾਂ ਦੀਆਂ ਬਹੁਤ ਸਾਰੀਆਂ ਰਾਗਣੀਆਂ ਰਾਗਾਂ ਦੀਆਂ, ਇਹ ਵੀ ਉਹਦੇ ਦਰ ਤੇ ਗਾਈਆਂ ਜਾ ਰਹੀਆਂ ਹਨ ਤੇ ਗਾਉਣ ਵਾਲੇ ਵੀ ਬੇਅੰਤ ਹਨ। ਗਾਵੇਂ ਤੁਹਣੋ ਪਾਉਣ ਪਾਣੀ ਬਹਿ ਸੰਤਰ, ਗਾਵੇਂ ਰਾਜਾ ਧਰਮ ਦੁਆਰੇ। ਗਾਵੇਂ ਤੁਹਣੋ ਪਾਉਣ ਪਾਣੀ ਬੈਸੰਤਰ। ਬੈਸੰਤਰ ਦਾ ਭਾਵ ਹੈ ਅੱਗ। ਪਾਉਣ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ ਹੈ, ਅੱਗ ਵੀ ਗਾ ਰਹੀ ਹੈ। ਤੁਸੀਂ ਕਹੋਗੇ ਵੀ ਪਾਉਣ, ਪਾਣੀ, ਅਗਨ ਇਹ ਵੀ ਪ੍ਰਮਾਤਮਾ ਦੇ ਗੁਣ ਗਾਉਂਦੇ ਹੈ। ਆਸਾ ਦੀ ਵਾਰ ਵਿੱਚ ਵੀ ਅਸੀਂ ਪਾਤਸ਼ਾਹ ਦਾ ਬਚਨ ਪੜ੍ਹਦੇ ਹਾਂ, ਭੈ ਵਿੱਚ ਪਵਨ ਵਹਿ ਸਦਵਾਊ, ਭੈ ਵਿੱਚ ਚੱਲੈ ਲੱਖ ਦਰਿਆਊ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਕਿਉਂਕਿ ਇਹ ਸਭ ਕੁਝ ਉਹਦੇ ਡਰ ਦੇ ਵਿੱਚ ਹੀ ਹੈ। ਜਿੰਨੀ ਵੀ ਰਚਨਾ ਹੈ ਉਹਦੇ ਡਰ ਦੇ ਵਿੱਚ ਹੀ ਚੱਲ ਰਹੀ ਹੈ। ਅੱਗ ਆਪਣਾ ਕਦੇ ਸੁਭਾਅ ਨਹੀਂ ਬਦਲਦੀ, ਪਾਣੀ ਆਪਣਾ ਕਦੇ ਸੁਭਾਅ ਨਹੀਂ ਬਦਲਦਾ, ਪੌਣ ਕਦੀ ਆਪਣਾ ਸੁਭਾਅ ਨਹੀਂ ਬਦਲਦੀ। ਹਮੇਸ਼ਾ ਤੋਂ, ਸਦੀਆਂ ਤੋਂ, ਲੱਖਾਂ ਕਰੋੜਾਂ ਸਾਲਾਂ ਤੋਂ ਜੋ ਇਹਨਾਂ ਦਾ ਸੁਭਾਅ ਹੈ, ਜੋ ਇਹਨਾਂ ਦੇ ਨਿਯਮ ਨੇ, ਉਹ ਅੱਜ ਵੀ ਉਹੀ ਨੇ। ਪਾਣੀ ਹਜ਼ਾਰਾਂ ਸਾਲਾਂ ਤੋਂ ਨਿਵਾਣ ਵਾਲੇ ਪਾਸੇ ਜਾਂਦਾ ਸੀ, ਅੱਜ ਵੀ ਨਿਵਾਣ ਵਾਲੇ ਪਾਸੇ ਹੀ ਜਾਂਦਾ ਹੈ, ਕਿਉਂਕਿ ਉਹਦਾ ਟਿਕਾਣਾ, ਉਹਦੀ ਮੰਜ਼ਿਲ ਸਮੁੰਦਰ ਹੈ। ਅਗਨ ਹਜ਼ਾਰਾਂ ਸਾਲਾਂ ਤੋਂ ਸਾੜਦੀ ਸੀ, ਅੱਜ ਵੀ ਸਾੜਦੀ ਹੈ। ਹਜ਼ਾਰਾਂ ਸਾਲਾਂ ਤੋਂ ਅਗਨ ਦੀਆਂ ਲਪਟਾਂ ਉੱਪਰ ਨੂੰ ਉੱਠਦੀਆਂ ਨੇ, ਕਿਉਂਕਿ ਉਹਦਾ ਕੇਂਦਰ ਸੂਰਜ ਹੈ ਅਗਨ ਦਾ, ਇਸ ਕਰਕੇ ਉੱਪਰ ਨੂੰ ਉੱਠਦੀ ਹੈ ਜਦੋਂ ਅੱਗ ਬਾਲਦੇ ਹਾਂ। ਤੇ ਉਹਦਾ
ਅੱਜ ਵੀ ਉਹੀ ਸੁਭਾਅ ਹੈ, ਸਦੀਆਂ ਪਹਿਲਾਂ ਵੀ ਉਹੀ ਸੁਭਾਅ ਸੀ ਤੇ ਅੱਜ ਵੀ ਉਹੀ ਸੁਭਾਅ ਹੈ। ਇਸ ਕਰਕੇ ਇਹ ਵੀ ਉਹਦੇ ਗੁਣ ਗਾ ਰਹੇ ਆ, ਤੇ ਇਹਦਾ ਗੁਣ ਗਾਉਣ ਦਾ ਭਾਵ ਇਹ ਹੈ ਕਿ ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ 'ਚ ਰਹਿੰਦੇ ਆ। ਇਸ ਕਰਕੇ ਇਹ ਵੀ ਉਹਦੇ ਗੁਣ ਗਾਉਂਦੇ ਐ। ਗਾਵੇ ਰਾਜਾ ਧਰਮ ਦੁਆਰੇ, ਧਰਮ ਰਾਜ ਵੀ ਜਿਹੜਾ ਉਹ ਵੀ ਉਸ ਵਾਹਿਗੁਰੂ ਦੇ ਦਰ ਤੇ ਬੈਠਾ ਉਹਦੀ ਵਡਿਆਈ ਕਰ ਰਿਹਾ। ਗਾਵੇ ਹੈ ਚਿੱਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਜਿਹੜਾ ਚਿੱਤਰ ਗੁਪਤ ਹੈ, ਧਰਮ ਰਾਜ ਦੇ ਜਿਹੜੇ ਮੁਨਸ਼ੀ ਨੇ, ਜਿਹੜੇ ਮਨੁੱਖਾਂ ਦੇ ਕਰਮ ਆਦਿਕ ਦਾ ਸੁਭਾਅ ਜਿਹੜਾ ਖਿਆਲ ਰੱਖਦੇ ਐ, ਲਿਖਦੇ ਐ, ਜਿਨ੍ਹਾਂ ਦਾ ਜ਼ਿਕਰ ਬਾਣੀ 'ਚ ਵੀ ਬਹੁਤ ਵਾਰ ਆਇਆ। ਪਾਤਸ਼ਾਹ ਕਹਿੰਦੇ ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਜਿਨ੍ਹਾਂ ਦਾ ਲਿਖਿਆ ਧਰਮ ਰਾਜ ਵਿਚਾਰਦਾ ਉਹ ਵੀ ਤੇਰੇ ਗੁਣ ਗਾ ਰਹੇ ਐ। ਗਾਵਹਿ ਈਸ਼ਰ ਬ੍ਰਹਮਾ ਦੇਵੀ, ਸੋਹਣ ਸਦਾ ਸਵਾਰੇ। ਗਾਵਹਿ ਈਸ਼ਰ ਸ਼ਿਵ ਜੀ, ਬ੍ਰਹਮਾ, ਹੋਰ ਸਾਰੇ ਦੇਵੀ ਦੇਵਤੇ ਤੇਰੇ ਦਰ ਤੇ ਬੈਠੇ ਤੇਰੇ ਗੁਣ ਗਾ ਰਹੇ ਐ। ਗਾਵੇਂ ਇੰਦੇ ਦਾਸਨ ਬੈਠੇ ਦੇਵਤਿਆਂ ਦਰ ਨਾਲੇ। ਬਹੁਤ ਸਾਰੇ ਇੰਦਰ ਦੇਵਤਿਆਂ ਨਾਲ ਬਹਿ ਕੇ ਤੇਰੇ ਦਰ ਦੇ ਉੱਤੇ ਤੇਰੀ ਵਡਿਆਈ ਕਰ ਰਹੇ ਐ। ਤੇਰਾ ਦਰ ਇੰਨਾ ਵੱਡਾ ਹੈ, ਤੇਰਾ ਘਰ ਇੰਨਾ ਵੱਡਾ ਹੈ, ਜਿੱਥੇ ਵੱਡੇ ਵੱਡੇ ਦੇਵੀ ਦੇਵਤੇ ਵੀ ਬਹਿ ਕੇ ਤੇਰੇ ਗੁਣ ਗਾਉਂਦੇ ਐ। ਗਾਵੇਂ ਸਿੱਧ ਸਮਾਧੀ ਅੰਦਰ, ਗਾਵਣ ਸਾਧ ਵਿਚਾਰੇ। ਬਹੁਤ ਸਾਰੇ ਸਿੱਧ ਸਮਾਧੀਆਂ ਲਾ ਲਾ ਕੇ ਉਹ ਵੀ ਤੇਰੇ ਗੁਣ ਗਾਉਂਦੇ ਐ, ਤੇਰੇ ਗੁਣਾਂ ਦੀ ਵਿਚਾਰ ਕਰਦੇ ਐ, ਤੇਰੇ ਗੁਣ ਜੋ ਹਨ ਉਹ ਗਾਉਂਦੇ ਹਨ। ਗਾਵਣ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਬਹੁਤ ਸਾਰੇ ਜਤੀ, ਜਤੀ ਦਾ ਭਾਵ ਇਹ ਹੈ ਵੀ ਜਿਨ੍ਹਾਂ ਨੇ ਆਪਣੀਆਂ ਇੰਦਰੀਆਂ ਨੂੰ ਕੰਟਰੋਲ 'ਚ ਕਰ ਲਿਆ, ਵਸ 'ਚ ਕਰ ਲਿਆ। ਅੱਖਾਂ ਨੂੰ, ਨਾਸਕਾਂ ਨੂੰ, ਕੰਨਾਂ ਨੂੰ, ਹੱਥਾਂ ਨੂੰ, ਪੈਰਾਂ ਨੂੰ, ਜੀਭ ਨੂੰ, ਜਿਨ੍ਹਾਂ ਦਾ ਪੂਰੇ ਸਰੀਰ ਦੀਆਂ ਇੰਦਰੀਆਂ ਤੇ ਵਸ ਹੈ, ਕੰਟਰੋਲ ਹੈ। ਪਾਤਸ਼ਾਹ ਫਰਮਾਉਂਦੇ ਉਹ ਜਤੀ ਵੀ ਗਾ ਰਹੇ ਹੈ, ਸਤੀ ਵੱਡੇ ਵੱਡੇ ਦਾਨੀ ਵੀ ਗਾ ਰਹੇ ਹੈ। ਸੰਤੋਖੀ ਜਿਹੜੇ ਬਹੁਤ ਜ਼ਿਆਦਾ ਸੰਤੋਖੀ ਹੈ, ਵੀਰ ਕਰਾਰੇ, ਬੜੇ ਤਗੜੇ ਕਰੜੇ ਸੂਰਮੇ ਬਹਾਦਰ, ਉਹ ਵੀ ਤੇਰੇ ਗੁਣ ਜਿਹੜੇ ਨੇ ਉਹ ਗਾ ਰਹੇ ਹਨ। ਗਾਵਣ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਬਹੁਤ ਸਾਰੇ ਵਿਦਵਾਨ ਪੰਡਿਤ, ਬਹੁਤ ਸਾਰੇ ਵੱਡੇ ਵੱਡੇ ਰਿਸ਼ੀ ਜੁਗਾਂ ਜੁਗਾਂ ਤੋਂ ਤੇਰੇ ਗੁਣ ਗਾ ਰਹੇ ਹਨ। ਹੁਣ ਇਹ ਨਾ ਅਸੀਂ ਆਪਣੀਆਂ ਅੱਖਾਂ ਸਾਹਮਣੇ ਇੱਕ ਤਸਵੀਰ ਬਣਾ ਸਕਦੇ ਹਾਂ ਜੋ ਜ਼ਿਕਰ ਗੁਰੂ ਨਾਨਕ ਦੇਵ ਸਾਹਿਬ ਕਰ ਰਹੇ ਹੈ। ਜਿਵੇਂ ਤੁਸੀਂ ਵੇਖਦੇ ਹੋ ਨਾ, ਪੁਰਾਣੇ ਸਮਿਆਂ ਦੇ ਵਿੱਚ ਰਾਜਿਆਂ ਦੇ ਕਿਲੇ ਹੁੰਦੇ ਸੀ। ਕਿਸੇ ਰਾਜੇ ਦਾ ਬਹੁਤ ਸਾਰਾ ਵੱਡਾ ਕਿਲਾ, ਤੇ ਉਹਦੇ ਦਰਵਾਜ਼ੇ ਤੇ, ਕਿਲੇ ਦੇ ਦਰਵਾਜ਼ੇ ਤੇ ਦਰਬਾਨ ਖੜੇ ਹੁੰਦੇ ਸੀ। ਬਹੁਤ ਸਾਰੇ ਲੋਕ ਉੱਥੇ ਸਾਜ਼ ਵਜਾਉਣ ਵਾਲੇ, ਬਹੁਤ ਸਾਰੇ ਲੋਕ ਉੱਥੇ ਉਹਦੇ ਗੁਣ ਗਾਉਣ ਵਾਲੇ। ਔਰ ਜਦੋਂ ਦਾ ਦਰਬਾਰ ਲੱਗਦਾ ਸੀ ਰਾਜਿਆਂ ਦਾ, ਉੱਥੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਗੁਣ ਗਾਉਣ ਵਾਲੇ ਹੁੰਦੇ ਸੀ, ਜੋ ਆਪਣੇ ਆਪਣੇ ਤਰੀਕੇ ਦੇ ਨਾਲ ਉਹਨਾਂ ਦੀ ਵਡਿਆਈ ਜੋ ਹੈ ਉਹ ਕਰਦੇ ਸੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਘਰ, ਕਿਉਂਕਿ ਉਹਦਾ ਹੁਣ ਘਰ ਕੋਈ ਇੱਕ ਕਿਲੇ ਜਿੱਡਾ ਤਾਂ ਹੈਗਾ ਨਹੀਂ, ਵਿਸ਼ਾਲ ਘਰ ਹੈ ਬ੍ਰਹਿਮੰਡ। ਜੇ ਬ੍ਰਹਿਮੰਡ ਦਾ ਅੰਤ ਨਹੀਂ ਪਾਇਆ ਜਾ ਸਕਦਾ ਤੇ ਫਿਰ ਉਹਦੇ ਘਰ ਦਾ ਵੀ, ਉਹਦੇ ਦਰ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਉਹ ਵੀ ਉਸ ਤਰੀਕੇ ਨਾਲ ਵਿਸ਼ਾਲ ਹੈ। ਫਿਰ ਜੇ ਉਹਦਾ ਦਰ ਵਿਸ਼ਾਲ ਹੈ ਤੇ ਫਿਰ ਉਹਦੇ ਦਰ ਤੇ ਗਾਉਣ ਵਾਲੇ ਵੀ ਇੰਨੇ ਸਾਰੇ ਹੈ। ਬ੍ਰਹਿਮੰਡ ਦੇ ਇੰਨੇ ਸਾਰੇ ਜੀਵ ਜੰਤੂ ਹੈ, ਜਿਨ੍ਹਾਂ ਦੇ ਵਿੱਚ ਪਵਨ ਵੀ ਹੈ, ਜਿਹਦੇ ਵਿੱਚ ਪਾਣੀ ਵੀ ਆ ਜਾਂਦਾ, ਜਿਹਦੇ ਵਿੱਚ ਰੁੱਖ ਵੀ ਆ ਜਾਂਦੇ ਹੈ, ਸਮੁੰਦਰ ਵੀ ਆ ਜਾਂਦੀ ਹੈ, ਅਗਨ ਵੀ ਆ ਜਾਂਦੀ ਹੈ। ਸਭ ਕੁਝ ਪੂਰੇ ਬ੍ਰਹਿਮੰਡ ਵਿੱਚ ਇਹ ਵੀ ਉਹਦੇ ਗੁਣ ਗਾ ਰਹੇ ਹੈ। ਮੰਨ ਲਓ ਸੂਰਜ ਦੇ ਵਿੱਚ ਜੇ ਅਗਨ ਹੈ, ਬੈਸੰਤਰ ਦਾ ਜ਼ਿਕਰ ਕੀਤਾ ਪਾਤਸ਼ਾਹ ਜੀ ਨੇ, ਤੇ ਇਹ ਨਹੀਂ ਵੀ ਜਿਹੜੀ ਅਸੀਂ ਧਰਤੀ ਤੇ ਅੱਗ ਬਾਲਦੇ ਹਾਂ, ਆਪਣੇ ਘਰਾਂ 'ਚ ਅੱਗ ਬਾਲ ਲੈਂਦੇ ਹਾਂ ਤੇ ਅਸੀਂ ਸੋਚੀਏ ਵੀ ਇਹ ਅਗਨ ਉੱਪਰ ਨੂੰ ਉੱਠ ਰਹੀ ਹੈ, ਇਹ ਵੀ ਨਿਯਮਾਂ 'ਚ ਚੱਲਦੀ ਹੈ ਤੇ ਇਹ ਵੀ ਪਰਮਾਤਮਾ ਦੇ ਹੁਕਮ 'ਚ ਹੈ, ਉਹਦੇ ਗੁਣ ਗਾਉਂਦੀ ਹੈ ਇੱਕ ਤਰ੍ਹਾਂ ਨਾਲ। ਪਰ ਸੂਰਜ ਵਿੱਚ ਵੀ ਤੇ ਅਗਨ ਹੀ ਹੈ ਨਾ। ਫਿਰ ਸੂਰਜ ਤੋਂ ਹੋਰ ਵੱਡੇ ਵੱਡੇ ਤਾਰੇ ਆ, ਜਿਨ੍ਹਾਂ 'ਚ ਸੂਰਜ ਨਾਲੋਂ ਵੀ ਕਈ ਹਜ਼ਾਰ ਗੁਣਾ ਜ਼ਿਆਦਾ ਪ੍ਰਕਾਸ਼ ਹੈ। ਇਸ ਤਰ੍ਹਾਂ ਦੇ ਵੀ ਤਾਰੇ ਹੈ ਬ੍ਰਹਿਮੰਡ ਵਿੱਚ, ਜਿਹੜੇ ਸੂਰਜ ਨਾਲੋਂ ਵੀ ਕਈ ਲੱਖ ਗੁਣਾ ਵੱਡੇ ਹੈ, ਔਰ ਜਿਨ੍ਹਾਂ ਦੀ ਰੋਸ਼ਨੀ ਵੀ ਕਈ ਗੁਣਾ ਜ਼ਿਆਦਾ ਹੈ। ਫਿਰ ਜਿਹੜੀ ਉਹਨਾਂ ਦੇ ਵਿੱਚ ਅਗਨ ਹੈ, ਉਹ ਭਾਵੇਂ ਧਰਤੀ ਤੋਂ ਕਈ ਲੱਖ ਲਾਈਟ ਈਅਰ ਦੂਰ ਹੈ, ਉਹ ਵੀ ਤੇ ਉਹਦੇ ਹੀ ਗੁਣ ਗਾ ਰਹੇ ਆ ਨਾ। ਉਹ ਅਗਨ ਵੀ ਤੇ ਉਹਦੇ ਹੀ ਗੁਣ ਗਾ ਰਹੀ ਹੈ, ਉਹਦੇ ਹੁਕਮ 'ਚ ਹੀ ਚੱਲ ਰਹੀ ਹੈ ਨਾ। ਇਸ ਕਰਕੇ ਉਹਦਾ ਘਰ ਵੀ ਵਿਸ਼ਾਲ ਹੈ। ਉਹਦੇ ਘਰ ਦੇ ਅੱਗੇ ਗਾਉਣ ਵਾਲੇ ਜਿਹੜੇ ਜੀਵ ਜੰਤੂ ਨੇ, ਉਹ ਵੀ ਉਸ ਤਰ੍ਹਾਂ ਦੇ ਵਿਸ਼ਾਲ ਹੀ ਨੇ।
ਇਹ ਕੋਈ ਮਨੁੱਖ ਵਾਲਾ ਘਰ ਨਹੀਂ ਵੀ ਮਨੁੱਖ ਦਾ ਘਰ ਹੈ ਤੇ ਉਹ ਇੰਨੇ ਏਰੀਏ 'ਚ ਫੈਲਿਆ ਹੋਇਆ ਹੈ, ਉਹਦੇ 'ਚ ਇੱਕ ਮਨੁੱਖ ਰਹਿੰਦਾ, ਰਾਜਾ ਰਹਿੰਦਾ, ਉਹਦੇ ਦਰ ਤੇ ਗਾਉਣ ਵਾਲੇ ਵੀ ਮਨੁੱਖ ਹੀ ਨੇ। ਉਹ ਤੇ ਬਹੁਤ ਛੋਟਾ ਹੋ ਗਿਆ ਘਰ, ਤੇ ਗਾਉਣ ਵਾਲੇ ਵੀ ਬੜੇ ਲਿਮਟਿਡ ਹੋ ਗਏ, ਸੀਮਿਤ ਜੇ ਹੋ ਗਏ। ਪਰ ਉਹ ਆਪ ਬੇਅੰਤ ਹੈ, ਉਹਦਾ ਘਰ ਵੀ ਬਹੁਤ ਵੱਡਾ ਹੈ, ਕਿਉਂਕਿ ਜਿੱਡਾ ਵੱਡਾ ਬ੍ਰਹਿਮੰਡ ਔਰ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ, ਫਿਰ ਉਹਦਾ ਘਰ ਵੀ ਉਸ ਤਰ੍ਹਾਂ ਦਾ ਹੋ ਗਿਆ। ਫਿਰ ਜੇ ਉਹਦਾ ਘਰ ਉਸ ਤਰ੍ਹਾਂ ਦਾ ਹੋ ਗਿਆ, ਫਿਰ ਗਾਉਣ ਵਾਲੇ ਵੀ ਉਸ ਤਰ੍ਹਾਂ ਦੇ ਹੋ ਗਏ। ਫਿਰ ਉਹਦੇ ਇਕੱਲੇ ਗੁਣ ਇਸ ਧਰਤੀ ਤੇ ਨਹੀਂ ਗਾਏ ਜਾ ਰਹੇ। ਤੁਸੀਂ ਬਹੁਤ ਬਰੀਕੀ 'ਚ ਜਾ ਕੇ ਸਮਝਿਓ, ਗੁਰੂ ਨਾਨਕ ਦੇਵ ਸਾਹਿਬ ਜੀ ਦੀ ਇਸ ਪੌੜੀ ਨੂੰ ਮਹਾਰਾਜ ਨੇ ਬੜੀ ਗਹਿਰਾਈ ਵਿੱਚ ਬਚਨ ਕੀਤੇ ਨੇ, ਬੜੇ ਹੀ ਸੂਖਸ਼ਮ ਬਚਨ ਨੇ। ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਅਸੀਂ, ਸਾਡਾ ਜਿਹੜਾ ਦਿਮਾਗ ਹੈ, ਜਿਹੜਾ ਮਾਈਂਡ ਹੈ, ਜਿਵੇਂ ਦਾ ਸਾਡਾ ਜੀਵਨ ਹੈ, ਅਸੀਂ ਮਨੁੱਖ ਹਾਂ ਤੇ ਅਸੀਂ ਉਸ ਤਰੀਕੇ ਨਾਲ ਹੀ ਸੋਚਦੇ ਹਾਂ। ਜਿਵੇਂ ਦੇ ਘਰਾਂ 'ਚ ਰਹਿੰਦੇ ਹਾਂ, ਅਸੀਂ ਉਸ ਤਰੀਕੇ ਦਾ ਘਰ ਹੀ ਸੋਚਦੇ ਹਾਂ, ਜਾਂ ਇਸ ਤੋਂ ਹੋਰ ਵੱਡਾ ਘਰ ਸੋਚ ਲਵਾਂਗੇ। ਜਿਵੇਂ ਅਸੀਂ ਕਿਸੇ ਰਾਜੇ ਦਾ ਜੀਵਨ ਵੇਖਦੇ ਹਾਂ, ਅਸੀਂ ਪ੍ਰਮਾਤਮਾ ਨੂੰ ਵੀ ਉਸ ਤਰੀਕੇ ਨਾਲ ਵੇਖਦੇ ਹਾਂ ਵੀ ਉਹਦੇ ਘਰ ਅੱਗੇ ਵੀ ਗਾਉਣ ਵਾਲੇ ਇਸ ਤਰ੍ਹਾਂ ਦੇ ਹੋਣਗੇ। ਪਰ ਸਤਿਗੁਰੂ ਜੀ ਬੜੀ ਉੱਚੀ ਅਵਸਥਾ 'ਚ ਜਾ ਕੇ ਇਹ ਬਚਨ ਕਰ ਰਹੇ ਹੈ ਵੀ ਉਹ ਤਾਂ ਘਰ ਵੀ ਬੇਅੰਤ ਹੈ, ਉਹ ਆਪ ਵੀ ਬੇਅੰਤ ਹੈ, ਉੱਥੇ ਗਾਉਣ ਵਾਲਿਆਂ ਦਾ ਕੋਈ ਪਤਾ ਨਹੀਂ। ਉਹ ਇਕੱਲੇ ਮਨੁੱਖ ਨਹੀਂ ਗਾ ਰਹੇ, ਪਵਨ ਵੀ ਗਾ ਰਹੀ ਹੈ। ਔਰ ਇਕੱਲੀ ਇਸ ਧਰਤੀ ਦੀ ਪਵਨ ਨਹੀਂ, ਪੂਰੇ ਬ੍ਰਹਿਮੰਡ ਵਿੱਚ ਜਿੱਥੇ ਜਿੱਥੇ ਪਵਨ ਵਗ ਰਹੀ ਹੈ ਉਹ ਵੀ ਗਾ ਰਹੀ ਹੈ। ਜਿੱਥੇ ਜਿੱਥੇ ਵੀ ਪਾਣੀ ਹੈ, ਸਮੁੰਦਰਾਂ ਦਾ ਪਾਣੀ, ਧਰਤੀ ਤੇ ਪਾਣੀ, ਉਹ ਵੀ ਉਹਦੇ ਗੁਣ ਗਾ ਰਿਹਾ। ਅਗਨ ਵੀ ਗਾ ਰਹੀ ਹੈ, ਦੇਵੀ ਦੇਵਤੇ ਵੀ ਗਾ ਰਹੇ ਹੈ, ਸੂਰਮੇ ਵੀ ਗਾ ਰਹੇ ਹੈ, ਮਨੁੱਖ ਵੀ ਗਾ ਰਹੇ ਹੈ, ਜੀਵ ਜੰਤੂ ਵੀ ਗਾ ਰਹੇ ਹੈ। ਅੱਗੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਗਾਵੇਂ ਮੋਹਣੀਆਂ ਮਨ ਮੋਹਣ, ਸੁਰਗਾ ਮੱਛ ਪਿਆਲੇ। ਪਾਤਸ਼ਾਹ ਕਹਿੰਦੇ ਬਹੁਤ ਸਾਰੀਆਂ ਮਨ ਮੋਹ ਲੈਣ ਵਾਲੀਆਂ, ਮਨ ਮੋਹਨ ਮੋਹ ਲੈਣ ਵਾਲੀਆਂ ਇਸਤਰੀਆਂ ਜੋ ਸੁਰਗ ਲੋਕ ਦੀਆਂ, ਪਾਤਾਲ ਲੋਕ ਦੀਆਂ, ਮਾਤ ਲੋਕ ਦੀਆਂ, ਉਹ ਵੀ ਉਹਦੇ ਗੁਣ ਗਾ ਰਹੀਆਂ ਹਨ। ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ। 14 ਰਤਨ ਜੋ ਹਨ ਉਹ ਮੰਨੇ ਗਏ ਹੈ ਇਸ ਧਰਤੀ ਦੇ ਉੱਤੇ, ਔਰ 68 ਤੀਰਥ ਉਹ ਵੀ ਉਹਦੇ ਗੁਣ ਗਾ ਰਹੇ ਹਨ ਉਹਦੇ ਦਰ ਦੇ ਉੱਤੇ। ਗਾਵੇਂ ਜੋਧ ਮਹਾਬਲ ਸੂਰਾ, ਗਾਵੇਂ ਖਾਣੀ ਚਾਰੇ। ਵੱਡੇ ਵੱਡੇ ਯੋਧੇ ਸੂਰਮੇ ਉਹ ਵੀ ਉਹਦੇ ਗੁਣ ਗਾ ਰਹੇ ਹੈ। ਫਿਰ ਅੱਗੇ ਕਹਿੰਦੇ ਆ ਖਾਣੀ ਚਾਰੇ, 4 ਖਾਣੀਆਂ ਦੇ ਜੀਵ ਜੰਤੂ, ਅੰਡਜ ਜੇਰਜ ਸੇਤਜ ਉਤਪੁਜ। 4 ਤਰ੍ਹਾਂ ਦੀਆਂ ਖਾਣੀਆਂ ਮੰਨੀਆਂ ਗਈਆਂ ਨੇ ਨਾ, ਜਿਨ੍ਹਾਂ ਚੋਂ ਜੀਵਾਂ ਦੇ ਜਨਮ ਹੁੰਦੇ ਆ। ਅੰਡਜ ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ, ਜੇਰਜ ਜੇਰ ਤੋਂ ਪੈਦਾ ਹੋਣ ਵਾਲੇ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੇ, ਉਤਪਜ ਧਰਤੀ ਚੋਂ ਪੈਦਾ ਹੋਣ ਵਾਲੇ ਜੀਵ। ਸਭ ਤੋਂ ਜ਼ਿਆਦਾ ਜਿਹੜੀ ਤਾਦਾਦ ਹੈ ਉਹ ਅੰਡਜ, ਆਂਡਿਆਂ ਦੇ ਵਿੱਚੋਂ ਤੁਸੀਂ ਜਿੰਨੇ ਆ ਪੰਛੀ ਆਦਿਕ ਵੇਖਦੇ ਹੋ ਆਕਾਸ਼ 'ਚ ਉੱਡਦੇ ਹੈ, ਜਾਂ ਹੋਰ ਸਾਰੇ ਜੀਵ ਜਿਹੜੇ ਬਹੁਤ ਸਾਰੇ ਧਰਤੀ ਤੇ ਰਹਿੰਦੇ ਆ, ਜਿਹੜੇ ਆਂਡਿਆਂ ਤੋਂ ਪੈਦਾ ਹੁੰਦੇ ਆ। ਮਨੁੱਖ ਜਿਹੜਾ ਹੈ ਜਾਂ ਹੋਰ ਜਿਹੜੇ ਜਾਨਵਰ ਨੇ, ਉਹ ਪੇਟ ਵਿੱਚੋਂ ਜਿਨ੍ਹਾਂ ਦਾ ਜਨਮ ਹੁੰਦਾ ਹੈ ਉਹਨਾਂ ਨੂੰ ਜੇਰਜ ਵਿੱਚ ਗਿਣਿਆ ਜਾਂਦਾ ਹੈ। ਉਸ ਤੋਂ ਅੱਗੇ ਜਿਵੇਂ ਚਿੱਚੜ ਆਦਿਕ ਜੋ ਪਸ਼ੂਆਂ ਨੂੰ ਚੰਬੜ ਜਾਂਦੇ ਆ, ਜੂਆਂ ਆਦਿਕ ਜਿਨ੍ਹਾਂ ਦਾ ਪਸੀਨੇ ਤੋਂ ਜਨਮ ਹੁੰਦਾ ਹੈ। ਸੇਤਜ ਜਿਹੜੇ ਮਿੱਟੀ 'ਚੋਂ ਪੈਦਾ ਹੁੰਦੇ ਆ ਬਹੁਤ ਸਾਰੇ ਜੀਵ ਜੰਤੂ ਜਾਂ ਵਨਸਪਤੀ। 4 ਹਿੱਸਿਆਂ ਦੇ ਵਿੱਚ ਵੰਡਿਆ ਗਿਆ ਜਿੱਥੋਂ ਮਨੁੱਖਾਂ ਦੀ, ਜੀਵ ਜੰਤੂਆਂ ਦੀ ਉਤਪੱਤੀ ਹੁੰਦੀ ਹੈ। ਸਤਿਗੁਰੂ ਕਹਿੰਦੇ 4 ਹੀ ਖਾਣੀਆਂ ਦੇ ਜੀਵ, ਕੱਲੇ ਮਨੁੱਖ ਨਹੀਂ। ਜਿਹੜੇ ਆਂਡਿਆਂ 'ਚੋਂ ਪਸ਼ੂ ਪੰਛੀ ਪੈਦਾ ਹੁੰਦੇ ਹੈ, ਮਨੁੱਖ ਪੈਦਾ ਹੁੰਦੇ ਹੈ, ਜਿਹੜੇ ਉਤਪੁਜ ਜਿਹੜੇ ਮਿੱਟੀ 'ਚੋਂ ਪੈਦਾ ਹੁੰਦੇ ਆ, ਸੇਤਜ ਜਿਹੜੇ ਪਸੀਨੇ ਆਦਿਕ 'ਚੋਂ ਜੀਵ ਪੈਦਾ ਹੁੰਦੇ ਹੈ, ਉਹ ਵੀ ਉਹਦੇ ਗੁਣ ਜੋ ਹਨ ਉਹ ਗਾ ਰਹੇ ਹਨ। ਗਾਵੇਂ ਖੰਡ ਮੰਡਲ ਵਰ ਭੰਡਾ, ਕਰ ਕਰ ਰੱਖੇ ਧਾਰੇ। ਪਾਤਸ਼ਾਹ ਕਹਿੰਦੇ ਹਨ ਗਾਵੇਂ ਖੰਡ ਮੰਡਲ ਵਰ ਭੰਡਾ, ਬਹੁਤ ਸਾਰੇ ਬ੍ਰਹਿਮੰਡ ਦੇ ਛੋਟੇ ਛੋਟੇ ਖੰਡ ਜਿਹੜੇ ਨੇ, ਦੇਸ਼ ਆਦਿਕ ਲਾ ਲਓ ਜਾਂ ਧਰਤੀ ਜਾਂ ਹੋਰ ਜਿਹੜੇ ਛੋਟੇ ਟੁਕੜੇ ਹੈ, ਉਹ ਵੀ ਗਾ ਰਹੇ ਹੈ। ਤੇ ਕੱਲਾ ਉਹ ਹੀ ਨਹੀਂ ਗਾ ਰਹੇ, ਪਾਤਸ਼ਾਹ ਜੀ ਕਹਿੰਦੇ ਹਨ ਜਿਹੜਾ ਪੂਰਾ ਚੱਕਰ ਹੈ ਜਿਹਦੇ ਵਿੱਚ ਸੂਰਜ ਘੁੰਮਦਾ ਹੈ, ਚੰਦਰਮਾ ਘੁੰਮਦਾ ਹੈ, ਧਰਤੀ ਘੁੰਮਦੀ ਹੈ, ਉਹ ਵੀ ਸਭ ਉਸ ਵਾਹਿਗੁਰੂ ਦੇ ਗੁਣ ਜੋ ਹਨ ਉਹ ਗਾ ਰਹੇ ਹਨ। ਸਹੀ ਤੁਧਨੋਂ ਗਾਵੇਂ ਜੋ ਤੁਧ ਭਾਵਨ ਰੱਤੇ, ਤੇਰੇ ਭਗਤ ਰਸਾਲੇ। ਉਹ ਹੀ ਗਾਉਂਦੇ ਹੈ ਜਿਹੜੇ ਤੈਨੂੰ ਚੰਗੇ ਲੱਗਦੇ ਹੈ ਤੇ ਜਿਹੜੇ ਤੇਰੇ ਭਗਤ ਜਨ ਤੇਰੇ ਹੀ ਰੰਗ ਵਿੱਚ ਰੰਗੇ ਹੋਏ ਹਨ। ਪਾਤਸ਼ਾਹ ਫਰਮਾਉਂਦੇ ਹਨ ਉਹ ਵੀ ਤੇਰੇ ਗੁਣ ਜੋ ਹਨ ਉਹ ਗਾ ਰਹੇ ਹਨ। ਹੋਰ ਕੀਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਪਾਤਸ਼ਾਹ ਕਹਿੰਦੇ ਆ ਵੀ
ਕਾਫੀ ਸਾਰਿਆਂ ਦਾ ਜ਼ਿਕਰ ਕੀਤਾ ਹੈ, ਤੇ ਬਹੁਤ ਸਾਰੇ ਉਹ ਹਨ ਜਿਹੜੇ ਮੇਰੇ ਚਿੱਤ ਤੋਂ ਬਾਹਰ ਹਨ, ਮੇਰੀ ਸੋਚਣ ਸ਼ਕਤੀ ਤੋਂ ਵੀ ਬਾਹਰ ਹਨ, ਜਿਨ੍ਹਾਂ ਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਉਹ ਵੀ ਤੈਨੂੰ ਗਾ ਰਹੇ ਹਨ, ਉਹ ਵੀ ਤੇਰੀ ਵਡਿਆਈ ਕਰ ਰਹੇ ਹਨ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਉਹ ਸਾਹਿਬ ਸਦਾ ਹੀ ਸੱਚ ਹੈ, ਉਹਦੀ ਵਡਿਆਈ ਵੀ ਸੱਚੀ ਹੈ। ਹੈਪੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਉਹ ਸਦਾ ਹੀ ਰਹਿਣ ਵਾਲਾ ਹੈ, ਉਹ ਕਿਤੇ ਵੀ ਨਹੀਂ ਜਾਣ ਵਾਲਾ। ਭਾਵੇਂ ਸਾਰੀ ਰਚਨਾ ਦਾ ਨਾਸ ਹੋ ਜਾਏ, ਪਰ ਉਹ ਫਿਰ ਵੀ ਕਾਇਮ ਰਹੇਗਾ, ਸਦਾ ਹੀ ਰਹੇਗਾ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜਿਨੇ ਕਈ ਰੰਗਾਂ ਦੀ ਭਾਂਤ ਭਾਂਤ ਦੀ ਮਾਇਆ ਇਸ ਬ੍ਰਹਿਮੰਡ ਦੇ ਵਿੱਚ ਪੈਦਾ ਕਰ ਦਿੱਤੀ ਹੈ। ਕਰ ਕਰ ਵੇਖੈ ਕੀਤਾ ਆਪਣਾ, ਉਹ ਆਪ ਹੀ ਸਾਰਾ ਕੁਝ ਪੈਦਾ ਕਰਕੇ ਵੇਖ ਰਿਹਾ ਹੈ। ਜਿਵ ਤਿਸ ਦੀ ਵਡਿਆਈ, ਜਿਵੇਂ ਉਹਨੂੰ ਚੰਗਾ ਲੱਗਦਾ ਹੈ, ਜਿਵੇਂ ਉਹਨੂੰ ਭਾਉਂਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਜੋ ਉਹਨੂੰ ਚੰਗਾ ਲੱਗਦਾ ਹੈ ਉਹ ਕਰਦਾ ਹੈ, ਉਹਦੇ ਤੇ ਹੁਕਮ ਨਹੀਂ ਕੀਤਾ ਜਾ ਸਕਦਾ। ਉਹਦਾ ਹੁਕਮ ਪੂਰੇ ਬ੍ਰਹਿਮੰਡ ਦੇ ਵਿੱਚ ਚੱਲਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਜੋ ਉਹਨੂੰ ਚੰਗਾ ਲੱਗਦਾ ਕਰਦਾ, ਪਰ ਅਸੀਂ ਉਹਦੇ ਤੇ ਹੁਕਮ ਨਹੀਂ ਕਰ ਸਕਦੇ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜ਼ਾਈ। ਪਾਤਸ਼ਾਹ ਕਹਿੰਦੇ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਅਸੀਂ ਉਹਦੀ ਰਜ਼ਾ ਦੇ ਵਿੱਚ ਹੀ ਰਹਿ ਸਕਦੇ ਹਾਂ, ਤੇ ਉਹਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ। 27ਵੀਂ ਪੌੜੀ ਦੀ ਇਹ ਆਖਰੀ ਪੰਕਤੀ ਹੈ। ਜੇ ਤੁਸੀਂ ਇਸ ਪੌੜੀ ਨੂੰ ਪੂਰੀ ਗਹਿਰਾਈ ਨਾਲ ਸਮਝੋਗੇ ਜਾਂ ਇਹਦਾ ਨਿਚੋੜ ਸਮਝਣ ਦੀ ਕੋਸ਼ਿਸ਼ ਕਰੋਗੇ, ਤੇ ਉਹ ਇਹ ਹੈ ਕਿ ਵਾਹਿਗੁਰੂ ਦਾ ਘਰ, ਵਾਹਿਗੁਰੂ ਦਾ ਦਰ ਕਿਹੜਾ, ਕਿਵੇਂ ਦਾ, ਤੇ ਉਹਦਾ ਵਰਣਨ ਮਹਾਰਾਜ ਨੇ ਕੀਤਾ ਵੀ ਉਹਦੇ ਦਰ ਤੇ, ਉਹਦਾ ਦਰ ਕਿਵੇਂ ਦਾ, ਵੀ ਜਿੱਥੇ ਇੰਨੇ ਤਰ੍ਹਾਂ ਦੇ ਜੀਵ ਜੰਤੂ ਉਹਦੇ ਗੁਣ ਗਾ ਰਹੇ ਹੈ। ਪਵਨ ਵੀ ਗਾ ਰਹੀ ਹੈ, ਪਾਣੀ ਗਾ ਰਿਹਾ, ਧਰਤੀ ਗਾ ਰਹੀ ਹੈ, ਸੂਰਜ ਗਾ ਰਿਹਾ, ਚਾਰੇ ਖਾਣੀਆਂ ਦੇ ਜੀਵ ਗਾ ਰਹੇ ਹੈ, ਦੇਵੀ ਦੇਵਤੇ ਗਾ ਰਹੇ ਹੈ, ਦਾਨਵ ਗਾ ਰਹੇ ਹੈ, ਬ੍ਰਹਮਾ ਗਾ ਰਿਹਾ ਹੈ, ਹੋਰ ਵੀ ਵੱਡੇ ਵੱਡੇ ਦੇਵੀ ਦੇਵਤੇ ਗਾ ਰਹੇ ਹੈ। ਪਾਤਸ਼ਾਹ ਕਹਿੰਦੇ ਉਹ ਵੀ ਇਸ ਤਰ੍ਹਾਂ ਦੇ ਵੀ ਹੈ ਜਿਹੜੇ ਮੇਰੀ ਸੋਚ ਸ਼ਕਤੀ ਤੋਂ ਵੀ ਬਾਹਰ ਹੈ, ਜਿਨ੍ਹਾਂ ਦਾ ਬਿਆਨ ਵੀ ਨਹੀਂ ਹੋ ਸਕਦਾ। ਇਸ ਤਰ੍ਹਾਂ ਦਾ ਉਹਦਾ ਵਿਸ਼ਾਲ ਦਰ ਹੈ, ਵਿਸ਼ਾਲ ਘਰ ਹੈ। ਫਿਰ ਲਾਸਟ ਪੰਕਤੀ 27ਵੀਂ ਪੌੜੀ ਦੀ ਵਿੱਚ ਮਹਾਰਾਜ ਨੇ ਬਖਸ਼ਿਸ਼ ਕੀਤੀ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜ਼ਾਈ। ਉਹਦੀ ਰਜ਼ਾ 'ਚ ਹੀ ਰਹਿਣਾ ਬਣਦਾ ਹੈ। ਇਹੀ ਬਖਸ਼ਿਸ਼ ਮਹਾਰਾਜ ਜੀ ਨੇ ਪਹਿਲੀ ਪੌੜੀ ਦੇ ਸਵਾਲ ਵਿੱਚ ਤੇ ਉੱਤਰ ਵਿੱਚ ਵੀ ਕੀਤੀ ਸੀ, ਵੀ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ। ਵੀ ਸਚਿਆਰ ਕਿਵੇਂ ਬਣੀਏ, ਕਿਵੇਂ ਕੂੜ ਤੇ ਝੂਠ ਦੀ ਕੰਧ ਜਿਹੜੀ ਆ ਟੁੱਟ ਜਾਏ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਉਹਦੇ ਹੁਕਮ ਵਿੱਚ ਚੱਲਣਾ, ਉਹਦੀ ਰਜ਼ਾ 'ਚ ਰਹਿਣਾ, ਇਹੀ ਇੱਕੋ ਇੱਕ ਤਰੀਕਾ ਹੈ। ਤੇ ਇੱਥੇ ਵੀ ਇਹੀ ਬਖਸ਼ਿਸ਼ ਕਰ ਰਹੇ ਹੈ ਕਿ ਜੋ ਤਿਸ ਭਾਵੈ ਸੋਈ ਕਰਸੀ। ਜੋ ਉਹਨੂੰ ਚੰਗਾ ਲੱਗਦਾ ਉਹੀ ਕਰਦਾ, ਹੁਕਮ ਨਾ ਕਰਨਾ ਜਾਈ। ਉਹਦੇ ਤੇ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਨਾਨਕ ਰਹਿਣ ਰਜਾਈ, ਬਸ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਜਪਜੀ ਸਾਹਿਬ ਦੀ ਬਾਣੀ ਵਿੱਚ ਨਾ ਬਾਰ-ਬਾਰ ਪਾਤਸ਼ਾਹ ਨੇ ਬਹੁਤ ਸਾਰੀਆਂ ਪੌੜੀਆਂ ਦੇ ਵਿੱਚ ਇਹ ਗੱਲ ਦ੍ਰਿੜ ਕਰਾਈ ਹੈ ਵੀ ਵਾਹਿਗੁਰੂ ਦਾ ਹੁਕਮ ਹੀ ਸਭ ਜਗ੍ਹਾ ਵਰਤਦਾ ਤੇ ਉਹਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ। ਉਹਦੀ ਰਜ਼ਾ 'ਚ ਹੀ ਸੁੱਖ ਹੈ, ਉਹਦੀ ਰਜ਼ਾ 'ਚੋਂ ਬਾਹਰ ਹੋਇਆ ਹੀ ਨਹੀਂ ਜਾ ਸਕਦਾ। ਕੀਤਿਆਂ ਦੂਖ ਭੂਖ ਸਦਮਾਰ, ਇਹ ਵੀ ਦਾਤ ਤੇਰੀ ਦਾ ਤਾਰ, ਜਿਵੇਂ ਅਸੀਂ ਪਿਛਲੀ ਪੌੜੀ ਦੇ ਵਿੱਚ ਇਹ ਵਿਚਾਰ ਕੇ ਆਏ ਹਾਂ। ਸੋ ਉਹਦੀ ਰਜ਼ਾ ਦੇ ਵਿੱਚ ਹੀ ਆਨੰਦ ਹੈ। ਤੇ ਇਹ ਜਿਹੜੀਆਂ 3 ਪੌੜੀਆਂ ਦੀ ਵਿਆਖਿਆ ਅੱਜ ਤੁਸੀਂ ਸੁਣੀ ਹੈ, 25ਵੀਂ ਪੌੜੀ, 26ਵੀਂ ਪੌੜੀ ਤੇ 27ਵੀਂ ਪੌੜੀ ਦਾ ਜਿਹੜਾ ਨਿਚੋੜ ਹੈ, ਜਿਹੜਾ ਮੁੱਖ ਉਪਦੇਸ਼ ਪਾਤਸ਼ਾਹ ਜੀ ਨੇ ਇਹਨਾਂ ਪੌੜੀਆਂ ਦੇ ਵਿੱਚ ਕੀਤਾ ਹੈ, ਉਹ ਇਹ ਹੀ ਹੈ ਕਿ ਵਾਹਿਗੁਰੂ ਬੜਾ ਬੇਅੰਤ ਹੈ, ਉਹਦਾ ਦਰ ਘਰ ਬੜਾ ਵਿਸ਼ਾਲ ਹੈ, ਉਹਦੇ ਗੁਣ ਬੜੇ ਅਮੁੱਲ ਨੇ, ਉਹ ਬੜਾ ਵੱਡਾ ਦਾਤਾ ਹੈ, ਉਹਦੀਆਂ ਦਾਤਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਉਹ ਬੜਾ ਮਹਾਨ ਹੈ, ਉਹਦੀ ਕੋਈ ਵੀ ਬਰਾਬਰੀ ਨਹੀਂ ਕਰ ਸਕਦਾ, ਉਹ ਸਦਾ ਰਹਿਣ ਵਾਲਾ ਹੈ। ਤੇ ਲਾਸਟ ਵਿੱਚ ਸਤਿਗੁਰੂ ਫਿਰ ਇੱਥੇ ਆ ਕੇ ਗੱਲ ਮੁਕਾਉਂਦੇ ਹੈ ਬਈ ਉਹਦਾ ਹੀ ਹੁਕਮ ਚੱਲਦਾ ਹੈ ਤੇ ਉਹਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ ਹੈ। ਸਾਨੂੰ ਵੀ ਆਪਣੇ ਜੀਵਨ ਵਿੱਚ ਇਹ ਸਿੱਖਣਾ ਚਾਹੀਦਾ। ਜੇ ਅਸੀਂ ਉਪਦੇਸ਼ ਜਪਜੀ ਸਾਹਿਬ ਦੀ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ, ਸਵੇਰੇ ਅਸੀਂ ਪਾਠ ਵੀ ਕਰ ਲੈਂਦੇ ਹਾਂ, ਪਰ ਸਾਰਾ ਦਿਨ ਫਿਰ ਸਾਡਾ ਢਹਿੰਦੀ ਕਲਾ 'ਚ ਲੰਘਦਾ,
ਫਿਰ ਕਲਪਦੇ ਹਾਂ, ਦੁਖੀ ਰਹਿੰਦੇ ਹਾਂ, ਪਰੇਸ਼ਾਨੀਆਂ ਦੇ ਵਿੱਚ ਲੰਘਦਾ। ਪਰ ਜੇ ਅਸੀਂ ਇਸ ਬਾਣੀ ਨੂੰ ਗਹਿਰਾਈ ਨਾਲ ਸਮਝ ਲਈਏ ਤੇ ਜੀਵਨ 'ਚ ਚੜ੍ਹਦੀ ਕਲਾ ਆ ਜਾਏਗੀ, ਸਦਾ ਹੀ ਆਨੰਦ ਬਣਿਆ ਰਹੇਗਾ। ਤੇ ਮੁੱਖ ਉਪਦੇਸ਼ ਜਿਹੜਾ ਬਾਣੀ ਦਾ ਉਹ ਇਹੀ ਹੈ ਵੀ ਉਹਦੇ ਹੁਕਮ 'ਚ ਰਹੀਏ, ਭਾਵੇਂ ਦੁੱਖ ਹੈ ਤੇ ਭਾਵੇਂ ਸੁੱਖ ਹੈ, ਉਹਦੇ ਹੁਕਮ 'ਚ ਰਹੀਏ, ਉਹਦੀ ਰਜ਼ਾ 'ਚ ਰਹੀਏ। ਜੇ ਦੁੱਖ ਵੀ ਆ ਗਏ ਨੇ ਫਿਰ ਵੀ ਕਹੀਏ ਵੀ ਵਾਹਿਗੁਰੂ ਇਹ ਵੀ ਤੁਹਾਡਾ ਸ਼ੁਕਰ ਹੈ, ਇਹ ਵੀ ਤੁਹਾਡੀ ਰਜ਼ਾ ਹੈ। ਜੇ ਸੁੱਖ ਆ ਗਏ ਨੇ ਫਿਰ ਵੀ ਉਹਦਾ ਧੰਨਵਾਦ ਕਰੀਏ। ਸੋ ਉਹਦੀ ਰਜ਼ਾ ਦੇ ਵਿੱਚ ਹੀ ਰਹਿਣਾ ਹੀ ਸਭ ਤੋਂ ਸੌਖਾ ਤਰੀਕਾ ਹੈ ਆਨੰਦ ਵਿੱਚ ਰਹਿਣ ਦਾ, ਔਰ ਉਹਦੇ ਤੋਂ ਬਾਹਰ ਹੋਇਆ ਹੀ ਨਹੀਂ ਜਾ ਸਕਦਾ। ਜਿੰਨੇ ਮਰਜ਼ੀ ਅਕਲ ਦੇ ਘੋੜੇ ਤੁਸੀਂ ਦੜਾ ਲਓ, ਜਿੱਥੇ ਮਰਜ਼ੀ ਭੱਜ ਲਈਏ, ਉਹਦੇ ਹੁਕਮ 'ਚੋਂ ਅਸੀਂ ਬਾਹਰ ਨਹੀਂ ਹੋ ਸਕਦੇ। ਰਹਿਣਾ ਸਾਨੂੰ ਹੁਕਮ 'ਚ ਹੀ ਪੈਣਾ, ਭਾਵੇਂ ਰੋ ਕੇ ਰਹਿ ਲਈਏ, ਭਾਵੇਂ ਹੱਸ ਕੇ ਰਹਿ ਲਈਏ, ਰਹਿਣਾ ਰਜ਼ਾ 'ਚ ਹੀ ਪੈਣਾ। ਭਾਵੇਂ ਉਹਨੂੰ ਐਕਸੈਪਟ ਕਰ ਲਈਏ ਤੇ ਭਾਵੇਂ ਅੱਗੋਂ ਨਾ ਕਰਦੇ ਆ ਫਿਰ ਵੀ ਉਹਦੇ 'ਚ ਤੁਰੀਏ, ਭਾਵੇਂ ਰੋਂਦੇ ਕੁਰਲਾਉਂਦੇ ਤੁਰੀਏ, ਤੁਰਨਾ ਉਹਦੀ ਰਜ਼ਾ 'ਚ ਹੀ ਪੈਣਾ। ਫਿਰ ਪਾਤਸ਼ਾਹ ਕਹਿੰਦੇ ਜੇ ਤੁਰਨਾ ਹੀ ਉਹਦੀ ਰਜ਼ਾ 'ਚ ਹੈ, ਜੇ ਉਹਦੇ ਹੁਕਮ 'ਚ ਹੀ ਰਹਿਣਾ ਪੈਣਾ, ਫਿਰ ਕਿਉਂ ਨਾ ਮੁਸਕਰਾ ਕੇ ਰਹੀਏ, ਫਿਰ ਕਿਉਂ ਨਾ ਸਿਰ ਝੁਕਾ ਕੇ ਰਹੀਏ, ਫਿਰ ਕਿਉਂ ਨਾ ਆਨੰਦ 'ਚ ਰਹੀਏ, ਫਿਰ ਕਿਉਂ ਨਾ ਸਿਰ ਝੁਕਾ ਕੇ ਹੀ ਮੰਨ ਲਈਏ ਵੀ ਪਾਤਸ਼ਾਹ ਤੇਰਾ ਹੁਕਮ ਸਾਨੂੰ ਪ੍ਰਵਾਨ ਹੈ। ਸੋ ਇਹ ਮੁੱਖ ਉਪਦੇਸ਼ ਹੈ ਜਪਜੀ ਸਾਹਿਬ ਦਾ। ਜੇ ਅਸੀਂ ਉਹਨੂੰ ਆਪਣੇ ਜੀਵਨ 'ਚ ਲੈ ਆਵਾਂਗੇ ਵੀ ਰਜ਼ਾ ਜਿੱਥੇ ਵਾਹਿਗੁਰੂ ਨੇ ਰੱਖਿਆ ਉਹਦੀ ਰਜ਼ਾ, ਜੋ ਕੁਝ ਕਰ ਰਿਹਾ ਹੈ ਉਹਦੀ ਰਜ਼ਾ, ਜਿੰਨਾ ਕੁਝ ਉਹਨੇ ਦਿੱਤਾ ਹੈ ਉਹਦੀ ਰਜ਼ਾ, ਜੇ ਦੁੱਖ ਆ ਰਹੇ ਨੇ ਉਹਦੀ ਰਜ਼ਾ, ਜੇ ਸੁੱਖ ਮਿਲੇ ਨੇ ਉਹਦੀ ਰਜ਼ਾ, ਜਿੰਨਾ ਚਿਰ ਧਰਤੀ ਤੇ ਰਹਿਣਾ ਉਹਦੀ ਰਜ਼ਾ, ਜੇ ਕੋਈ ਇੱਜ਼ਤ ਦੇ ਰਿਹਾ ਇਹ ਵੀ ਉਹਦੀ ਰਜ਼ਾ, ਜੇ ਕੋਈ ਨਿੰਦਿਆ ਕਰ ਰਿਹਾ ਇਹ ਵੀ ਉਹਦੀ ਰਜ਼ਾ 'ਚ ਹੀ ਹੈ। ਫਿਰ ਤੇ ਸਾਰੇ ਸ਼ਿਕਵੇ ਹੀ ਖਤਮ ਹੋ ਗਏ, ਸ਼ਿਕਾਇਤਾਂ ਹੀ ਖਤਮ ਹੋ ਗਈਆਂ, ਸਾਰੇ ਦੁੱਖ ਹੀ ਖਤਮ ਹੋ ਗਏ। ਫਿਰ ਤੇ ਦੁਨੀਆ ਦੀ ਜਿਹੜੀ ਰੇਸ ਹੈ ਉਹਦੇ 'ਚੋਂ ਅਸੀਂ ਬਾਹਰ ਨਿਕਲ ਗਏ, ਫਿਰ ਤੇ ਜੀਵਨ 'ਚ ਆਨੰਦ ਹੀ ਆ ਗਿਆ। ਸੋ ਜਪਜੀ ਸਾਹਿਬ ਦੀਆਂ ਤਿੰਨ ਪੌੜੀਆਂ ਦੀ ਵਿਆਖਿਆ ਤੁਸੀਂ ਸਰਵਣ ਕੀਤੀ ਹੈ। 25ਵੀਂ ਪੌੜੀ, 26ਵੀਂ ਪੌੜੀ ਤੇ 27ਵੀਂ ਪੌੜੀ ਦੀ ਵਿਆਖਿਆ। ਜੇ ਤੁਹਾਨੂੰ ਇਹ ਵਿਆਖਿਆ, ਇਹ ਕਥਾ ਦੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਮਿੱਤਰਾਂ, ਸੱਜਣਾ, ਸਾਕ ਸੰਬੰਧੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਪਜੀ ਸਾਹਿਬ ਦੀ ਵਿਚਾਰ ਘਰ ਘਰ ਵਿੱਚ ਪਹੁੰਚ ਸਕੇ, ਗੁਰਬਾਣੀ ਦੀ ਵਿਚਾਰ ਨਾਲ ਅਸੀਂ ਜੁੜ ਸਕੀਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਗੁਰਬਾਣੀ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਬਾਕੀ ਜਪਜੀ ਸਾਹਿਬ ਦੀਆਂ ਜਿਹੜੀਆਂ ਪੌੜੀਆਂ ਹਨ ਉਹ ਬਾਕੀ ਅਸੀਂ ਵੀਡੀਓਜ਼ ਅਲੱਗ-ਅਲੱਗ ਪਾਰਟ ਵਿੱਚ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ ਨੇ। ਉੱਥੇ ਜਾ ਕੇ ਤੁਸੀਂ ਆਰੰਭ ਤੋਂ ਲੈ ਕੇ ਜਪਜੀ ਸਾਹਿਬ ਦੀ ਬਾਣੀ ਨੂੰ ਸਮਝ ਸਕਦੇ ਹੋ, ਗੁਰਬਾਣੀ ਦੀ ਵਿਚਾਰ ਨਾਲ ਜੁੜ ਸਕਦੇ ਹੋ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਬਾਕੀ ਜੋ ਅੱਗੇ ਪੌੜੀਆਂ ਹਨ ਜਪਜੀ ਸਾਹਿਬ ਦੀਆਂ ਉਹ ਅਸੀਂ ਵਿਚਾਰਨ ਦੀ ਅੱਗੇ ਆਉਣ ਵਾਲੀਆਂ ਵੀਡੀਓਜ਼ ਵਿੱਚ ਕਰਾਂਗੇ। ਅੱਜ ਲਈ ਇੰਨਾ ਹੀ। ਭੁੱਲਾਂ ਚੁੱਕਾਂ ਦੀ ਮਾਫੀ। ਸਤਿਗੁਰ ਦੀ ਬਾਣੀ ਬੜੀ ਅਗਾਧ ਬੋਧ ਹੈ, ਗੁਰਬਾਣੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਾਡੇ ਵਰਗੇ ਲੋਕਾਂ ਦੀ ਮੱਤ ਬੜੀ ਛੋਟੀ ਹੈ, ਸਤਿਗੁਰ ਦੀ ਬਾਣੀ ਬੇਅੰਤ ਹੈ। ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਆਪ ਹੀ ਬਖਸ਼ਿਸ਼ ਕਰਨ। ਫਤਿਹ ਵਿੱਚ ਸਾਂਝ ਪਾਓ, ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।